ਅਕਾਲ ਜੀ। ਤੁਹਾਡੀ ਆਪਣੀ ਆਰਤੀ ਤੁਹਾਡੇ ਲਈ ਲੈ ਕੇ ਹੈਗੀਆਂ ਕਿਸਮਤ ਕਰਮਾ। ਅੱਜ ਦੇ ਸ਼ੋਅ ਦੇ ਵਿੱਚ ਤੁਹਾਡੇ ਕਾਰਡ ਤੁਹਾਡੇ ਪੱਤੇ ਦੇਖੂੰਗੀ, ਤੁਹਾਨੂੰ ਸਾਰਿਆਂ ਨੂੰ ਦੱਸੂੰਗੀ ਕਿ ਕਿਸ ਤਰ੍ਹਾਂ ਜਾਂ ਕਿੰਨੀ ਜਲਦੀ ਤੁਸੀਂ ਆਪਣੀ ਲਾਈਫ 'ਚ ਖੁਦ ਇੰਪਰੂਵਮੈਂਟ ਜਾਂ ਸਹੀ ਸਟਰੋਂਗ ਪੋਜ਼ਿਟਿਵ ਐਨਰਜੀ ਲੈ ਕੇ ਆ ਸਕਦੇ ਆ। ਯਾਦ ਰੱਖਣਾ, ਜੇ ਤੁਸੀਂ ਆਪਣੇ ਬਾਰੇ 'ਚ ਕੋਈ ਵੀ ਗੱਲ ਪੁੱਛਣਾ ਚਾਹੁੰਦੇ ਆ, ਕੋਈ ਵੀ ਸਵਾਲ ਕਰਨਾ ਚਾਹੁੰਦੇ ਆ, ਪਹਿਲਾਂ ਤੋਂ ਹੀ ਆਪਣਾ ਸਵਾਲ, ਆਪਣਾ ਕੁਐਸਚਨ ਰੈਡੀ ਰੱਖਣਾ, ਤਿਆਰ ਰੱਖਣਾ, ਤਾਂ ਕਿ ਕਾਰਡਸ ਦੇ ਹਿਸਾਬ ਦੇ ਨਾਲ ਤੁਹਾਡੀ ਪੂਰੀ ਮਦਦ ਕਰ ਸਕਾਂ। ਬਾਕੀ ਯਾਦ ਰੱਖਣਾ, ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈਗੀ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਕਰਾਂ, ਐਂਡ ਆਈ ਡੂ ਵਾਂਟ ਟੂ ਹੈਲਪ ਯੂ ਐਜ਼ ਵੈਲ। ਪਰ ਮੈਂ ਤੁਹਾਡੀ ਮਦਦ ਤਾਂ ਹੀ ਕਰ ਸਕਦੀ ਹਾਂ ਜੇ ਤੁਸੀਂ ਮੇਰੇ ਨਾਲ ਕਮਿਊਨੀਕੇਟ ਕਰੋ। ਜਦ ਤੱਕ ਤੁਸੀਂ ਮੈਨੂੰ ਦੱਸਦੇ ਨਹੀਂ ਜਾਂ ਮੈਨੂੰ ਕਹਿੰਦੇ ਨਹੀਂ ਹੈਗੇ ਕਿ ਆਰਤੀ ਜੀ ਆਹ ਉਲਝਣ ਆ ਜਾਂ ਆਹ ਪ੍ਰੋਬਲਮ ਆ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ। ਇਟਸ ਅਪ ਟੂ ਯੂ ਟੂ ਗੈਟ ਇਨ ਟੱਚ ਵਿਦ ਮੀ, ਟੂ ਲੈਟ ਮੀ ਨੋ ਐਗਜ਼ੈਕਟਲੀ ਵਾਟਸ ਰੋਂਗ, ਵਾਟਸ ਗੋਇੰਗ ਔਨ, ਸੋ ਦੈਟ ਆਈ ਕੈਨ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਪੋਸੀਬਲ। ਯਾਦ ਰੱਖਣਾ ਕਿ ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈਗੀ ਕਿ ਲਾਈਵ ਸ਼ੋਅ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਹੈਲਪ ਕਰਾਂ, ਮਦਦ ਕਰਾਂ। ਬਸ ਮੇਰੀ ਤੁਹਾਨੂੰ ਇਹੀ ਰਿਕੁਐਸਟ ਆ ਕਿ ਜਿਸ ਵੇਲੇ ਤੁਸੀਂ ਲਾਈਵ ਸ਼ੋਅ ਦੇ ਵਿੱਚ ਮੈਨੂੰ ਫੋਨ ਕਰੋ, ਮੈਨੂੰ ਕੰਟੈਕਟ ਕਰੋ, ਆਪਣਾ ਕੋਈ ਵੀ ਇੱਕ ਸਵਾਲ, ਇੱਕ ਕੁਐਸਚਨ ਤੁਸੀਂ ਰੈਡੀ ਰੱਖਣਾ ਜਾਂ ਤਿਆਰ ਰੱਖਣਾ ਆ, ਤਾਂ ਕਿ ਉਸ ਸਵਾਲ ਦਾ ਤੁਹਾਨੂੰ ਜਵਾਬ ਦੇ ਸਕਾਂ। ਬਾਕੀ ਇੰਨੀ ਗੱਲ ਤੁਸੀਂ ਜ਼ਰੂਰ ਯਾਦ ਰੱਖਣੀ ਹੈਗੀ ਕਿ ਜੇ ਕਿਸੇ ਵੀ ਰੀਜ਼ਨ ਦੇ ਲਈ ਤੁਸੀਂ ਮੇਰੇ ਨਾਲ ਆਫ ਏਅਰ ਗੱਲ ਨਾ ਕਰਨਾ ਚਾਹੁੰਦੇ ਹੈਗੇ ਆ ਜਾਂ ਮੈਨੂੰ ਪਰਸਨਲੀ ਆ ਕੇ ਮਿਲਣਾ ਚਾਹੁੰਦੇ ਹੈਗੇ ਆ, ਅਤੇ ਉਹਦੇ ਲਈ ਤੁਸੀਂ ਮੇਰੇ ਨਾਲ ਆਫ ਏਅਰ ਵੀ ਗੱਲ ਕਰ ਸਕਦੇ ਹੈਗੇ ਆ। ਉਹਦੇ ਲਈ ਤੁਸੀਂ ਜਿਹੜਾ ਪ੍ਰੀ ਬੁਕਿੰਗ ਦਾ ਨੰਬਰ ਲਿਖਿਆ ਆ ਰਿਹਾ ਹੈਗਾ ਸਕਰੀਨ ਦੇ ਥੱਲੇ, ਐਸੀ ਨੰਬਰ ਦੇ ਉੱਤੇ ਮੈਨੂੰ ਕੰਟੈਕਟ ਕਰ ਸਕਦੇ ਹੈਗੇ, ਮੇਰੇ ਨਾਲ ਗੱਲ ਕਰ ਸਕਦੇ ਆ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਜਾਂ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਆਈ ਵਿਲ ਡੂ ਮਾਈ ਐਬਸੋਲੂਟ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਪੋਸੀਬਲ। ਪਰ ਯਾਦ ਰੱਖਣਾ, ਦ ਮੋਸਟ ਇੰਪੋਰਟੈਂਟ ਥਿੰਗ ਇਜ਼ ਦੈਟ ਇਟਸ ਯੋਰ ਲਾਈਫ, ਯੋਰ ਐਨਰਜੀ, ਐਂਡ ਇਟਸ ਅਪ ਟੂ ਯੂ ਟੂ ਫਿਕਸ ਇਟ। ਜੇ ਤੁਹਾਨੂੰ ਇੱਦਾਂ ਲੱਗਦਾ ਹੈਗਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਨੈਗੇਟਿਵਿਟੀ ਹੈਗੀ ਆ ਜਾਂ ਕੋਈ ਪ੍ਰੋਬਲਮ ਚੱਲ ਰਹੀ ਹੈਗੀ ਆ ਜਾਂ ਕੋਈ ਉਲਝਣ ਚੱਲ ਰਹੀ ਹੈਗੀ ਆ, ਵਾਈ ਲੀਵ ਦੈਟ ਪ੍ਰੋਬਲਮ ਦੇਅਰ just like that? Why just let it be? ਜਦ ਤੱਕ ਤੁਸੀਂ ਆਪਣੇ ਵੱਲੋਂ ਖੁਦ ਕੋਸ਼ਿਸ਼ ਨਹੀਂ ਕਰਦੇ ਹੈਗੇ ਜਾਂ ਖੁਦ ਮਿਹਨਤ ਨਹੀਂ ਕਰਦੇ ਹੈਗੇ, ਉਦੋਂ ਤੱਕ ਉਹ ਨੈਗੇਟਿਵ ਐਨਰਜੀ ਦੂਰ ਨਹੀਂ ਜਾ ਸਕਦੀ ਹੈਗੀ ਜਿਹੜੀ ਉੱਥੇ ਹੈਗੀ ਆ। ਸੋ ਇਫ ਯੂ ਡੋਂਟ ਡੂ ਐਨੀਥਿੰਗ ਅਬਾਊਟ ਇਟ, ਇਟਸ ਨੋਟ ਗੋਇੰਗ ਟੂ ਗੋ ਅਵੇ। ਜੇ ਤੁਸੀਂ ਸੋਚਦੇ ਹੈਗੇ ਕਿ ਆਪਣੇ ਆਪ ਸਾਰਾ ਕੁਝ ਠੀਕ ਹੋ ਜਾਊਗਾ ਜਾਂ ਆਪਣੇ ਆਪ ਸਾਰਾ ਕੁਝ ਸੁਧਰ ਜਾਊਗਾ, ਆਪਣੇ ਆਪ ਕੁਝ ਨਹੀਂ ਹੁੰਦਾ ਹੈਗਾ, ਹਮੇਸ਼ਾ ਕਰਨ ਦੇ ਨਾਲ ਹੁੰਦਾ ਹੈ। ਜਦ ਤੱਕ ਤੁਸੀਂ ਕੁਝ ਕਰਾਂਗੇ ਨਹੀਂ, ਕੁਝ ਬਣੂਗਾ ਨਹੀਂ, ਕੁਝ ਹੋਊਗਾ ਨਹੀਂ। ਸੋ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਐਕਚੁਅਲੀ ਤੁਸੀਂ ਚਾਹੁੰਦੇ ਕੀ ਆ ਆਪਣੀ ਲਾਈਫ ਦੇ ਵਿੱਚ। ਤੁਸੀਂ ਸੱਚੀ ਆਪਣੀ ਲਾਈਫ ਨੂੰ ਇੰਪਰੂਵ ਕਰਨਾ ਚਾਹੁੰਦੇ ਹੋ, ਉਹਨੂੰ ਪੋਜ਼ੀਟਿਵ ਬਣਾਉਣਾ ਚਾਹੁੰਦੇ ਹੈਗੇ ਆ, ਸੱਚੀ ਆਪਣੇ ਵੱਲੋਂ ਸਹੀ ਮਿਹਨਤ ਕਰਨਾ ਚਾਹੁੰਦੇ ਆ, ਸਹੀ ਕੋਸ਼ਿਸ਼ ਕਰਨਾ ਚਾਹੁੰਦੇ ਆ। ਜੇ ਤੁਸੀਂ ਆਪਣੇ ਵੱਲੋਂ ਸਹੀ ਐਫਰਟ ਪਾਓ, ਸਹੀ ਮਿਹਨਤ ਜਾਂ ਸਹੀ ਕੋਸ਼ਿਸ਼ ਕਰੋ, ਤੁਸੀਂ ਆਪਣੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਡੈਫੀਨੇਟਲੀ ਲੈ ਕੇ ਆ ਸਕਦੇ ਹੈਗੇ ਆ ਜਿਹੜੀ ਆਉਣੀ ਚਾਹੀਦੀ ਆ। ਪਰ ਜੇ ਤੁਸੀਂ ਆਪਣੇ ਵੱਲੋਂ ਬਹੁਤ ਨਾ ਕਰੋ, ਟਰਾਈ ਨਾ ਕਰੋ ਜਾਂ ਥੋੜ੍ਹੀ ਜਿਹੀ ਵੀ ਮਿਹਨਤ ਨਾ ਕਰੋ, ਫਿਰ ਆਟੋਮੈਟਿਕਲੀ ਆਪਣੇ ਆਪ ਸਾਰਾ ਕੁਝ ਨਹੀਂ ਹੋ ਸਕਦਾ ਹੈਗਾ। ਰਿਮੈਂਬਰ, ਇਟਸ ਯੋਰ ਲਾਈਫ, ਯੋਰ ਐਨਰਜੀ, ਐਂਡ ਇਟਸ ਅਪ ਟੂ ਯੂ ਟੂ ਫਿਕਸ ਇਟ। ਜੇ ਤੁਹਾਨੂੰ ਇੱਦਾਂ ਲੱਗਦਾ ਹੈਗਾ ਕਿ ਤੁਹਾਡੀ ਜ਼ਿੰਦਗੀ 'ਚ ਕਿਸੇ ਕਿਸਮ ਦੀ ਕੋਈ ਉਲਝਣ ਹੈਗੀ ਹੈ ਜਾਂ ਕੋਈ ਪ੍ਰੋਬਲਮ ਹੈਗੀ ਆ, ਲੈਟਸ ਟਰਾਈ ਟੂ ਫਿਕਸ ਇਟ ਸੂਨਰ ਰਾਦਰ ਦੈਨ ਲੇਟਰ। ਬਾਕੀ ਸਭ ਤੋਂ ਇੰਪੋਰਟੈਂਟ ਚੀਜ਼ ਇਹੀ ਹੈਗੀ ਹੈ ਕਿ ਜੇ ਤੁਸੀਂ ਅੱਜ ਦੇ ਲਾਈਵ ਇੰਟਰੈਕਟਿਵ ਸ਼ੋਅ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ, ਯਾਦ ਰੱਖਣਾ ਦਾ ਫੋਨ ਲਾਈਨਸ ਆਰ ਓਪਨ ਟਿਲ 2 o'clock today। ਅੱਜ ਦਾ ਸ਼ੋਅ ਤੁਹਾਡੇ ਸਾਹਮਣੇ 2 ਘੰਟੇ ਦਾ ਸ਼ੋਅ ਹੈਗਾ ਆ, 2 ਵਜੇ ਤੱਕ ਫੋਨ ਲਾਈਨਸ ਓਪਨ ਰਹਿਣਗੀਆਂ। ਜਿਹੜੀ ਵੀ ਗੱਲ ਕਰਨੀ ਆ ਹੁਣੀ ਕਰ ਲਓ, ਹੁਣੀ ਪੁੱਛ ਲਓ, ਫਿਰ ਨਾ ਕਹੀਓ ਕਿ ਆਰਤੀ ਜੀ ਮੌਕਾ ਨਹੀਂ ਮਿਲਿਆ, ਚਾਂਸ ਨਹੀਂ ਮਿਲਿਆ। ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈਗੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਕਰਾਂ, ਐਂਡ ਆਈ ਡੂ ਵਾਂਟ ਟੂ ਹੈਲਪ ਯੂ ਐਜ਼ ਵੈਲ, ਬਟ ਆਈ ਕੈਨ ਓਨਲੀ ਹੈਲਪ ਯੂ ਇਫ ਯੂ ਕਮਿਊਨੀਕੇਟ ਵਿਦ ਮੀ। ਸਭ ਤੋਂ ਇੰਪੋਰਟੈਂਟ ਚੀਜ਼ ਲਾਈਫ ਦੇ ਵਿੱਚ ਇਹੀ ਹੈਗੀ ਹੈ ਕਿ ਜੇ ਅਸੀਂ ਆਪਣੀ ਲਾਈਫ ਨੂੰ ਇੰਪਰੂਵ ਕਰਨਾ ਚਾਹੁੰਦੇ ਹਾਂ, ਆਪਣੀ ਲਾਈਫ ਦੇ ਵਿੱਚ ਸਹੀ ਸਟਰੋਂਗ ਪੋਜ਼ੀਟਿਵ ਐਨਰਜੀ ਲੈ ਕੇ ਆਉਣਾ ਚਾਹੁੰਦੇ ਹਾਂ, ਉਹਦੇ ਲਈ ਸਾਨੂੰ ਆਪਣੇ ਵੱਲੋਂ ਸਹੀ ਮਿਹਨਤ ਜਾਂ ਸਹੀ ਕੋਸ਼ਿਸ਼ ਕਰਨੀ ਪਊਗੀ। ਪਰ ਜੇ ਅਸੀਂ ਆਪਣੇ ਵੱਲੋਂ ਬੋਦਰ ਨਹੀਂ ਕਰਾਂਗੇ ਜਾਂ ਟਰਾਈ ਨਹੀਂ ਕਰਾਂਗੇ, ਸਾਡੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਕਦੇ ਵੀ ਨਹੀਂ ਆ ਸਕਦੀ ਹੈਗੀ ਜਿਹੜੀ ਆਉਣੀ ਚਾਹੀਦੀ ਹੈਗੀ ਆ। ਸੋ ਯੂ ਨੀਡ ਟੂ ਮੇਕ ਸ਼ੋਰ ਕਿ ਤੁਸੀਂ ਆਪਣੇ ਵੱਲੋਂ ਸਹੀ ਮਿਹਨਤ ਕਰੋ, ਸਹੀ ਕੋਸ਼ਿਸ਼ ਕਰੋ ਕਿ ਜਿਹਦੇ ਨਾਲ ਤੁਹਾਡੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਆਵੇ ਅਤੇ ਰਵੇ ਕਿ ਜਿਹੜੀ ਤੁਸੀਂ ਐਨਰਜੀ ਚਾਹੁੰਦੇ ਹੈਗੇ ਆ। ਜੇ ਤੁਸੀਂ ਉੱਦਾਂ ਹੀ ਆਪਣੇ ਮਨ ਦੇ ਵਿੱਚ ਵਿਸ਼ ਕਰਦੇ ਰਹੋਗੇ ਕਿ ਕਾਸ਼ ਮੇਰੀ ਲਾਈਫ ਪੋਜ਼ੀਟਿਵ ਹੋਵੇ ਜਾਂ ਕਾਸ਼ ਸਾਰਾ ਕੁਝ ਸਹੀ ਹੋਵੇ, ਜਸਟ ਵਿਸ਼ਿੰਗ ਇਜ਼ ਨੋਟ ਗੋਇੰਗ ਟੂ ਹੈਲਪ ਯੂ ਅਲੋਨ। ਉਹਦੇ ਨਾਲ ਦੀ ਨਾਲ ਤੁਹਾਨੂੰ ਕੁਝ ਕਰਨਾ ਵੀ ਪਊਗਾ, ਤੁਹਾਨੂੰ ਉਹਦੇ ਨਾਲ ਦੇ ਨਾਲ ਸਹੀ ਪੋਜ਼ੀਟਿਵ ਸਟੈਪ ਲੈਣੇ ਵੀ ਪਊਗੇ, ਐਂਡ ਦੈਟਸ ਵਾਟਸ ਗੋਇੰਗ ਟੂ ਹੈਲਪ ਯੂ ਮੂਵ ਫੋਰਵਰਡ। ਪਰ ਜੇ ਤੁਸੀਂ ਆਪਣੇ ਨਾਲ ਦੀ ਨਾਲ ਤੁਸੀਂ ਕੋਈ ਪੋਜ਼ੀਟਿਵ ਸਟੈਪ ਲੈਂਦੇ ਨਹੀਂ ਹੈਗੇ ਅਤੇ ਤੁਸੀਂ ਸਿਰਫ ਸੋਚਦੇ ਹੀ ਰਹਿੰਦੇ ਹੈਗੇ ਆ ਕਿ ਕਾਸ਼ ਇੱਦਾਂ ਹੋ ਜਾਵੇ, ਕਾਸ਼ ਉੱਦਾਂ ਹੋ ਜਾਵੇ, ਓਨਲੀ ਥਿੰਕਿੰਗ ਅਲੋਨ ਇਜ਼ ਨੋਟ ਗੋਇੰਗ ਟੂ ਹੈਲਪ ਯੂ। ਥਿੰਕਿੰਗ ਇਜ਼ ਸਟੈਪ 1, ਕਿਉਂਕਿ ਤੁਸੀਂ ਆਪਣਾ ਮਾਈਂਡ ਸੈਟ ਚੇਂਜ ਕਰਨਾ ਆ, ਦੈਟ ਇਜ਼ ਜਸਟ ਸਟੈਪ 1 ਆਫ ਦ ਪ੍ਰੋਸੈਸ। ਪਰ ਉਹ ਤੋਂ ਬਾਅਦ ਤੁਹਾਨੂੰ ਹੋਰ ਵੀ ਸਟੈਪ ਲੈਣੇ ਪੈਣੇ। ਯੂ ਨੀਡ ਟੂ ਐਕਟ ਔਨ ਵਾਟ ਯੂ ਥਿੰਕ, ਯੂ ਨੀਡ ਟੂ ਮੇਕ ਸ਼ੋਰ ਕਿ ਜੇ ਤੁਹਾਡੀ ਕੋਈ ਐਫਰਮੇਸ਼ਨ ਆ ਜਾਂ ਤੁਹਾਡੇ ਕੋਈ ਗੋਲ ਆ, ਯੂ ਨੀਡ ਟੂ ਐਕਟ ਔਨ ਇਟ ਐਜ਼ ਵੈਲ। ਮੇਕ ਅ ਪਲਾਨ, ਮੇਕ ਅ ਪਾਥ, ਬਿਕਾਜ਼ ਅਦਰਵਾਈਜ਼ ਜੇ ਤੁਹਾਡੇ ਕੋਲ ਕੋਈ ਪਲਾਨ ਨਹੀਂ ਹੈਗਾ, ਦੈਨ ਹਾਊ ਇਟਸ ਜਸਟ ਗੋਇੰਗ ਟੂ ਸਟੇ ਅ ਵਿਸ਼ ਔਰ ਅ ਡਰੀਮ ਫੋਰ ਐਵਰ, ਯੂ ਨੋ। ਪਰ ਜੇ ਤੁਸੀਂ ਚਾਹੁੰਦੇ ਹੈਗੇ ਆ ਕਿ ਜੋ ਵੀ ਤੁਹਾਡੀ ਮਨ ਦੇ ਵਿੱਚ ਕੋਈ ਗੱਲ ਹੈਗੀ ਆ, ਤੁਹਾਡੀ ਕੋਈ ਵਿਸ਼ ਆ ਜਾਂ ਕੋਈ ਡਰੀਮ ਹੈਗੀ ਆ, ਅਤੇ ਤੁਸੀਂ ਉਹਨੂੰ ਹਕੀਕਤ ਬਣਾਉਣਾ ਚਾਹੁੰਦੇ, ਆਪਣੀ ਜ਼ਿੰਦਗੀ ਦੀ ਸੱਚਾਈ ਬਣਾਉਣਾ ਚਾਹੁੰਦੇ ਹੈਗੇ ਆ, ਦੈਨ ਬਹੁਤ ਇੰਪੋਰਟੈਂਟ ਹੈ ਯੂ ਗਿਵ ਇਟ ਅ ਪਲਾਨ। ਜੇ ਅਸੀਂ ਉਸ ਡਰੀਮ ਨੂੰ, ਉਸ ਵਿਸ਼ ਨੂੰ ਅਸੀਂ ਪਲਾਨ ਦੇ ਦਈਏ,
ਉਹੀ ਇੱਕ ਸਭ ਤੋਂ ਵੱਡਾ ਮੈਂ ਕਹਿ ਸਕਦੀ ਹਾਂ ਸਹਾਰਾ ਜਾਂ ਸਭ ਤੋਂ ਵੱਡਾ ਫਿਊਲ ਆ ਕਿ ਜਿਹਦੀ ਵਜ੍ਹਾ ਨਾਲ ਅਸੀਂ ਉਸ ਸੁਪਨੇ ਨੂੰ ਹਕੀਕਤ ਬਣਾ ਸਕਦੇ, ਆਪਣੀ ਜ਼ਿੰਦਗੀ ਦੀ ਸੱਚਾਈ ਬਣਾ ਸਕਦੇ ਹੈਗੇ ਆ। ਸੋ ਇਟਸ ਨੋਟ ਇੰਪੋਸੀਬਲ, ਸਮਥਿੰਗ ਦੈਟ ਯੂ ਕੈਨ ਡੂ, ਪਰ ਤੁਹਾਨੂੰ ਇਹਦੇ ਵੱਲੋਂ ਖੁਦ ਮਿਹਨਤ ਕਰਨੀ ਪਊਗੀ। ਚਲੋ ਸਿੱਧਾ ਚੱਲਦੇ ਸੀ ਆਪਣੇ ਅੱਜ ਦੇ ਪਹਿਲੇ ਲੱਕੀ ਕਾਲਰ ਦੇ ਕੋਲ। हेलो जी। हाँ जी, वालेकुम सलाम, कैसे हो आप? ठीक है, आप कैसे? गुड, अच्छी हूँ। हाँ जी, तो क्या पूछना था आपने? हाँ, ये पूछना था कि उधर जाने के लिए वो दिन सही है? सॉरी आपका क्वेश्चन नहीं समझ आया मुझे। या हम उधर जाने वाले हैं, आप समझ के किधर, उसके पास जो इसने रख के बैठी है वो जो। अच्छा। हाँ, आप समझ के क्या? हाँ जी। तो कब जुमे के दिन सही? ठीक है। ओके, आप अकेले तो नहीं जा रहे? नहीं, बड़े के साथ जा रहे हैं। ओके, आप ऐसे करें, यही बात आप अपने जहन में रखें, यही मन में रखें, मुझे स्टॉप बोल देना, मैं कार्ड देखकर मैं आपको बता दूंगी। शुरू करती हूँ जी। हाँ जी, ये हो गया आपका फर्स्ट कार्ड। तो एक बार और कह देना प्लीज़। हाँ जी, ये हो गया आपका सेकंड कार्ड। तो तीसरी दफ़ा फिर कह देना प्लीज़। हाँ जी, ये हो गया आपके 3 कार्ड। मैं ऐसे करती हूँ, कुछ एक्स्ट्रा कार्ड्स भी निकालती हूँ कि डिटेल में बता सकूँ। कल भी हम गए थे, वो नहीं थे घर पर, 3 बार गए। आप श्योर है कि वो नहीं थे या नहीं होने का नाटक कर रहे थे? वो तो हम भी दोनों कंफ्यूज्ड हो गए थे कि इसने दरवाजा क्यों नहीं खोला। हाँ, कैसे जाए अभी? देखिए, मैं जिस हिसाब से, क्योंकि जिस हिसाब से कार्ड्स आ रहे हैं ना, इसमें ये पता चल रहा है कि जैसे उनको पता है कि आप कौन सा स्टेप लेना चाह रहे हैं या आप कौन सा स्टेप लेने वाले हैं, तो वो पहले से ही अपनी तरफ से वो कुछ ना कुछ ऐसी तैयारी करके रखेंगे कि जिसकी वजह से आप कामयाब ना हो सको, है ना। तो ये बहुत इम्पोर्टेंट है कि बिना फ़ोन किए या बिना बताए ही जाना है, क्योंकि वो ही ज़्यादा पॉजिटिव रहेगा। वो हमने किया था ना। हाँ, क्योंकि कुछ नहीं किया था, ऐसे चले गए। तो ये इसकी गाड़ी उधर थी, मगर इसने डोर नहीं खोला, मगर इसके जो ब्लाइंड्स सब खुले थे। हाँ, 3 बार गए, मगर 3 बार सेम सिचुएशन थी। हाँ, क्योंकि यही तभी मैंने आपको सबसे पहले यही पूछा कि सच में नहीं थे या ना होने का बहाना कर रहे थे। वो तो हमें बताइए। हाँ, क्योंकि वो चीज़ सामने आ रही है। यानी तो इन्होंने जैसे अपनी तरफ से पूरी कोशिश करनी है कि ये किसी भी किस्म की कॉन्फ्रंटेशन ये अवॉइड करें, और ये वो बात कि आप कर ही ना पाएँ या वो बहुत आगे ही ना लेके जाएं। ये बहुत इम्पोर्टेंट है। मगर मैं ये चीज़ आपसे ज़रूर कहूँगी कि अगर आप दोनों खुद ना फ़ोन करें या किसी और से फ़ोन करवाए, पता लगाए पहले, तो वो ज़्यादा इम्पोर्टेंट है। अगर इनको पता चला कि आप जाना चाहते हैं या आप में से कोई मिलना चाह रहा है, और ख़ास करके अगर उसको ये पता चले कि आप मेनली ये बात डिस्कस करना चाह रहे हैं, तो फिर तो डेफिनेटली कोई घर पर नहीं होगा। कुछ बात है ना, हमने 3 बार गए थे, इसने डोर नहीं खोला। अभी हमने सोचा कि फ्राइडे को हम जाए तो बेटर रहेगा। अब आपको डेफिनेटली दोबारा से ज़रूर जाना चाहिए। मगर मैं आपको ये चीज़ ज़रूर कहूँगी कि चाहे आपको किसी और को इन्वॉल्व करना पड़े कि वो फ़ोन करके पहले देख सकें, तो वो चीज़ ज़्यादा इम्पोर्टेंट रहेगी। क्योंकि जिस हिसाब से अभी कार्ड्स आ रहे हैं, ये पता लग रहा है कि वो अपनी तरफ से अवॉइड करने की पूरी कोशिश करेंगे। जो आपके साथ भी है वो भी यही चाह रहे हैं कि ये जल्दी से जल्दी ये सिचुएशन अभी रिजॉल्व हो। वो भी चाहते हैं कि इसमें बहुत ज़्यादा डिले ना आए अभी। क्योंकि अभी क्या करे, बहुत कंफ्यूजिंग है। इसके पास है या ये कहती है मेरे दूसरे भाई के पास है। हाँ, किसके पास है? इसके पास है या भाई के पास है? इसके पास है ना। हाँ, इनके पास ही है, क्योंकि ऐसा मुझे किसी और का नहीं नज़र आ रहा। जो मैंने आपके पास में भी रीडिंग्स किए उसमें भी किसी और का नहीं नज़र आ रहा, मुझे इनका ही नज़र आ रहा है। और ये बहुत क्लेवर लेडी है, है ना। तो सबसे बड़ी मुश्किल यही है। इसीलिए कई बार इम्पोर्टेंट होता है कि जब जो हमारे साथ हमारे फरिश्ते, गाइड्स या हमारे एंजल्स होते हैं, जब वो हमें कहते हैं कि अभी स्टेप लो, तो हमें उसमें डिले नहीं करनी चाहिए। हम दोनों गए थे। तो आपको क्या लगता है कि हम
फ्राइडे के बदले हम वीकेंड को चले जाए जब ये इसका शोर होता है। हाँ तभी अब अगर उनके सामने भी जाए तो भी अच्छा रहेगा। हाँ वो बेटर रहेगा ना हाँ सामने क्योंकि बैठ के। फिर वो एटलीस्ट कोई बहाना नहीं बन सकेगा कि जानबूझकर दरवाज़ा नहीं खोलना या ऐसा कोई नाटक करना कि घर पर नहीं है। सब जैसे सब पता है, सब कुछ सामने है, घर पर है और इनको भी पता है कि अकेले नहीं है तो क्या डिस्कस करने आए हैं या क्या बात हो सकती है। सो ये बहुत इम्पोर्टेंट है। मगर आपने जो आपके साथ भी जाते हैं उनको भी कहना है कि पहले से फ़ोन कर जैसे खुद नहीं बात करनी, खुद नहीं कुछ नाराज़गी ज़ाहिर करनी या खुद नहीं कुछ ऐसा कहना, क्योंकि फिर वो और भी ज़्यादा ऐसे हो जाएगी कि जैसे पीछे को हट जाएगी तो बेटर यही है कि किसी और के थ्रू पहले कॉल करवाए या फ़ोन करवाए, जिससे आप मेक श्योर करें कि वो घर पर ही हो। मगर चाहे उनके हस्बैंड के सामने आप बात करें, कोई दिक्कत नहीं है, कोई प्रॉब्लम नहीं है, क्योंकि सबसे इम्पोर्टेंट चीज़ है कि आपका हक नहीं जाना चाहिए। हाँ तो वो वीकेंड को सही है, वीकेंड को हम जाए तो सही है, लाइक सैटरडे या संडे। जी आप जिस हिसाब से आपके कार्ड्स आए ना, ये पता लग रहा है कि आपको ट्यूसडे से पहले जाना चाहिए। ट्यूसडे से पहले आप किसी भी दिन जाए तो वो आपके लिए लकी रहेगा। ठीक है ना। बस मैं आपको ये कहूँगी कि आज का दिन छोड़कर, जैसे अगर आप कल के दिन भी जाते हैं, टुमारो या फ्राइडे या वीकेंड पर मगर ट्यूसडे से पहले आप ज़रूर इस मैटर को रिजोल्व करें। तो शोर नहीं होता, वीकेंड में होता है घर पर। हाँ तो वीकेंड पर भी अगर जाए तो वो भी अच्छा रहेगा। ठीक है ना। मगर जाना ज़रूर है जो भी हो जाए। बहुत 3 बार यून बिलीव My 3 बार God. किए थे, इसने डोर नहीं खोला। क्योंकि गाड़ी उधर थी, हाँ। ब्लाइंड्स पहले ओपन थे मगर इसने वो नहीं किए। क्योंकि अगर कोई घर से बाहर भी जाए तो पता लग जाता है कि कोई घर पर नहीं है, और अगर कोई जानबूझकर ना दरवाज़ा खोले तो उसका भी पता चल ही जाता है। या इसलिए वो मैं जो हमारे साथ थे ना, हाँ। उन्होंने भी कहा ये घर पर होगी क्योंकि इसकी गाड़ी इसके घर के पार है, तो फिर ये घर पर जानबूझ ये नहीं खोलते, किसी ऐसे करती है, ये नहीं खोलती डोर। हाँ क्योंकि सबसे इम्पोर्टेंट चीज़ उसके लिए तो ये ना कि जो उसको भी मिला है वो देना नहीं चाहती। लालच बहुत बुरी बला है, बहुत ही बुरी। वो जो अभी वो भी काफी नाराज हो गया है, बड़ा बात नहीं करता इससे ज्यादा। और हम भी बात तो नहीं करते, आपको पता है कितने साल हो गए, मगर अभी कहते ना कि करना पड़ता है ये सब कुछ। हाँ बस ये पूछना था। नहीं मगर फिर भी आप जैसे सबसे यही कहे कि कोई जैसे बहुत ज़्यादा नाराज़गी ना जाहिर करे, सिंपल तरीके से बात करनी है। हाँ हम फिक्र नहीं करो, वो साइड में करेंगे, जो मेन चीज़ हम करने जा रहे हैं वो करेंगे, बस यही इम्पोर्टेंट है। तो भगवान करे आपके सब काम सही तरीके से सही तरह हमारे साथ होते हैं ना, जब कल भी गया था ये क्योंकि वो यही चाहते हैं कि सब कुछ सही तरीके से हो। मगर सिर्फ यही चीज़ मुझे कार्ड्स में नज़र आ रही है कि इतना डिले नहीं होना चाहिए था। अगर जल्दी हो जाता तो बेहतर होता। चलो कोई बात नहीं, मगर आप अभी भी करें तो जैसे ना तैसे करके। आपको क्या लगता है कि अकेले जाना सही है या इसके साथ जाना सही है? नहीं, अकेले ना जाएं आप। बस अकेले ना जाएं, कुछ भी हो अकेले मत जाएं, क्योंकि ऐसे इंसान मुकर भी सकते हैं, है ना। तो ये नहीं आपके ऊपर कोई वैसे कोई गलत ब्लेम आए, वो चीज़ हो, ये राइट नहीं होगा, है ना। तो बेटर कि कोई ना कोई साथ हो। क्योंकि ये वो आपके लिए इतना पॉजिटिव नहीं होगा। कोई ना कोई साथ हो तो वो अच्छा रहेगा। ठीक है, तो हमें इंशाल्लाह डेफिनेटली। और आप मुझे गुड न्यूज़ ज़रूर देना। बस आप भी दुआ करना। ज़रूर करूँगी। आप अपना बहुत सारा ख्याल रखना। और तो सब ठीक है ना? और कोई ऐसी प्रॉब्लम मुझे कोई नज़र नहीं आ रही। जो चीज़ है वो मैं लाइव टीवी पर नहीं कह सकूँगी। हाँ ना, तो उसके लिए तो जब हम ऑफिर बात करेंगे तभी मैं आपको बता सकूँगी। पर बस आप अपना ख्याल रखना और अकेले मत जाना, अकेले मत करना, है ना। थैंक यू सो मच। खुदा हाफिज़। तो हाँ जी, याद रखें कि अगर आपकी ज़िंदगी में किसी भी किस्म की कोई भी प्रॉब्लम हो, कोई भी नेगेटिविटी हो, किसी भी तरह की कोई तकलीफ़ है आपकी ज़िंदगी में, तो उसको चुपचाप सहे मत। कितनी बार ऐसा होता है कि अगर कोई हमारी ज़िंदगी में कोई प्रॉब्लम होती है या कोई नेगेटिविटी होती है, हम चुपचाप उसको सहते रहते हैं और सोचते हैं कि अपने आप ठीक हो जाएगा, अपने आप सब कुछ पॉजिटिव हो जाएगा, और इंतज़ार करते रहते हैं कि एकदम किसी न किसी दिन एकदम से सब कुछ सही हो जाएगा। अगर आप ऐसे ही इंतज़ार करते रहे तो हो सकता है कि आपको उम्र भर इंतज़ार करना पड़े, तब भी आपकी लाइफ में वो पॉजिटिव एनर्जी ना आए जो आनी चाहिए।
याद रखें कि सिर्फ वेट करने से, इंतज़ार करने से कुछ नहीं होगा। अगर हम चाहते हैं कि हमारी लाइफ में कोई पॉजिटिव एनर्जी आए या कोई स्ट्रेंथ आए, तो उसके लिए थोड़ी बहुत मेहनत भी करनी पड़ेगी। अगर आप अपनी तरफ से सही मेहनत करते हैं, सही कोशिश करते हैं, तो आपकी लाइफ में वो राइट एनर्जी ज़रूर आ सकती है जो आनी चाहिए। जब तक आप अपनी तरफ से कोशिश नहीं करते, जब तक आप अपनी तरफ से कोई सही मेहनत नहीं करते, तब तक कुछ भी नहीं हो सकता। अगर आप चाहते हैं कि आपकी एनर्जी पॉजिटिव हो या स्ट्रांग हो, तो उसके लिए आपको खुद मेहनत करनी पड़ेगी, खुद सही स्टेप लेना पड़ेगा। कितनी बार ऐसे सिचुएशंस में ऐसी चीज़ें होती हैं कि जिसकी वजह से पता नहीं लगता कि सही स्टेप कौन सा होगा, या हमारे लिए सबसे फेवरेबल स्टेप कौन सा होगा, कि हमारे लिए सबसे अच्छा स्टेप कौन सा होगा। तो उस चीज़ के लिए बेस्ट यही रहेगा कि आप मेरे साथ एक बार बात कर लें। अगर लाइव टीवी पर बात नहीं करना चाहते, आप ऑफर बात करना चाहते हैं, तो ऑफर भी बात कर सकते हैं। जो स्क्रीन के नीचे अभी प्री बुकिंग का नंबर लिखा आ रहा है, इसी नंबर पर चाहे आप अभी इसी वक्त फ़ोन कर लें, मेरी टीम से बात कर लें, तो मेरी टीम आपके लिए डेट टाइम वगैरह अरेंज कर देगी। फिर उस दिन, उस डेट, उस टाइम पर जो आप मेरी टीम के साथ अरेंज करेंगे, उस दिन, उस डेट, उस टाइम पर या तो आप मेरे साथ ऑफर फ़ोन पर बात कर सकते हैं, या फिर आप मुझे आके मिल सकते हैं। जितनी भी मुझसे हो सके मैं आपकी मदद, आपकी हेल्प ज़रूर करूँगी। बाकी इतनी बात ज़रूर याद रखना कि द वे द आई वर्क, जिस तरीके से मैं अपना काम करती हूँ, इस थ्रू स्पिरिचुअलिटी, इसमें मैं सिर्फ स्पिरिचुअल एनर्जी को यूज़ करती हूँ। तो बहुत ही ज़्यादा इंपॉर्टेंट है कि अगर आप अपनी ज़िंदगी में कोई भी स्टेप ले रहे हो या कुछ भी कर रहे हो, तो याद रखें कि हमेशा आप स्पिरिचुअलिटी का ही साथ लें, उसका ही सहारा लें। वो आपके लिए पॉजिटिव रहेगा, ना कि किसी भी नेगेटिव एनर्जी का सहारा लें। अगर आप किसी किस्म का कोई टूना या टोटका अपनी ज़िंदगी में करते हैं, या किसी किस्म की कोई मैली विद्या का आप सहारा लेते हैं, या नेगेटिव एनर्जी का सहारा लेते हैं, तो उससे किसी का भी भला नहीं होगा। खास करके आप अपनी लाइफ में ऐसी चीज़ें यूज़ करके, ऐसी चीज़ें इस्तेमाल करके आप अपनी लाइफ में खुद नेगेटिविटी को आप इनवाइट कर रहे हैं। तो अगर आप अपनी लाइफ में खुद नेगेटिव एनर्जी को खुद ब खुद इनवाइट करेंगे, तो वो आसानी से नहीं जाएगी। सो बेस्ट चीज़ यही रहेगी कि अगर आप पहले से ही नेगेटिव एनर्जी को अपनी ज़िंदगी का हिस्सा ना बनाएं। तो कोई भी, अगर आपसे कोई ऐसी गलती हुई है, आपने कोई नेगेटिव स्टेप लिया है और अभी आपको ऐसा लग रहा है कि आप इतनी बुरी तरह से फंस चुके हैं कि उस चुंगल से बाहर निकलना बहुत मुश्किल आपको लग रहा है, तो डेफिनेटली आप एक बार मेरे साथ ऑफर बात कर लें। लेट मी डू योर साइकिक रीडिंग फॉर यू। आपकी साइकिक रीडिंग करके फिर ही मैं आपको बता सकूंगी कि आपके लिए सबसे पॉजिटिव स्टेप कौन सा होगा, और वो पॉजिटिव स्टेप आपको कब लेना चाहिए। बिकॉज जब हम स्पिरिचुअलिटी के साथ काम करते हैं या स्पिरिचुअल पाथ को हम अपनाते हैं अपनी ज़िंदगी में, तो उसमें सबसे इम्पोर्टेंट चीज़ टाइमिंग होती है। राइट टाइम पर हम राइट स्टेप लें, तो उससे हमारी लाइफ में पॉजिटिव एनर्जी बहुत स्ट्रांगली आ सकती है। बिकॉज वी नीड टू वर्क विद नेचर, वी कांट गो अगेंस्ट इट। सो इट्स रियली रियली इम्पोर्टेंट बिकॉज दैट इज़ अ स्पिरिचुअल पाथ. So spiritual path, we need to stay connected with the universe, we need to stay connected with our environment, with our atmosphere, with the energies around us, and we need to work with the energies that are helping us or supporting us. So the best energy that we can see is the energy of nature. So as energy ਨੂੰ ਸਾਨੂੰ ਅਪਣਾਉਣਾ ਚਾਹੀਦਾ ਹੈਗਾ, ਜਾਂ ਇਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਚਾਹੀਦਾ ਕਿ ਜਿਹਦੇ ਨਾਲ ਅਸੀਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾ ਸਕੀਏ। ਬਾਕੀ ਸਭ ਤੋਂ ਇੰਪੋਰਟੈਂਟ ਚੀਜ਼, ਯੂ ਕਾਂਟ ਕੰਟਰੋਲ ਨੇਚਰ। ਤੁਸੀਂ ਨੇਚਰ ਨੂੰ ਕੰਟਰੋਲ ਨਹੀਂ ਕਰ ਸਕਦੇ ਹੈਗੇ। ਫਿਰ ਜੇ ਫੋਰ ਐਗਜ਼ਾਮਪਲ ਅਸੀਂ ਦੇਖਦੇ ਕਿ ਸੂਰਿਆ ਇੰਨੇ ਵੇਲੇ ਤੁਸੀਂ ਦੇਖਦੇ ਕਿ ਸਨਰਾਈਜ਼ ਹੁੰਦਾ ਆ, ਜਾਂ ਇੰਨੇ ਇਸ ਟਾਈਮ 'ਤੇ ਸਨਸੈਟ ਹੁੰਦਾ ਆ। ਯੂ ਕਾਂਟ ਕੰਟਰੋਲ ਦ ਟਾਈਮਿੰਗ ਆਫ ਦ ਸਨਰਾਈਜ਼ ਐਂਡ ਸਨਸੈਟ। ਤੁਸੀਂ ਕਿਸੇ ਵੀ ਤੁਸੀਂ ਪਲੈਨਟ ਨੂੰ ਜਾਂ ਗ੍ਰਹਿ ਨੂੰ ਇੱਦਾਂ ਬੰਨ ਨਹੀਂ ਸਕਦੇ ਹੈਗੇ। ਰੀਸੈਂਟਲੀ ਮੈਂ ਇੱਕ ਜੈਂਟਲਮੈਨ ਦੀ ਰੀਡਿੰਗ ਕੀਤੀ ਸੀਗੀ, ਅਤੇ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਉਹਨਾਂ ਦੇ ਗ੍ਰਹਿ ਲੌਕ ਕੀਤੇ ਜਾਣਗੇ। ਯੂ ਕਾਂਟ ਲੌਕ ਪਲੈਨਟਸ, ਇਟਸ ਜਸਟ ਇੰਪੋਸੀਬਲ। ਤੁਸੀਂ ਕਿਸੇ ਵੀ ਗ੍ਰਹਿ ਦੀ ਚਾਲ ਨੂੰ ਤੁਸੀਂ ਖੁਦ ਉਹਨੂੰ ਚੇਂਜ ਨਹੀਂ ਕਰ ਸਕਦੇ, ਤੁਸੀਂ ਉਹਨੂੰ ਬਦਲ ਨਹੀਂ ਸਕਦੇ ਹੈਗੇ। These planets have been around way longer than you have, so don't mess around with them. बहुत इंपॉर्टेंट है इस चीज़ को अंडरस्टैंड करना। यू कांट कंट्रोल, द ओनली थिंग यू कैन कंट्रोल इज़ योरसैल्फ। जे तुसी कुछ कंट्रोल करना चाहते अपनी जिंदगी दे विच, तुसी सिर्फ अपने आप नूं कंट्रोल कर सकते हैं। तुसी अपने कर्म कंट्रोल कर सकते हैं कि जिहदे नाल तुहाडी किस्मत बदल सकती है। तुसी आसमान नूं नहीं बदल सकते। यू कांट चेंज द सीजनस, यू कांट चेंज नेचर, यू कांट चेंज द पाथ ऑफ द प्लैनेट्स। जो ग्रहां दी चाल है तुसी उहनूं बदल नहीं सकते हैगे।
You won't be able to do that. It's a very big misconception. ਜੇ ਇੱਦਾਂ ਹੋਣ ਲੱਗ ਗਿਆ then NASA would have a completely different story altogether. You know, but it doesn't, ਕਿਉਂਕਿ ਉਹਦੇ ਨਾਲ ਫਿਰ ਸਾਲ ਤੁਸੀਂ ਵੱਡੇ ਛੋਟੇ ਕਰ ਸਕਦੇ ਸੀਗੇ. You know, if it was possible to do that, then somebody would have probably already tried to stop time by now. But you can't do these things ਕਿਉਂਕਿ ਇਹ ਚੀਜ਼ ਪੋਸੀਬਲ ਨਹੀਂ ਹੈਗੀ. ਸਿਰਫ ਇਹ ਚੀਜ਼ ਪੋਸੀਬਲ ਆ ਕਿ ਜੇ ਤੁਸੀਂ ਆਪਣੀ ਤਕਦੀਰ ਨੂੰ ਬਦਲਣਾ ਚਾਹੁੰਦੇ ਆ ਜਾਂ ਆਪਣੀ ਕਿਸਮਤ 'ਚ ਕਿਸੇ ਦਾ ਕੋਈ ਬਦਲਾਵ ਲੈ ਕੇ ਆਉਣਾ ਚਾਹੁੰਦੇ ਆ, ਤੁਸੀਂ ਕਿਸੇ ਹੋਰ ਨੂੰ ਨਹੀਂ ਬਦਲ ਸਕਦੇ. ਜਿਸ ਚੀਜ਼ ਦਾ ਤੁਹਾਡੇ 'ਤੇ ਕੰਟਰੋਲ ਹੈਗਾ ਆ, ਦੈਟਸ ਯੂ. ਤੁਸੀਂ ਆਪਣੇ ਆਪ ਨੂੰ ਬਦਲ ਸਕਦੇ ਆ. ਸੋ ਕੰਟਰੋਲ ਯੂਰ ਓਨ ਐਨਰਜੀ. ਤੁਸੀਂ ਖੁਦ ਸੋਚੋ ਕਿ ਮੈਂ ਪੋਜ਼ੀਟਿਵ ਸਟੈਪ ਕਿੱਦਾਂ ਲੈਣਾ ਆ ਜਾਂ ਪੋਜ਼ੀਟਿਵ ਇਨਸਾਨ ਕਿੱਦਾਂ ਬਣਨਾ ਆ, ਸਹੀ ਸਟੈਪ ਕਿੱਦਾਂ ਲੈਣਾ ਹੈਗਾ ਆ. ਤੁਸੀਂ ਖੁਦ ਆਪਣੇ ਆਪ ਨੂੰ ਬਦਲੋ, ਆਪਣੇ ਐਟੀਟਿਊਡ ਨੂੰ ਬਦਲੋ, ਆਪਣੀ ਐਨਰਜੀ ਨੂੰ ਬਦਲੋ, ਆਪਣੇ ਕਰਮਾਂ ਨੂੰ ਬਦਲੋ. ਜਦੋਂ ਤੁਸੀਂ ਆਪਣੇ ਕਰਮ ਬਦਲ ਲਏ ਅਤੇ ਆਪਣੇ ਕਰਮ ਸਹੀ ਕਰ ਲਏ, ਤੁਹਾਡੀ ਕਿਸਮਤ ਆਪਣੇ ਆਪ ਸਹੀ ਹੋ ਜਾਣੀ ਹੈਗੀ ਆ. ਪਰ ਜੇ ਤੁਸੀਂ ਸਹੀ ਕਰਮ ਨਹੀਂ ਕਰਦੇ, ਤੁਹਾਡੀ ਕਿਸਮਤ ਦੇ ਵਿੱਚੋਂ ਸਹੀ ਪੋਜ਼ੀਟਿਵ ਐਨਰਜੀ ਕਿੱਦਾਂ ਆਊਗੀ ਜਿਹੜੀ ਆਉਣੀ ਚਾਹੀਦੀ ਹੈ. ਸਿੰਪਲ ਹੈ. ਹੁਣ ਇਹ ਤੋਂ ਬੇਸਿਕ ਹੈ, ਇਹ ਤੋਂ ਸਿੰਪਲ ਨਹੀਂ ਮੈਂ ਤੁਹਾਨੂੰ ਕਹਿ ਸਕਦੀ ਹੈਗੀ. ਇਟਸ ਯੋਰ ਲਾਈਫ, ਯੋਰ ਐਨਰਜੀ ਐਂਡ ਇਟਸ ਅਪ ਟੂ ਯੂ ਟੂ ਮੇਕ ਇਟ ਪੋਜ਼ੀਟਿਵ. ਜੇ ਤੁਸੀਂ ਆਪਣੀ ਲਾਈਫ ਨੂੰ ਪੋਜ਼ੀਟਿਵ ਜਾਂ ਸਟਰੋਂਗ ਬਣਾਉਣਾ ਚਾਹੁੰਦੇ ਹੈਗੇ ਤਾਂ ਤੁਹਾਨੂੰ ਲੱਗਦਾ ਹੈ ਕਿ ਹਾਂ ਡਾਕਟਰ ਆਰਤੀ ਮੇਰੀ ਮਦਦ ਕਰ ਸਕਦੀ ਹੈ, ਹੈਲਪ ਕਰ ਸਕਦੀ ਆ, ਡੈਫੀਨੇਟਲੀ ਗੈਟ ਇਨ ਟੱਚ ਵਿਦ ਮੀ. ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ. ਯਾਦ ਰੱਖਣਾ, ਤੁਸੀਂ ਕਿਸੇ ਹੋਰ ਨੂੰ ਨਹੀਂ ਬਦਲ ਸਕਦੇ, ਕਿਸੇ ਹੋਰ ਨੂੰ ਨਹੀਂ ਚੇਂਜ ਕਰ ਸਕਦੇ ਹੈਗੇ. the only thing you can change is your energy and the attraction of that element to your energy. ਸੋ ਇਹ ਤੁਸੀਂ ਚੇਂਜ ਕਰ ਸਕਦੇ ਹੈਗੇ ਆ. ਪਰ ਜੇ ਤੁਸੀਂ ਆਪਣੇ ਆਪ ਨੂੰ ਬਦਲਣਾ ਚਾਹੁੰਦੇ ਹੈਗੇ ਜਾਂ ਆਪਣੀ ਤਕਦੀਰ ਦੇ ਵਿੱਚ, ਆਪਣੀ ਕਿਸਮਤ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਬਦਲਾਵ ਲੈ ਕੇ ਆਉਣਾ ਚਾਹੁੰਦੇ, ਕੋਈ ਚੇਂਜ ਲੈ ਕੇ ਆਉਣਾ ਚਾਹੁੰਦੇ ਹੈਗੇ ਆ, ਫਿਰ ਉਹਦੇ ਲਈ ਤੁਹਾਨੂੰ ਮਿਹਨਤ ਖੁਦ ਕਰਨੀ ਪਊਗੀ. ਇੱਦਾਂ ਨਹੀਂ ਹੈ ਕਿ ਕੋਈ ਹੋਰ ਮਿਹਨਤ ਕਰੇ ਤਾਂ ਤੁਹਾਨੂੰ ਉਹਦਾ ਫਲ ਮਿਲੇ. ਇਟ ਡਜ਼ਨਟ ਵਰਕ ਲਾਈਕ ਦੈਟ. ਮਿਹਨਤ ਤੁਹਾਨੂੰ ਖੁਦ ਕਰਨੀ ਪਊਗੀ, ਕੋਸ਼ਿਸ਼ ਤੁਹਾਨੂੰ ਖੁਦ ਕਰਨੀ ਪਊਗੀ. ਕਿਉਂਕਿ ਜਿਸ ਵੇਲੇ ਤੁਸੀਂ ਆਪਣੇ ਵੱਲੋਂ ਸਹੀ ਪੋਜ਼ੀਟਿਵ ਸਟੈਪ ਲੈਂਦੇ ਹੈਗੇ ਆ, ਫਿਰ ਉਸ ਪੋਜ਼ੀਟਿਵ ਸਟੈਪ ਦਾ ਸਹੀ ਰਿਐਕਸ਼ਨ ਤੁਹਾਡੀ ਲਾਈਫ ਦੇ ਵਿੱਚ ਸਹੀ ਤਰੀਕੇ ਨਾਲ ਆ ਸਕਦਾ ਹੈਗਾ ਆ. ਪਰ ਜਦ ਤੱਕ ਤੁਸੀਂ ਆਪਣੇ ਵੱਲੋਂ ਸਹੀ ਸਟੈਪ ਨਹੀਂ ਲੈਂਦੇ ਹੈਗੇ ਜਾਂ ਸਹੀ ਮਿਹਨਤ ਜਾਂ ਸਹੀ ਕੋਸ਼ਿਸ਼ ਨਹੀਂ ਕਰਦੇ ਹੈਗੇ, ਉਦੋਂ ਤੱਕ ਤੁਹਾਡੀ ਲਾਈਫ ਦੇ ਵਿੱਚੋਂ ਰਾਈਟ ਐਨਰਜੀ ਕਦੇ ਵੀ ਨਹੀਂ ਆ ਸਕਦੀ ਹੈਗੀ ਜਿਹੜੀ ਆਉਣੀ ਚਾਹੀਦੀ ਹੈਗੀ ਆ. ਐਟ ਦੀ ਐਂਡ ਆਫ ਦ ਡੇ ਇਜ਼ ਯੋਰ ਲਾਈਫ, ਯੋਰ ਐਨਰਜੀ ਇਜ਼ ਅਪ ਟੂ ਯੂ ਟੂ ਮੇਕ ਇਟ ਪੋਜ਼ੀਟਿਵ. ਜੇ ਤੁਹਾਨੂੰ ਇੱਦਾਂ ਲੱਗਦਾ ਹੈਗਾ ਕਿ ਤੁਹਾਡੀ ਜ਼ਿੰਦਗੀ 'ਚ ਕਿਸੇ ਵੀ ਕਿਸਮ ਦੀ ਕੋਈ ਐਬਨੋਰਮੈਲਿਟੀ ਹੈਗੀ ਆ ਜਾਂ ਕਿਸੇ ਵੀ ਕਿਸਮ ਦੀ ਕੋਈ ਪੈਰਾਨੋਰਮਲ ਐਨਰਜੀ ਹੈਗੀ ਆ, ਕੋਈ ਡਾਰਕ ਐਨਰਜੀ ਹੈਗੀ ਕਿ ਜਿਹਦੇ ਵਿੱਚ ਨਾਲ ਤੁਸੀਂ ਅੱਗੇ ਨਹੀਂ ਵੱਧ ਪਾ ਰਹੇ ਜਾਂ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਨਹੀਂ ਹੋ ਪਾ ਰਹੇ, ਅਤੇ ਤੁਸੀਂ ਕਿਸੇ ਵੀ ਚੀਜ਼ ਦੇ ਬਾਰੇ 'ਚ ਕੰਫਿਊਜ਼ਡ ਹੈਗੇ ਆ, ਥੋੜ੍ਹੇ ਬਹੁਤ ਵੀ ਕੰਫਿਊਜ਼ਡ ਆ, ਦੈਨ ਡੈਫੀਨੇਟਲੀ ਗੈਟ ਇਨ ਟੱਚ ਵਿਦ ਮੀ. ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਜਾਂ ਤੁਹਾਡੀ ਹੈਲਪ ਜ਼ਰੂਰ ਕਰੂੰਗੀ. ਔਰ ਮੈਂ ਐਬਸੋਲੂਟਲੀ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਪੋਸੀਬਲ. ਪਰ ਯਾਦ ਰੱਖਣਾ, ਮੈਂ ਤੁਹਾਡੀ ਮਦਦ ਤਾਂ ਹੀ ਕਰ ਸਕਦੀ ਹਾਂ ਜੇ ਤੁਸੀਂ ਮੇਰੇ ਨਾਲ ਕਮਿਊਨੀਕੇਟ ਕਰੋ. ਜਦ ਤੱਕ ਤੁਸੀਂ ਮੈਨੂੰ ਕਹਿੰਦੇ ਨਹੀਂ, ਦੱਸਦੇ ਨਹੀਂ ਕਿ ਆਰਤੀ ਜੀ ਆਹ ਉਲਝਣ ਆ, ਆਹ ਪ੍ਰੋਬਲਮ ਆ, ਉਦੋਂ ਤੱਕ ਕੁਝ ਨਹੀਂ ਹੋ ਸਕਦਾ ਹੈਗਾ. ਆਈ ਵਿਲ ਡੂ ਮਾਈ ਬੈਸਟ ਟੂ ਹੈਲਪ ਯੂ. ਪਰ ਯਾਦ ਰੱਖਣਾ, ਦ ਵੇ ਦੈਟ ਆਈ ਵਰਕ ਇਜ਼ ਥਰੂ ਸਪਿਰਿਚੁਅਲਿਟੀ. ਫਿਰ ਸਪਿਰਿਚੁਅਲਿਟੀ ਦੇ ਵਿੱਚ ਸਾਨੂੰ ਸਭ ਤੋਂ ਪਹਿਲਾਂ ਇਹੀ ਚੀਜ਼ ਦੇਖਣੀ ਪੈਂਦੀ ਹੈਗੀ ਆ, that are you able to change your energy? Are you able to change yourself? ਇਹਦੇ ਲਈ ਡਿਸਿਪਲਿਨ ਰੱਖਣਾ ਬਹੁਤ ਜ਼ਰੂਰੀ ਹੈਗਾ ਆ. ਬਿਕੋਜ਼ ਐਟ ਦੀ ਐਂਡ ਆਫ ਦ ਡੇ ਜੇ ਤੁਹਾਨੂੰ ਕੋਈ ਉਪਾਅ ਦਿੱਤਾ ਜਾਵੇ ਜਾਂ ਤੁਹਾਨੂੰ ਕੋਈ ਰੈਮੇਡੀ ਦਿੱਤੀ ਜਾਵੇ ਫੋਲੋ ਕਰਨ ਦੇ ਲਈ, ਇਹ ਦੇਖਣਾ ਜ਼ਰੂਰੀ ਹੈ ਕਿ ਤੁਸੀਂ ਖੁਦ ਬ ਖੁਦ ਉਹਨੂੰ ਫੋਲੋ ਕਰਦੇ ਆ ਕਿ ਨਹੀਂ. ਬਿਕੋਜ਼ ਆਈ ਐਮ ਨੋਟ ਗੋਇੰਗ ਟੂ ਬੀ ਦੇਅਰ ਟੂ ਹੋਲਡ ਯੂਰ ਹੈਂਡ ਐਵਰੀ ਸਿੰਗਲ ਡੇ ਸੇਇੰਗ ਕਿ ਉਹ ਤੁਸੀਂ ਆਹ ਉਪਾਅ ਕੀਤਾ ਕਿ ਨਹੀਂ ਕੀਤਾ, ਜਾਂ ਤੁਸੀਂ ਆਹ ਰੈਮੇਡੀ ਕੀਤੀ ਜਾਂ ਨਹੀਂ ਕੀਤੀ. ਇਟਸ ਅਪ ਟੂ ਯੂ. ਜਦ ਤੱਕ ਤੁਸੀਂ ਆਪਣੇ ਵੱਲੋਂ ਸਹੀ ਪੋਜ਼ੀਟਿਵ ਸਟੈਪ ਨਹੀਂ ਲੈਂਦੇ ਹੈਗੇ ਜਾਂ ਆਪਣੇ ਵੱਲੋਂ ਰਾਈਟ ਸਟਰੋਂਗ ਸਟੈਪ ਨਹੀਂ ਲੈਂਦੇ ਹੈਗੇ, ਉਦੋਂ ਤੱਕ ਕੁਝ ਵੀ ਨਹੀਂ ਹੋ ਸਕਦਾ ਹੈਗਾ. ਐਟ ਦੀ ਐਂਡ ਆਫ ਦ ਡੇ ਇਜ਼ ਯੋਰ ਲਾਈਫ, ਯੋਰ ਐਨਰਜੀ ਇਜ਼ ਅਪ ਟੂ ਯੂ ਟੂ ਟੇਕ ਥਿੰਗਸ ਫੋਰਵਰਡ. ਜਦ ਤੱਕ ਤੁਸੀਂ ਆਪਣੇ ਵੱਲੋਂ ਸੱਚੀ ਇਮਾਨਦਾਰ ਕੋਸ਼ਿਸ਼ ਨਹੀਂ ਕਰਦੇ ਹੈਗੇ ਜਾਂ ਸਹੀ ਮਿਹਨਤ ਨਹੀਂ ਕਰਦੇ ਹੈਗੇ, ਉਦੋਂ ਤੱਕ ਤੁਹਾਡੀ ਲਾਈਫ ਦੇ ਵਿੱਚੋਂ ਰਾਈਟ ਰਿਜ਼ਲਟ ਨਹੀਂ ਆਉਣਗੇ ਜਿਹੜੇ ਆਉਣੇ ਚਾਹੀਦੇ ਹੈਗੇ ਆ. At the end of the day, I can only help you so much, I can only say so much. ਕਿਉਂਕਿ ਇਹ spiritual remedies ਹੁੰਦੇ ਨੇ, ਇਹਨਾਂ ਨੂੰ generalize ਵੀ ਨਹੀਂ ਕੀਤਾ ਜਾ ਸਕਦਾ ਹੈਗਾ. So your spiritual remedy is going to be very unique to you. ਉਹਦੇ ਨਾਲ ਅਸੀਂ ਇਹ ਦੇਖਣਾ ਕਿ ਤੁਹਾਡੀ ਲਾਈਫ 'ਚ ਕਿਸ ਤਰ੍ਹਾਂ ਦਾ ਬਦਲਾਅ ਆਉਂਦਾ ਹੈ ਜਾਂ ਤੁਹਾਡੀ ਲਾਈਫ ਕਿਸ ਤਰ੍ਹਾਂ ਦਾ ਚੇਂਜ ਆਉਂਦਾ ਹੈਗਾ ਆ. ਅਤੇ ਉਸ ਹਿਸਾਬ ਦੇ ਨਾਲ ਤੁਸੀਂ ਆਪਣੀ ਕਿਸਮਤ ਦੇ ਵਿੱਚ, ਆਪਣੀ ਤਕਦੀਰ ਦੇ ਵਿੱਚ ਉਹ ਬਦਲਾਵ ਲੈ ਕੇ ਆ ਸਕਦੇ ਆ ਜਿਹੜੇ ਆਉਣੇ ਚਾਹੀਦੇ ਹੈਗੇ ਆ. ਐਟ ਦੀ ਐਂਡ ਆਫ ਦ ਡੇ ਆਈ ਕੈਨ ਓਨਲੀ ਹੈਲਪ ਯੂ ਸੋ ਮਚ. ਯਾਦ ਰੱਖਣਾ ਕਿ ਜੇ ਤੁਸੀਂ ਅੱਜ ਦੇ ਲਾਈਵ ਇੰਟਰੈਕਟਿਵ ਸ਼ੋਅ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ, ਅਤੇ ਜਿਹੜਾ ਨੰਬਰ ਸਕਰੀਨ ਦੇ ਥੱਲੇ ਲਿਖਿਆ ਆ ਰਿਹਾ ਹੈਗਾ ਆ, ਐਸੇ ਨੰਬਰ ਦੇ ਜ਼ਰੀਏ ਮੈਨੂੰ ਕੰਟੈਕਟ ਕਰ ਸਕਦੇ ਆ. ਜਿੰਨੀ ਵੀ ਜ਼ਿਆਦਾ ਮੇਰੇ ਕੋਲ ਹੋ ਸਕੇ ਕਾਰਡਸ ਦੇ ਹਿਸਾਬ ਦੇ ਨਾਲ, ਪੱਤਿਆਂ ਦੇ ਹਿਸਾਬ ਦੇ ਨਾਲ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ. ਯਾਦ ਰੱਖਣਾ ਕਿ ਅੱਜ ਦਾ ਸ਼ੋਅ ਤੁਹਾਡੇ ਸਾਹਮਣੇ
ਠੀਕ 2 ਵਜੇ ਤੱਕ ਰਹੂਗਾ। ਜਿਹੜੀ ਵੀ ਕੋਈ ਗੱਲ ਪੁੱਛਣੀ ਹੈਗੀ ਆ, ਕਰਨੀ ਆ, ਹੁਣੀ ਪੁੱਛ ਲਓ, ਹੁਣੀ ਕਰ ਲਓ। ਫਿਰ ਨਾ ਕੋਈ ਬਹਾਨਾ ਬਣਾਇਓ ਕਿ ਆਰਤੀ ਜੀ ਮੌਕਾ ਨਹੀਂ ਮਿਲਿਆ ਜਾਂ ਚਾਂਸ ਨਹੀਂ ਮਿਲਿਆ। ਨੋ ਐਕਸਕਿਊਜ਼ਸ ਵਾਟਸਐਵਰ। ਜੇ ਕੋਈ ਇਹੋ ਜਿਹੀ ਗੱਲ ਹੈਗੀ ਆ, ਕੋਈ ਇਹੋ ਜਿਹੀ ਚੀਜ਼ ਹੈਗੀ ਕਿ ਜਿਹਦੇ ਵਿੱਚ ਮੈਂ ਤੁਹਾਡੀ ਮਦਦ ਕਰ ਸਕਦੀ ਹਾਂ, ਹੈਲਪ ਕਰ ਸਕਦੀ ਹਾਂ, ਆਈ ਵਿਲ ਡੈਫੀਨੇਟਲੀ ਡੂ ਮਾਈ ਬੈਸਟ ਟੂ ਹੈਲਪ ਯੂ। ਪਰ ਜੇ ਮੈਨੂੰ ਤੁਹਾਡੀ ਰੀਡਿੰਗ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਜ਼ਰ ਆਈ ਕਿ ਜਿਹਦੇ ਵਿੱਚ ਸ਼ਾਇਦ ਮੈਂ ਤੁਹਾਡੀ ਮਦਦ ਨਹੀਂ ਕਰ ਸਕਦੀ ਹੈਗੀ, ਦੈਨ ਈਵਨ ਦੈਨ ਆਈ ਵਿਲ ਲੈਟ ਯੂ ਨੋ, ਕਿਉਂਕਿ ਆਈ ਡੋਂਟ ਲਾਈਕ ਟੂ ਬੀ ਅਰਾਊਂਡ ਦ ਬੁਸ਼। ਜੇ ਕੋਈ ਕੰਮ ਹੋ ਸਕਦਾ ਹੈ ਮੈਂ ਤੁਹਾਨੂੰ ਦੱਸ ਦੂੰਗੀ ਕਿ ਹਾਂ ਤੁਹਾਡਾ ਕੰਮ ਹੋ ਸਕਦਾ ਹੈ। ਜੇ ਮੈਨੂੰ ਨਜ਼ਰ ਆਉਂਦਾ ਕਿ ਤੁਹਾਡਾ ਕੰਮ ਨਹੀਂ ਹੋ ਸਕਦਾ, ਮੈਂ ਤੁਹਾਨੂੰ ਫਿਰ ਵੀ ਕਹਿ ਦੂੰਗੀ ਕਿ ਦਿਸ ਇਜ਼ ਨੋਟ ਪੋਸੀਬਲ। ਕਿਉਂਕਿ ਇਨਸਾਨ ਦੇ ਲਈ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਹੈ ਕਿ ਅਸੀਂ ਰਾਈਟ ਟਾਈਮ 'ਤੇ ਰਾਈਟ ਸਟੈਪ ਲਈਏ। ਜੇ ਤੁਸੀਂ ਰਾਈਟ ਟਾਈਮ 'ਤੇ ਰਾਈਟ ਸਟੈਪ ਨਹੀਂ ਲੈਂਦੇ ਹੈਗੇ, ਫਿਰ ਤੁਸੀਂ ਕਈ ਵਾਰੀ ਕੋਈ ਓਪਰਚੁਨਿਟੀ ਨੂੰ ਮਿਸ ਵੀ ਕਰ ਸਕਦੇ ਹੈਗੇ ਆ। ਯੂ ਕੈਨ ਮਿਸ ਐਨ ਓਪਰਚੁਨਿਟੀ। ਆਈ ਨੋ ਆਈ ਸੇ ਨਥਿੰਗ ਇਜ਼ ਇੰਪੋਸੀਬਲ ਇਨ ਲਾਈਫ, ਪਰ ਇਨਸਾਨ ਦੇ ਕੋਲ ਇੱਕ ਚੀਜ਼ ਹੈਗੀ ਹੈ ਕਿ ਵਿਚ ਵੀ ਕਾਂਟ ਬੀ, ਐਂਡ ਦੈਟ ਇਜ਼ ਟਾਈਮ। ਜਿਹੜੇ ਅਸੀਂ ਧਰਤੀ 'ਤੇ ਵੀ ਆਏ ਹੈਗੇ ਆ, ਈਵਨ ਆਰ ਲਾਈਫ ਸਪੈਨ, ਦੇयर ਇਜ਼ ਅ ਟਾਈਮ ਲਿਮਿਟ ਔਨ ਐਵਰੀਥਿੰਗ। ਤੁਸੀਂ ਜੇ ਕਹਿ ਦਿਓ ਕਿ ਤੁਸੀਂ ਕਿਸੇ ਦਿਨ ਨੂੰ ਵੱਡਾ ਕਰਨਾ ਆ ਜਾਂ ਛੋਟਾ ਕਰਨਾ ਹੈਗਾ ਆ, ਤੁਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਤੁਸੀਂ ਕਰ ਸਕਦੇ ਹੈਗੇ। ਯੂ ਵੋਂਟ ਬੀ ਏਬਲ ਟੂ ਡੂ ਦੈਟ। ਟਾਈਮ ਤਾਂ ਓਨਾ ਹੀ ਰਹਿਣਾ ਹੈਗਾ ਆ। You can play with your mind, you can do tricks on your mind in order to make you feel like the day's longer or the day's shorter, but at the end of the day the actual time that we've got is the same. ਤੁਹਾਡੇ ਕੋਲ ਜਦੋਂ ਤੁਹਾਡੀ ਜ਼ਿੰਦਗੀ ਵੱਧ ਨਹੀਂ ਸਕਦੀ ਜਾਂ ਘੱਟ ਨਹੀਂ ਸਕਦੀ ਇਸ ਤਰੀਕੇ ਦੇ ਨਾਲ। ਸੋ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਹੈ ਸਾਡੀ ਲਾਈਫ ਦੇ ਵਿੱਚ ਕਿ ਜੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਲਾਈਫ ਦੇ ਵਿੱਚ ਕੋਈ ਵੀ ਚੇਂਜ ਦੇਖਣਾ ਚਾਹੁੰਦੇ ਹਾਂ, ਬਦਲਾਵ ਦੇਖਣਾ ਚਾਹੁੰਦੇ ਹਾਂ, ਤੇ ਜੇ ਅਸੀਂ ਚਾਹੁੰਦੇ ਕਿ ਉਹ ਪੋਜ਼ੀਟਿਵ ਚੇਂਜ ਹੋਵੇ, ਫਿਰ ਸਾਡੇ ਲਈ ਇਹ ਇੰਪੋਰਟੈਂਟ ਹੈ ਕਿ ਅਸੀਂ ਰਾਈਟ ਟਾਈਮ 'ਤੇ ਰਾਈਟ ਸਟੈਪ ਲਈਏ ਕਿ ਜਿਹਦੇ ਨਾਲ ਸਾਡੀ ਲਾਈਫ ਦੇ ਵਿੱਚ ਉਹ ਬਦਲਾਵ ਜਾਂ ਉਹ ਚੇਂਜ ਆ ਸਕੇ ਜਿਹੜਾ ਆਉਣਾ ਚਾਹੀਦਾ ਆ। ਫੋਰ ਐਗਜ਼ਾਮਪਲ, ਜੇ ਤੁਸੀਂ ਕੋਈ ਨਵਾਂ ਕੰਮ ਕਰਨਾ ਚਾਹੁੰਦੇ ਹੈਗੇ ਆ, ਜਿੰਨੀ ਨੱਠ ਭੱਜ ਤੁਸੀਂ 25 ਸਾਲ ਦੀ ਉਮਰ ਦੇ ਵਿੱਚ ਕਰ ਸਕਦੇ ਹੈਗੇ ਆ, ਉਹ ਸੇਮ ਨੱਠ ਭੱਜ ਤੁਸੀਂ 70 ਸਾਲ ਦੀ ਉਮਰ 'ਚ ਨਹੀਂ ਕਰ ਸਕਾਂਗੇ, ਕਿਉਂਕਿ ਸਾਡੀ ਬੋਡੀ ਦੇ ਵਿੱਚ ਨੈਚੁਰਲੀ ਕੁਝ ਚੇਂਜਸ ਆ ਜਾਂਦੀਆਂ ਆ। ਸੋ ਇਟਸ ਰੀਅਲੀ ਇੰਪੋਰਟੈਂਟ ਟੂ ਅੰਡਰਸਟੈਂਡ ਦਿਸ। ਜਿੰਨੀ ਤੁਹਾਨੂੰ ਸਮਝ 19 ਸਾਲ ਦੀ ਏਜ 'ਤੇ ਹੁੰਦੀ ਹੈਗੀ ਆ, 19 years old, ਉਨੀ ਜ਼ਿਆਦਾ ਸਮਝ ਸ਼ਾਇਦ ਤੁਹਾਨੂੰ 90 years ਦੀ ਏਜ 'ਤੇ ਜ਼ਿਆਦਾ ਹੋਵੇ। ਸੋ ਕਈ ਵਾਰੀ ਤੁਹਾਨੂੰ 19 'ਤੇ ਲੱਗਦਾ ਹੈਗਾ that you know everything, but when you reach 90 then you know what you really do, the information that you do have, what is correct and what's not. So life experience has got a lot to do with it as well. ਪਰ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਆ that don't test your limitations. ਕਿਉਂਕਿ within a day we've got the same amount of time. ਹੁਣ ਇਸ ਟਾਈਮ ਨੂੰ ਅਸੀਂ ਕਿੱਦਾਂ ਯੂਟੀਲਾਈਜ਼ ਕਰਦੇ ਹਾਂ, ਕਿੱਦਾਂ ਆਪਣੀ ਜ਼ਿੰਦਗੀ 'ਚ ਅਪਣਾਉਂਦੇ ਹੈਗੇ ਆ, ਕਿੱਦਾਂ ਅਸੀਂ ਇਸ ਟਾਈਮ ਦੇ ਨਾਲ ਅਸੀਂ ਆਪਣੀ ਲਾਈਫ ਨੂੰ ਪੋਜ਼ੀਟਿਵ ਬਣਾਉਂਦੇ ਹਾਂ ਜਾਂ ਸਟਰੋਂਗ ਬਣਾਉਂਦੇ ਹੈਗੇ ਆ, ਇਟਸ ਅਪ ਟੂ ਅਸ। ਉਹਦੇ ਲਈ ਜੇ ਅਸੀਂ ਰਾਈਟ ਟਾਈਮ 'ਤੇ ਰਾਈਟ ਸਟੈਪ ਲਈਏ, ਅਸੀਂ ਆਪਣੀ ਐਨਰਜੀ ਨੂੰ ਡੈਫੀਨੇਟਲੀ ਇੰਪਰੂਵ ਕਰ ਸਕਦੇ ਹਾਂ, ਸਟਰੋਂਗ ਬਣਾ ਸਕਦੇ ਹਾਂ। ਪਰ ਇਫ ਵੀ ਡੋਂਟ ਬੋਦਰ, ਇਫ ਵੀ ਡੋਂਟ ਟਰਾਈ, ਫਿਰ ਸਾਡੀ ਲਾਈਫ ਦੇ ਵਿੱਚ ਉਹ ਸਹੀ ਬਦਲਾਵ ਜਾਂ ਉਹ ਸਹੀ ਚੇਂਜ ਨਹੀਂ ਆਊਗਾ ਜਿਹੜਾ ਆਉਣਾ ਚਾਹੀਦਾ ਹੈਗਾ ਆ। At the end of the day, I can only help you so much. So remember, ਜੇ ਤੁਸੀਂ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਆ ਜਾਂ ਮੇਰੇ ਨਾਲ ਆਫਰ ਵੀ ਤੁਸੀਂ ਗੱਲ ਕਰਨਾ ਚਾਹੁੰਦੇ ਆ ਜਾਂ ਮੈਨੂੰ ਆ ਕੇ ਮਿਲਣਾ ਚਾਹੁੰਦੇ ਹੈਗੇ ਆ, then definitely ਤੁਸੀਂ ਮੇਰੇ ਨਾਲ ਆਫਰ ਵੀ ਗੱਲ ਕਰ ਸਕਦੇ ਆ। ਉਹਦੇ ਲਈ ਜਿਹੜਾ ਪ੍ਰੀ ਬੁਕਿੰਗ ਦਾ ਨੰਬਰ ਹੈਗਾ ਆ, ਇਸ ਨੰਬਰ ਦੇ ਜ਼ਰੀਏ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੈਗੇ ਆ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਯਾਦ ਰੱਖਣਾ ਕਿ ਚਾਹੇ ਤੁਸੀਂ ਐਸੇ ਵੇਲੇ ਇਸ ਨੰਬਰ 'ਤੇ ਫੋਨ ਕਰ ਲਓ, ਜਿਸ ਵੇਲੇ ਤੁਸੀਂ ਇਸ ਨੰਬਰ 'ਤੇ ਫੋਨ ਕਰਾਂਗੇ ਮੇਰੀ ਟੀਮ ਦਾ ਕੋਈ ਮੈਂਬਰ ਤੁਹਾਡੇ ਨਾਲ ਗੱਲ ਕਰੂਗਾ, ਤੁਹਾਡੀ ਫੋਨ ਕਾਲ ਰਿਸੀਵ ਕਰੂਗਾ, ਅਤੇ ਉਹ ਤੁਹਾਡੇ ਲਈ ਡੇਟ ਟਾਈਮ ਵਗੈਰਾ ਅਰੇਂਜ ਕਰ ਦੇਣਗੇ। ਫਿਰ ਉਸ ਦਿਨ, ਉਸ ਡੇਟ, ਉਸ ਟਾਈਮ 'ਤੇ ਜਾਂ ਤਾਂ ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੈਗੇ ਆ ਜਾਂ ਫਿਰ ਤੁਸੀਂ ਮੇਰੇ ਨਾਲ ਆਫਰ ਗੱਲ ਕਰ ਸਕਦੇ ਹੈਗੇ ਆ। ਸੋ ਆਈਦਰ ਵੇ ਆਈ ਡੂ ਮਾਈ ਐਬਸੋਲੂਟ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਦੈਟ ਆਈ ਕੈਨ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਜ਼ਰੂਰ ਕਰੂੰਗੀ। ਕਿੰਨੀ ਵਾਰੀ ਤੁਹਾਡੀ ਫੀਡਬੈਕ ਆਉਂਦੀ ਹੈਗੀ ਆ ਅਤੇ ਕਿੰਨੀ ਵਾਰੀ ਲੋਕ ਕਹਿੰਦੇ ਕਿ ਆਰਤੀ ਜਦੋਂ ਅਸੀਂ ਪ੍ਰੀ ਬੁਕਿੰਗ ਦੇ ਨੰਬਰ 'ਤੇ ਫੋਨ ਕਰਦੇ ਹਾਂ, ਮਨ ਦੇ ਵਿੱਚ ਇਹੀ ਹੁੰਦਾ ਹੈ ਕਿ ਕਾਸ਼ ਆਰਤੀ ਜੀ ਖੁਦ ਫੋਨ ਚੱਕਣ। ਦੇਖੋ, ਜੇ ਮੈਂ ਖੁਦ ਫੋਨ ਕਾਲ ਰਿਸੀਵ ਕਰਨ ਲੱਗ ਗਈ, ਫਿਰ ਤੁਹਾਡੀ ਰੀਡਿੰਗਸ ਕੌਣ ਕਰੂਗਾ, ਸ਼ੋਅ ਕੌਣ ਕਰੂਗਾ? So remember, I do need to be spared to be able to do those other things as well. ਪਰ ਮੇਰੀ ਟੀਮ ਹੈਗੀ ਹੈ ਤੁਹਾਡੇ ਨਾਲ ਗੱਲ ਕਰਨ ਦੇ ਲਈ। ਫਿਰ ਉਹੀ ਤੁਹਾਡੇ ਨਾਲ ਗੱਲ ਕਰਨਗੇ, ਉਹੀ ਤੁਹਾਡੇ ਲਈ ਸਾਰੀ ਅਰੇਂਜਮੈਂਟਸ ਕਰਨਗੇ ਡੇਟ ਟਾਈਮ ਵਗੈਰਾ ਦੀ, ਤਾਂ ਕਿ ਅਸੀਂ ਮਿਲ ਸਕੀਏ ਅਤੇ ਅਸੀਂ ਗੱਲ ਕਰ ਸਕੀਏ। So remember, they are the ones that manage my diary, they manage everything for me. So
they best at doing it, so I'll let them handle it. ਕਿੰਨੀ ਵਾਰੀ ਜਦੋਂ ਮੈਂ ਲਾਈਵ ਸ਼ੋਅ ਕਰਦੀ ਹੁੰਦੀ ਹਾਂ ਉਸ ਵੇਲੇ ਫੇਸਬੁੱਕ ਦੇ ਰਾਹੀਂ ਵੀ ਤੁਹਾਡੇ ਬਹੁਤ ਜ਼ਿਆਦਾ ਮੈਸੇजेस ਆਉਂਦੇ ਨੇ, ਪਰ ਰਿਮੈਂਬਰ ਆਈ ਕਾਂਟ ਰੀਡ ਐਵਰੀ ਸਿੰਗਲ ਮੈਸੇਜ ਔਨ ਮੈਸੇਂਜਰ ਇਨ ਫੇਸਬੁੱਕ, ਮੇਰੇ ਲਈ ਪੋਸੀਬਲ ਹੀ ਨਹੀਂ ਹੈਗਾ। ਜੇ ਤੁਸੀਂ ਚਾਹੁੰਦੇ ਹੈਗੇ ਆ ਕਿ ਮੈਂ ਤੁਹਾਡੇ ਮੈਸੇਜ ਦਾ ਤੁਹਾਨੂੰ ਜਵਾਬ ਦੇਵਾਂ ਜਾਂ ਤੁਹਾਡੀ ਗੱਲ ਦਾ ਜਵਾਬ ਦੇਵਾਂ, ਫਿਰ ਉਹਦੇ ਲਈ ਬੈਟਰ ਇਹੀ ਰਹੂਗਾ ਕਿ ਤੁਸੀਂ ਮੈਨੂੰ ਈਮੇਲ ਕਰ ਲਓ, ਕਿਉਂਕਿ ਈਮੇਲ ਦਾ ਜਵਾਬ ਤੁਹਾਨੂੰ ਡੈਫੀਨਿਟਲੀ ਮਿਲੂਗਾ। ਚਲੋ ਹੁਣ ਤੁਸੀਂ ਸੋਚੋ ਇਹਦੇ ਬਾਰੇ ਥੋੜ੍ਹਾ ਜਿਹਾ। ਆਲ ਸੀ ਯੂ ਗਾਇਸ ਆਫਟਰ ਵੈਰੀ Are you living in the UK? Are you tired of paying a fortune for your phone contracts? Leica Mobile's contract-free UK Plan Ultra comes with unlimited national calls and texts, plus 12 gigabytes of 4G data, all for just £25. If you're a new customer, order your SIM online with our UK Plan Ultra and get it for just £12. Terms and conditions apply. For more information, visit leicamobile.co.uk. Make a change today. Choose freedom. Choose Leica Mobile. Pure Heaven. Non-alcoholic celebration drinks. All the fun without the alcohol. Pure Heaven. Make every moment a sparkling moment. Now available at selected Tesco stores and Amazon. हेस्टन हाइड वेस्ट लंदन के सबसे शानदार होटल्स में से एक, with 303 air conditioned rooms and suites, one of the largest banquet spaces in London, meeting room for up to 1200 people, conferences, musical function, weddings या कोई भी गैदरिंग, मनपसंद भोजन, शानदार आयोजन और बेहतरीन वेन्यू, 400 गाड़ियों की पार्किंग के साथ। Heston Hyde. For bookings, call 0208 572 1818. Hey guys, I'm Imran Khan. And this is Kareena Kapoor. Keep watching Kismat Karma. With Aarti. Insane. ਉਮੀਦ ਕਰਦੀ ਤੁਹਾਨੂੰ ਸਾਰਿਆਂ ਨੂੰ ਬ੍ਰੇਕ ਪਸੰਦ ਆਇਆ ਹੋਗਾ। ਤੁਹਾਨੂੰ ਸਾਰਿਆਂ ਨੂੰ ਯਾਦ ਰੱਖਦੇ ਜੇ ਤੁਸੀਂ ਹਜੇ ਵੀ ਲਾਈਵ ਇੰਟਰੈਕਟਿਵ ਸ਼ੋਅ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ ਤੇ ਜਿਹੜਾ ਨੰਬਰ ਸਕਰੀਨ ਦੇ ਥੱਲੇ ਲਿਖਿਆ ਆ ਰਿਹਾ ਹੈਗਾ ਤਾਂ 090 ਨੰਬਰ, ਐਸੀ ਨੰਬਰ ਦੇ ਜ਼ਰੀਏ ਮੈਨੂੰ ਕੰਟੈਕਟ ਕਰ ਸਕਦੇ ਹੈਗੇ ਆ। ਜੇ ਤੁਸੀਂ ਇਸ ਨੰਬਰ 'ਤੇ ਫੋਨ ਕਰੋਗੇ ਤੁਹਾਡੇ ਕੋਲ ਡਾਇਰੈਕਟ ਲਾਈਵ ਸਟੂਡੀਓ ਦੇ ਵਿੱਚ ਆ ਜਾਊਗੀ ਤਾਂ ਕਿ ਮੈਂ ਤੁਹਾਡੀ ਰੀਡਿੰਗ ਕਰ ਸਕਾਂ ਐਂਡ ਆਲ ਡੂ ਮਾਈ ਐਬਸੋਲੂਟ ਬੈਸਟ ਟੂ ਹੈਲਪ ਯੂ ਇਨ ਐਵਰੀਵੇਅਰ ਆਈ ਕੈਨ। ਬਾਕੀ ਯਾਦ ਰੱਖਣਾ ਜੇ ਤੁਸੀਂ ਕਿਸੇ ਵੀ ਰੀਜ਼ਨ ਦੇ ਲਈ ਮੇਰੇ ਨਾਲ ਆਫ ਏਅਰ ਗੱਲ ਕਰਨਾ ਚਾਹੁੰਦੇ ਹੈਗੇ ਆ ਜਾਂ ਪਰਸਨਲੀ ਆ ਕੇ ਮਿਲਣਾ ਚਾਹੁੰਦੇ ਆ, ਉਹਦੇ ਲਈ ਪ੍ਰੀ ਬੁਕਿੰਗ ਦੇ ਨੰਬਰ 'ਤੇ ਫੋਨ ਕਰ ਸਕਦੇ ਆ 0803 ਨੰਬਰ। ਇਸ ਨੰਬਰ ਦੇ ਉੱਤੇ ਤੁਸੀਂ ਕਿਸੇ ਵੀ ਵੇਲੇ ਫੋਨ ਕਰ ਸਕਦੇ ਹੈਗੇ ਆ। ਸਵੇਰ ਨੂੰ 7 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ 7 ਦਿਨ ਫੋਨ ਲਾਈਨਸ ਓਪਨ ਰਹਿੰਦੀਆਂ ਨੇ। ਯੂ ਕੈਨ ਕਾਲ ਦੈਟ ਨੰਬਰ ਐਨੀ ਟਾਈਮ। ਮੇਰੀ ਟੀਮ ਤੁਹਾਡੀ ਹੈਲਪ ਕਰ ਦੂਗੀ, ਤੁਹਾਡੀ ਮਦਦ ਕਰ ਦੂਗੀ ਐਂਡ ਦੇ ਵਿਲ ਡੂ ਦ ਐਬਸੋਲੂਟ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਦੇ ਕੈਨ। ਯਾਦ ਰੱਖਣਾ ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਕਰਾਂ, ਹੈਲਪ ਕਰਾਂ। ਆਈ ਕੈਨ ਓਨਲੀ ਹੈਲਪ ਯੂ ਇਫ ਯੂ ਕਮਿਊਨੀਕੇਟ ਵਿਦ ਮੀ। ਹੁਣ ਇੰਨੀ ਚੀਜ਼ ਤੁਹਾਨੂੰ ਸਾਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਜੇ ਤੁਹਾਡੀ ਲਾਈਫ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਹੈਗੀ ਆ ਜਾਂ ਕੋਈ ਨੈਗੇਟਿਵ ਐਨਰਜੀ ਹੈਗੀ ਆ, ਲੈਟਸ ਟਰਾਈ ਟੂ ਸੋਰਟ ਇਟ ਆਊਟ ਸੂਨਰ ਰਾਦਰ ਦੈਨ ਲੇਟਰ। ਇਹ ਚੀਜ਼ਾਂ ਨੂੰ ਜ਼ਿਆਦਾ ਡਿਲੇ ਨਹੀਂ ਕਰਨਾ ਚਾਹੀਦਾ ਹੈਗਾ। ਜੇ ਤੁਸੀਂ ਸੋਚਦੇ ਕਿ ਚਲੋ ਹੁਣ ਤਾਂ ਪ੍ਰੋਬਲਮ ਛੋਟੀ ਜਿਹੀ ਹੈਗੀ ਆ, ਆਪਣੇ ਆਪ ਠੀਕ ਹੋ ਜੂਗੀ, ਅੱਗੇ ਜਾ ਕੇ ਆਪਣੇ ਆਪ ਕੁਛ ਨਾ ਕੁਛ ਸਹੀ ਹੋ ਜੂਗਾ ਜਾਂ ਠੀਕ ਹੋ ਜੂਗਾ, ਡੋਂਟ ਵੇਟ ਅਰਾਊਂਡ ਬਿਕਾਜ਼ ਇਟਸ ਅ ਟਿਕਿੰਗ ਟਾਈਮ ਬੌਮ। ਤੁਹਾਨੂੰ ਪਤਾ ਨਹੀਂ ਕਿ ਉਹ ਪ੍ਰੋਬਲਮ ਕਿਸ ਵੇਲੇ ਇੰਨੀ ਵੱਧ ਜਾਵੇ ਕਿ ਉਹਨੂੰ ਫਿਰ ਸਮੇਟਣਾ ਉਸ ਮੁਸ਼ਕਿਲ ਨੂੰ ਬਹੁਤ ਔਖਾ ਹੋ ਜਾਣਾ ਹੈਗਾ ਆ। ਉਹਦੀ ਵਜ੍ਹਾ ਨਾਲ ਮੈਂ ਦੇਖਿਆ ਹੋਇਆ ਕਿ ਲੋਕਾਂ ਦੀਆਂ ਜ਼ਿੰਦਗੀਆਂ ਬਿਖਰ ਗਈਆਂ ਆ, ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਗਈਆਂ ਆ ਇਹਦੀ ਵਜ੍ਹਾ ਨਾਲ। ਉਹਨਾਂ ਦੇ ਫੈਮਿਲੀ ਟੁੱਟ ਗਏ ਆ, ਰਿਸ਼ਤੇ ਟੁੱਟ ਗਏ ਹੈਗੇ ਆ। ਸਿਚੁਏਸ਼ਨ ਬਿਕਮਸ ਵੈਰੀ ਕੇਓਟਿਕ। ਕੰਮ ਛੁੱਟ ਜਾਂਦੇ ਹੈਗੇ, ਲੋਕਾਂ ਦੀ ਬਰਕਤ ਬੰਦ ਹੋ ਜਾਂਦੀ ਹੈਗੀ ਆ, ਕੁਛ ਨਹੀਂ ਰਹਿੰਦਾ ਉਹਨਾਂ ਦੇ ਕੋਲ, ਸੜਕ 'ਤੇ ਆ ਜਾਂਦੇ ਆ। ਫਿਰ ਆਪਣੀ ਲਾਈਫ ਨੂੰ ਇੰਨੀ ਹੀ ਨੈਗੇਟਿਵ ਨਾ ਬਣਨ ਦਿਓ ਕਿ ਜਿੱਥੇ ਇਹ ਨੈਗੇਟਿਵ ਐਨਰਜੀ ਇੰਨੀ ਵੱਧ ਜਾਵੇ ਤਾਂ ਯੂ ਨੋ ਏਬਲ ਟੂ ਕਾਈਂਡ ਆਫ ਫਿਕਸ ਯੋਰ ਲਾਈਫ ਔਰ ਰਿਪੇਅਰ ਯੋਰ ਲਾਈਫ ਐਟ ਦ ਪੇਸ ਦੈਟ ਯੂ ਵਾਂਟ ਟੂ।
ਫਿਰ ਤਾਂ ਸਾਰੀ ਉਮਰ ਸਟਰਗਲ ਦੀ ਹੋਈ ਰਹੂਗੀ। ਪਰ ਜੇ ਤੁਸੀਂ ਚਾਹੁੰਦੇ ਹੈਗੇ ਕਿ ਤੁਹਾਡੇ ਘਰ ਪਰਿਵਾਰ ਦੇ ਵਿੱਚ ਸਟਰਗਲ ਨਾ ਰਵੇ ਜਾਂ ਤੁਹਾਡੀ ਲਾਈਫ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਡਾਰਕ ਐਨਰਜੀ ਨਾ ਰਵੇ, ਕੋਈ ਸਟਰਗਲ ਨਾ ਰਵੇ, ਜਲਦੀ ਤੋਂ ਜਲਦੀ ਇਸ ਸਿਚੁਏਸ਼ਨ ਨੂੰ ਤੁਹਾਨੂੰ ਸੌਰਟ ਆਊਟ ਕਰ ਲੈਣਾ ਚਾਹੀਦਾ ਹੈਗਾ। ਕਿੰਨੀ ਵਾਰੀ ਮੇਰੇ ਨੂੰ ਲੋਕ ਮਿਲਦੇ ਹੈਗੇ ਆ, ਜਾਂ ਜਿਸ ਵੇਲੇ ਨੂੰ ਲੋਕ ਮੈਨੂੰ ਮਿਲਣ ਵੀ ਆਉਂਦੇ ਹੈਗੇ ਆ, ਮੈਨੂੰ ਕਹਿੰਦੇ ਕਿ ਆਰਤੀ ਜੀ ਸਾਡੇ ਨਾਲ ਇਹ ਚੀਜ਼ ਬੀਤ ਚੁੱਕੀ ਆ, ਸਾਡੇ 'ਤੇ ਪ੍ਰੋਬਲਮ ਆ ਚੁੱਕੀ ਹੈ, ਅਸੀਂ ਜਾਣਦੇ ਕਿ ਚੀਜ਼ ਕੀ ਹੁੰਦੀ ਹੈਗੀ ਆ। ਐਂਡ ਦੇ ਫੀਲ ਕਿ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਅਸੀਂ ਇਹਦਾ ਸਹੀ ਤਰੀਕੇ ਨਾਲ ਉਪਾਅ ਕਰ ਲਿਆ ਹੈ ਅਤੇ ਪ੍ਰੋਬਲਮ ਚਲੇ ਗਈ ਹੈਗੀ ਆ। ਪਰ ਉਹ ਆਪਣੇ ਆਪ ਨੂੰ ਸਭ ਤੋਂ ਵੱਡਾ ਧੋਖਾ ਦੇ ਰਹੇ ਹੁੰਦੇ ਹੈਗੇ ਆ। ਬਿਕੋਜ਼ ਵੈਨ ਆਈ ਚੈੱਕ ਦੇਅਰ ਐਨਰਜੀ, ਪਤਾ ਲੱਗਦਾ ਹੈਗਾ ਦੈਟ ਪ੍ਰੋਬਲਮ ਇਜ਼ ਨੋਟ ਗੋਨ ਅਵੇ, ਇਟਸ ਜਸਟ ਗੋਨ ਟੂ ਸਲੀਪ। ਐਂਡ ਵਾਲਸ ਇਸ ਸਲੀਪ ਇਜ਼ ਗਰੋਇੰਗ, ਉਹ ਪ੍ਰੋਬਲਮ ਵੱਧਦੀ ਰਹਿੰਦੀ ਹੈਗੀ। ਉਹ ਸਿਰਫ ਥੋੜ੍ਹੀ ਦੇਰ ਦੇ ਲਈ ਸੌਂ ਜਾਂਦੀ ਹੈ, ਰੈਸਟ ਕਰਦੀ ਆ, ਪਰ ਇਹਦਾ ਮਤਲਬ ਕਿ ਇਜ਼ ਗੈਦਰਿੰਗ ਅਪ ਹਿਸ ਐਨਰਜੀ। ਜਦੋਂ ਇਨਸਾਨ ਸੌਂਦਾ ਹੈ ਅਸੀਂ ਆਪਣੀ ਐਨਰਜੀ ਅਸੀਂ ਗੈਦਰ ਅਪ ਕਰਦੇ ਹਾਂ, ਆਪਣੀ ਗੈਦਰ ਅਪ ਆ ਸਟਰੈਂਥ। ਉੱਦਾਂ ਹੀ ਜਿਹੜੀ ਉਹ ਨੈਗੇਟਿਵ ਐਨਰਜੀ ਹੈਗੀ ਆ, ਵਾਲ ਇਸ ਰੈਸਟਿੰਗ ਇਜ਼ ਗੈਦਰਿੰਗ ਅਪ ਹਿਸ ਸਟਰੈਂਥ, ਉਹ ਆਪਣੀ ਸਟਰੈਂਥ ਨੂੰ ਹੋਰ ਜ਼ਿਆਦਾ ਸਮੇਟ ਰਹੀ ਆ, ਆਪਣੇ ਆਪ ਨੂੰ ਸਟਰੋਂਗ ਬਣਾ ਰਹੀ ਆ। ਅਤੇ ਜਦੋਂ ਉਹ ਪ੍ਰੋਬਲਮ ਉੱਠ ਗਈ ਫਿਰ ਉਹਨੇ ਇਸ ਤਰੀਕੇ ਨਾਲ ਵਾਰ ਕਰਨਾ ਹੈਗਾ ਕਿ ਸਭ ਕੁਝ ਬਿਖਰ ਜਾਊਗਾ। ਸੋ ਜੇ ਤੁਸੀਂ ਚਾਹੁੰਦੇ ਹੈਗੇ ਆ ਕਿ ਤੁਹਾਡੇ ਘਰ ਪਰਿਵਾਰ ਦੇ ਵਿੱਚ ਸਾਰਾ ਕੁਝ ਨਾ ਬਿਖਰੇ ਜਾਂ ਉਹ ਨੈਗੇਟਿਵ ਐਨਰਜੀ ਤੁਹਾਨੂੰ ਲਾਈਫ ਨੂੰ ਤਬਾਹ ਨਾ ਕਰੇ, ਫਿਰ ਬਹੁਤ ਇੰਪੋਰਟੈਂਟ ਆ ਕਿ ਤੁਸੀਂ ਰਾਈਟ ਟਾਈਮ 'ਤੇ ਰਾਈਟ ਸਟੈਪ ਲੈ ਲਓ। ਜਦੋਂ ਤੁਸੀਂ ਆਪਣੀ ਲਾਈਫ ਦੇ ਵਿੱਚ ਰਾਈਟ ਟਾਈਮ 'ਤੇ ਰਾਈਟ ਸਟੈਪ ਲਓਗੇ, ਤੁਸੀਂ ਉਸ ਨੈਗੇਟਿਵਿਟੀ ਨੂੰ ਰੋਕ ਸਕਦੇ ਹੈਗੇ ਆ। ਪਰ ਇਫ ਯੂ ਲੀਵ ਇਟ ਟੂ ਲੇਟ, ਫਿਰ ਉਸ ਬੰਦਿਸ਼ ਤੋਂ ਪਿੱਛਾ ਛੁਡਾਉਣਾ ਬਹੁਤ ਮੁਸ਼ਕਿਲ ਹੋ ਸਕਦਾ, ਬਹੁਤ ਔਖਾ ਹੋ ਸਕਦਾ ਹੈਗਾ ਆ। ਸੋ ਡੋਂਟ ਟੈਂਪਟ ਫੇਟ। ਇਹ ਤੁਹਾਡੀ ਜ਼ਿੰਦਗੀ ਆ, ਇਹਦੇ ਨਾਲ ਖਿਲਵਾੜ ਨਾ ਕਰੋ। ਇਹ 'ਚ ਤੁਸੀਂ ਰਿਸਕ ਲਓਗੇ, ਤੁਸੀਂ ਹੀ ਫਸਾਂਗੇ। ਸੋ ਰਿਸਕ ਲੈਣ ਦਾ ਕੀ ਫਾਇਦਾ? you're only going to lose and the only person who is going to be the loser is you. So why is the point of this? ਆਪਣੀ ਲਾਈਫ ਨੂੰ ਹੋਰ ਨੈਗੇਟਿਵ ਨਾ ਬਣਾਓ। ਜਿਸ ਵੇਲੇ ਤੁਹਾਨੂੰ ਥੋੜ੍ਹਾ ਬਹੁਤ ਵੀ ਅਹਿਸਾਸ ਹੁੰਦਾ ਆ ਕਿ ਕੋਈ ਨੈਗੇਟਿਵ ਐਨਰਜੀ ਹੈਗੀ ਆ ਜਾਂ ਕੋਈ ਪ੍ਰੋਬਲਮ ਹੈਗੀ ਆ ਜਾਂ ਕਿਸੇ ਨਾ ਕਿਸੇ ਕਿਸਮ ਦੀ ਕੋਈ ਮੁਸ਼ਕਿਲ ਹੈਗੀ ਆ, ਉਸੇ ਵੇਲੇ ਸਹੀ ਸਟੈਪ ਲੈਣ ਦੀ ਕੋਸ਼ਿਸ਼ ਕਰੋ। ਪਰ ਜਦ ਤੱਕ ਤੁਸੀਂ ਆਪਣੇ ਵੱਲੋਂ ਸਹੀ ਪੋਜ਼ੀਟਿਵ ਸਟੈਪ ਨਹੀਂ ਲੈਂਦੇ ਹੈਗੇ, ਜਦ ਤੱਕ ਤੁਸੀਂ ਆਪਣੇ ਵੱਲੋਂ ਸਹੀ ਕੋਸ਼ਿਸ਼ ਨਹੀਂ ਕਰਦੇ ਹੈਗੇ, ਉਦੋਂ ਤੱਕ ਤੁਹਾਡੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਨਹੀਂ ਆ ਸਕਦੀ ਹੈਗੀ ਜਿਹੜੀ ਆਉਣੀ ਚਾਹੀਦੀ ਹੈਗੀ ਆ। ਜੇ ਤੁਸੀਂ ਆਪਣੀ ਲਾਈਫ ਨੂੰ ਪੋਜ਼ੀਟਿਵ ਬਣਾਉਣਾ ਚਾਹੁੰਦੇ ਆ ਜਾਂ ਸਟਰੋਂਗ ਬਣਾਉਣਾ ਚਾਹੁੰਦੇ ਹੈਗੇ ਆ, ਤੁਸੀਂ ਬਣਾ ਸਕਦੇ ਆ। ਬਸ ਆਪਣੇ ਵੱਲੋਂ ਤੁਸੀਂ ਸਹੀ ਮਿਹਨਤ ਕਰੋ, ਸਹੀ ਕੋਸ਼ਿਸ਼ ਕਰੋ ਕਿ ਜਿਹਦੇ ਨਾਲ ਤੁਸੀਂ ਆਪਣੀ ਲਾਈਫ ਨੂੰ ਪੋਜ਼ੀਟਿਵ ਬਣਾ ਸਕਦੇ ਆ। ਜਦ ਤੱਕ ਤੁਸੀਂ ਆਪਣੇ ਵੱਲੋਂ ਸੱਚੀ ਇਮਾਨਦਾਰ ਕੋਸ਼ਿਸ਼ ਨਹੀਂ ਕਰਦੇ ਹੈਗੇ ਜਾਂ ਸਹੀ ਮਿਹਨਤ ਨਹੀਂ ਕਰਦੇ ਹੈਗੇ, ਉਦੋਂ ਤੱਕ ਕੁਝ ਨਹੀਂ ਹੋ ਸਕਦਾ ਹੈਗਾ। ਜੇ ਤੁਸੀਂ ਰੀਅਲਾਈਜ਼ ਕਰਦੇ ਆ, ਨੋਟਿਸ ਕਰਦੇ ਕਿ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਹੈਗੀ ਹੈ, get it checked out. Let me check your energy for you. ਜੇ ਤੁਸੀਂ ਮੇਰੇ ਕੋਲ ਆਉਂਦੇ ਆ ਹੈਲਪ ਦੇ ਲਈ, ਮਦਦ ਦੇ ਲਈ, the way that I will do is ਮੈਂ ਤੁਹਾਨੂੰ ਕਹੂੰਗੀ ਕਿ ਮੈਂ ਤੁਹਾਡੀ ਪਹਿਲਾਂ ਸਾਈਕਿਕ ਰੀਡਿੰਗ ਕਰੂੰਗੀ। ਤੁਹਾਡੀ ਸਾਈਕਿਕ ਰੀਡਿੰਗ ਕਰਕੇ, ਤੁਹਾਡੀ ਇਨ ਡੈਪਥ ਐਨਰਜੀ ਚੈੱਕ ਕਰਕੇ ਫਿਰ ਮੈਂ ਤੁਹਾਨੂੰ ਦੱਸ ਸਕੂੰਗੀ ਕਿ ਤੁਹਾਡੇ ਲਈ ਸਭ ਤੋਂ ਪੋਜ਼ੀਟਿਵ ਸਟੈਪ ਕੀ ਆ। then you can take the right steps and move forward in the right direction. ਪਰ ਜੇ ਤੁਸੀਂ ਆਪਣੇ ਵੱਲੋਂ ਰਾਈਟ ਟਾਈਮ 'ਤੇ ਰਾਈਟ ਸਟੈਪ ਨਹੀਂ ਲੈਂਦੇ ਹੈਗੇ and then you leave it too late, ਤਾਂ ਫਿਰ ਤੁਸੀਂ ਕਹੋ ਕਿ ਆਰਤੀ ਜੀ ਹੁਣ ਕੁਝ ਸਹੀ ਹੋ ਜਾਵੇ ਜਾਂ ਹੁਣ ਕੁਝ ਪੋਜ਼ੀਟਿਵ ਬਣ ਜਾਵੇ। It doesn't happen overnight. ਇਹ ਚੀਜ਼ਾਂ ਨੂੰ ਡਿਲੇ ਨਹੀਂ ਕਰਨਾ ਚਾਹੀਦਾ ਹੈਗਾ। Really important. Recently ਮੈਂ ਕਿਸੇ ਦੇ ਘਰ ਗਈ ਸੀਗੀ for an emergency paranormal investigation. Emergency ਦੇ ਵਿੱਚ ਉਹਨਾਂ ਨੇ ਬੁਲਾਇਆ ਸੀਗਾ। ਹਾਲਾਂਕਿ ਰਫਲੀ ਮਹੀਨਾ ਕੁ ਪਹਿਲਾਂ ਮੈਂ ਉਹਨਾਂ ਦੀ ਰੀਡਿੰਗ ਕੀਤੀ ਸੀਗੀ। It's only been about ਮਸਾਂ ਹੀ 4 ਵੀਕਾਂ ਮਸਾਂ ਹੀ ਹੋਈਆਂ ਉਹਨਾਂ ਦੀ ਰੀਡਿੰਗ ਕੀਤੇ ਨੂੰ। ਪਰ ਜਿਸ ਵੇਲੇ ਉਹਨਾਂ ਨੇ ਮੈਨੂੰ ਕੰਟੈਕਟ ਕੀਤਾ, ਮੈਨੂੰ ਕਹਿੰਦੇ ਕਿ ਆਰਤੀ ਜੀ ਐਮਰਜੈਂਸੀ ਆ, ਪਲੀਜ਼ ਜਦ ਨਾ ਕਿੱਦਾਂ ਕਰਕੇ ਹੁਣੀ ਆ ਜਾਓ, ਬਹੁਤ ਜ਼ਿਆਦਾ ਪ੍ਰੋਬਲਮ ਵੱਧ ਗਈ ਆ। ਅਤੇ ਇਹਨਾਂ ਨੂੰ ਮਹੀਨਾ ਪਹਿਲਾਂ ਹੀ ਦੱਸਿਆ ਗਿਆ ਸੀਗਾ ਕਿ ਕੁਝ ਸਿੰਪਲ ਸਟੈਪ ਲੈਣ ਦੇ ਲਈ। ਐਂਡ ਯੂ've guessed it, ਇਹਨਾਂ ਨੇ ਬੋਦਰ ਹੀ ਨਹੀਂ ਕੀਤਾ ਸਿੰਪਲ ਸਟੈਪ ਲੈਣ ਨੂੰ ਵੀ। ਸਿੰਪਲ ਸਟੈਪ ਵੀ ਕੋਈ ਇੰਨਾ ਔਖਾ ਨਹੀਂ ਸੀਗਾ। It wasn't something that would cost them the world. It was something that would cost them maybe about 2 minutes. ਅਤੇ ਉਹਨਾਂ ਕੋਲ 2 ਮਿੰਟ ਵੀ ਨਹੀਂ ਸੀਗੇ। 2 ਮਿੰਟ ਨਹੀਂ ਉਹਨਾਂ ਦੇ ਕੋਲ ਸੀਗੇ ਉਹ ਉਪਾਅ ਕਰਨ ਦੇ ਲਈ। ਸਿੰਪਲ ਜਿਹਾ ਉਪਾਅ ਉਹਨਾਂ ਨੂੰ ਇੱਕ ਪਾਠ ਦਿੱਤਾ ਸੀਗਾ ਕਰਨ ਨੂੰ, ਉਹਨਾਂ ਨੇ ਉਹੀ ਨਹੀਂ ਕੀਤਾ। ਜੇ ਉਹ ਕਰ ਲੈਂਦੇ, ਉਹਨਾਂ ਨੇ ਇੰਨੀ ਵੱਡੀ ਮੁਸੀਬਤ ਦੇ ਵਿੱਚ ਨਹੀਂ ਫਸਣਾ ਸੀਗਾ। ਫਿਰ ਵੀ they didn't take the right step at the right time. Instead ਜਦੋਂ ਇੱਕਦਮ ਪ੍ਰੋਬਲਮ ਹੱਥੋਂ ਬਾਹਰ ਨਿਕਲ ਗਈ ਅਤੇ ਉਹ ਕੰਟਰੋਲ ਨਹੀਂ ਕਰ ਸਕੇ, ਫਿਰ ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਕਿ ਆਰਤੀ ਜੀ ਪਲੀਜ਼ ਆ ਕੇ ਹੈਲਪ ਕਰ ਦਿਓ। ਜਿਸ ਵੇਲੇ ਮੈਂ ਉਹਨਾਂ ਦੇ ਘਰ ਗਈ, ਉਹਨਾਂ ਦੇ ਘਰ ਦੀ ਐਨਰਜੀ ਵਾਜ਼ ਵੈਰੀ ਵੈਰੀ ਨੈਗੇਟਿਵ, ਵੈਰੀ ਡੈਂਸ, ਵੈਰੀ ਨੈਗੇਟਿਵ। ਸੋ ਆਪਣੀ ਲਾਈਫ ਨੂੰ ਇੱਦਾਂ ਖਰਾਬ ਨਾ ਕਰੋ, ਇੱਦਾਂ ਬਰਬਾਦ ਨਾ ਹੋਣ ਦਿਓ। ਜੇ ਤੁਹਾਡੀ ਲਾਈਫ ਦੇ ਵਿੱਚ ਕੋਈ ਨੈਗੇਟਿਵਿਟੀ ਹੈਗੀ ਆ, ਕੋਈ ਪ੍ਰੋਬਲਮ ਹੈਗੀ ਆ, ਟਰਾਈ ਟੂ ਫਾਈਂਡ ਅ ਸੋਲਿਊਸ਼ਨ ਫॉर ਇਟ ਸੂਨਰ ਰਾਦਰ ਦੈਨ ਲੇਟਰ। ਤੁਸੀਂ ਕਿਸੇ ਵੀ ਚੀਜ਼ ਨੂੰ ਜਿੰਨਾ ਜ਼ਿਆਦਾ ਡਿਲੇ ਕਰਾਂਗੇ, ਉਹ ਪ੍ਰੋਬਲਮ ਨੇ ਉਹਨਾਂ ਵੱਧ ਹੀ ਜਾਣਾ ਹੈਗਾ ਆ।
ਜੇ ਤੁਸੀਂ ਚਾਹੁੰਦੇ ਹੈਗੇ ਕਿ ਤੁਹਾਡੀ ਘਰ ਪਰਿਵਾਰ ਦੇ ਵਿੱਚ ਕੋਈ ਪ੍ਰੋਬਲਮ ਨਾ ਵਧੇ ਜਾਂ ਕੋਈ ਪ੍ਰੋਬਲਮ ਜ਼ਿਆਦਾ ਸਟਰੋਂਗ ਨਾ ਹੋਵੇ, ਦੈਨ ਟੇਕ ਦ ਰਾਈਟ ਸਟੈਪ ਐਟ ਦ ਰਾਈਟ ਟਾਈਮ। ਜਦ ਤੱਕ ਤੁਸੀਂ ਆਪਣੇ ਵੱਲੋਂ ਸਹੀ ਮਿਹਨਤ ਨਹੀਂ ਕਰਦੇ ਹੈਗੇ, ਸਹੀ ਕੋਸ਼ਿਸ਼ ਨਹੀਂ ਕਰਦੇ ਹੈਗੇ, ਤੁਹਾਡੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਨਹੀਂ ਆ ਸਕਦੀ ਹੈਗੀ ਜਿਹੜੀ ਆਉਣੀ ਚਾਹੀਦੀ ਆ। ਜੇ ਤੁਹਾਨੂੰ ਇੱਦਾਂ ਲੱਗਦਾ ਹੈਗਾ ਕਿ ਹਾਂ ਡਾਕਟਰ ਆਰਤੀ ਸ਼ਾਇਦ ਮੇਰੀ ਹੈਲਪ ਕਰ ਸਕਦੀ ਆ, ਮਦਦ ਕਰ ਸਕਦੀ ਆ, ਗੈਟ ਇਨ ਟੱਚ ਵਿਦ ਮੀ, ਲੈਟ ਮੀ ਨੋ ਐਗਜ਼ੈਕਟਲੀ ਵਾਟ ਇਟ ਇਜ਼ ਦੈਟ ਯੂ ਵਾਂਟ ਹੈਲਪ ਵਿਦ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ। I'll do my absolute best to help you in every way that I can, ਪਰ ਰਾਈਟ ਟਾਈਮ ਤੇ ਰਾਈਟ ਸਟੈਪ ਲੈ ਲਓ। ਜਿੱਦਾਂ ਕਿ ਇਹ ਫੈਮਿਲੀ ਜਿਹਨਾਂ ਦੀ ਮੈਂ ਹੈਲਪ ਕਰਨ ਗਈ ਸੀਗੀ, there are certain things which I could help them with, ਮੈਂ ਉਹਨਾਂ ਨੂੰ ਕਹਿਤਾ ਕਿ ਇਸ ਚੀਜ਼ ਵਿੱਚ ਹੈਲਪ ਹੋ ਸਕਦੀ ਆ, ਪਰ ਅਨਫੋਰਚੁਨੇਟਲੀ ਕੁਛ ਇੱਦਾਂ ਦੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੁਣ ਚੇਂਜਸ ਆ ਗਈਆਂ ਹੈਗੀਆਂ ਕਿ ਜਿਹੜੀਆਂ ਪਰਮਾਨੈਂਟ ਹੀ ਰਹਿਣਗੀਆਂ। ਉਹਨਾਂ ਨੂੰ ਚੇਂਜ ਕਰਨਾ ਜਾਂ ਰਿਮੂਵ ਕਰਨਾ ਪੋਸੀਬਲ ਹੀ ਨਹੀਂ ਹੋਣਾ ਹੈਗਾ, ਕਿਉਂਕਿ it's just something that's become so strong now, ਐਸ ਲਾਈਫ ਟਾਈਮ ਦੇ ਵਿੱਚ ਉਸ ਪ੍ਰੋਬਲਮ ਨੂੰ ਹਟਾਉਣਾ 100% ਕਲੀਅਰ ਕਰਨਾ, 100% ਹਟਾਉਣਾ ਪੋਸੀਬਲ ਨਹੀਂ ਹੋਣਾ ਹੈਗਾ। ਐਂਡ ਆਈ ਟੋਲਡ them that। ਸੋ ਕਿੰਨੀ ਵਾਰੀ ਇੱਦਾਂ ਹੁੰਦਾ ਹੈਗਾ ਕਿ ਤੁਹਾਨੂੰ ਇੱਦਾਂ ਲੱਗਦਾ ਹੈ ਕਿ you've got time, but when I do your reading and I tell you you haven't got time, I'm not joking। ਤੁਸੀਂ ਉਸ ਗੱਲ ਨੂੰ ਤੁਸੀਂ ਸੀਰੀਅਸਲੀ ਲਓ। I'm not messing around when I tell you that there's very less time। ਜੇ ਮੈਨੂੰ ਤੁਹਾਡੀ ਰੀਡਿੰਗ ਦੇ ਵਿੱਚ ਨਜ਼ਰ ਆਉਂਦਾ ਹੈਗਾ ਕਿ ਤੁਹਾਡੇ ਕੋਲ ਬਹੁਤ ਘੱਟ ਟਾਈਮ ਹੈਗਾ ਆ ਜਾਂ ਤੁਹਾਡੇ ਕੋਲ ਟਾਈਮ ਬਿਲਕੁਲ ਨਹੀਂ ਹੈਗਾ, ਇਸ ਚੀਜ਼ ਨੂੰ ਤੁਸੀਂ ਲਾਈਟਲੀ ਨਾ ਲਓ। ਜਦੋਂ ਮੈਂ ਰੀਡਿੰਗ ਵਿੱਚ ਚੈੱਕ ਕਰਕੇ ਤੁਹਾਨੂੰ ਦੱਸਦੀ ਹਾਂ ਜਾਂ ਤੁਹਾਨੂੰ ਕਹਿੰਦੀ ਹਾਂ, ਮੈਂ ਕਿਸੇ ਰੀਜ਼ਨ ਦੇ ਲਈ ਕਹਿੰਦੀ ਹਾਂ ਤਾਂ ਕਿ ਤੁਹਾਡੀ ਜ਼ਿੰਦਗੀ 'ਚ ਸੁਧਾਰ ਆ ਜਾਵੇ। ਬਾਕੀ ਇੰਨੀ ਗੱਲ ਜ਼ਰੂਰ ਤੁਸੀਂ ਯਾਦ ਰੱਖਣੀ ਹੈਗੀ ਆ, we always hope for the best but we prepare for the worst। ਬਹੁਤ ਇੰਪੋਰਟੈਂਟ ਹੈ ਇਸ ਚੀਜ਼ ਨੂੰ ਅੰਡਰਸਟੈਂਡ ਕਰਨਾ। ਮੇਰੀ ਤਾਂ ਇਹੀ ਵਿਸ਼ ਹੈਗੀ ਹੈ ਕਿ ਤੁਹਾਡੇ ਸਾਰਿਆਂ ਦੇ ਕੰਮ 100% ਸਕਸੈਸਫੁਲ ਹੋਣ, ਪੂਰੇ ਹੋਣ, ਤੁਹਾਡੀ ਲਾਈਫ ਦੇ ਵਿੱਚ ਰਾਈਟ ਐਨਰਜੀ ਆਵੇ, ਪਰ ਇਸ ਚੀਜ਼ ਦੀ ਕੋਈ ਗਾਰੰਟੀ ਨਹੀਂ ਹੈਗੀ। ਐਂਡ ਆਈ'll ਟੈਲ ਯੂ ਵਾਈ। ਕਿਉਂਕਿ ਮੈਨੂੰ ਨਹੀਂ ਪਤਾ ਕਿ ਤੁਸੀਂ ਆਪਣੇ ਵੱਲੋਂ ਬੋਦਰ ਕਰਾਂਗੇ ਕਿ ਨਹੀਂ। ਮੈਂ ਆਪਣੀ ਤਾਂ ਗਾਰੰਟੀ ਲੈ ਸਕਦੀ ਹਾਂ ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਫਰੋਮ ਮਾਈ ਸਾਈਡ ਆਈ ਵੋਂਟ ਲੀਵ ਐਨੀ ਸਟੋਨ ਅਨਟਰਨਡ, ਪਰ ਮੈਨੂੰ ਇਹ ਨਹੀਂ ਪਤਾ ਕਿ ਤੁਸੀਂ ਆਪਣੇ ਵੱਲੋਂ ਮਿਹਨਤ ਕਰਾਂਗੇ ਨਹੀਂ। ਕਿੰਨੀ ਵਾਰੀ ਲੋਕ ਆਲਸੀ ਹੋ ਜਾਂਦੇ ਹੈਗੇ ਕਿ ਉਹ ਆਰਤੀ ਜੀ ਸਾਨੂੰ ਸਵੇਰ ਨੂੰ ਉੱਠ ਕੇ ਪਾਠ ਕਰਨਾ ਪਊਗਾ, ਰੀਅਲੀ ਡੂ ਵੀ ਹੈਵ ਟੂ ਲਿਸਨ ਟੂ ਦਿਸ ਐਵਰੀ ਡੇ। ਲਾਈਕ ਕਈ ਲੋਕ ਤਾਂ ਇੰਨੇ ਲੇਜ਼ੀ ਹੋ ਜਾਂਦੇ ਕਿ ਇੱਦਾਂ ਵੀ ਨਹੀਂ ਕਿ ਉਹਨਾਂ ਨੂੰ ਪਾਠ ਬੋਲ ਕੇ ਕਹਿਣਾ ਪੈਂਦਾ ਹੈਗਾ, ਈਵਨ ਟੂ ਲਿਸਨ ਟੂ ਇਟ ਔਨ ਦ MP3 player becomes a chore। Like really do we have to listen to this every single day? So the answer is yes। ਕਿਉਂਕਿ ਤੁਸੀਂ ਆਪਣੀ ਐਨਰਜੀ ਚੇਂਜ ਕਰਨੀ ਆ, ਤੁਹਾਨੂੰ ਖੁਦ ਉਹਦੇ ਲਈ ਕਰਮ ਕਰਨੇ ਪਊਗੇ। ਜਦੋਂ ਤੁਸੀਂ ਸਹੀ ਕਰਮ ਕਰਾਂਗੇ ਤੁਹਾਡੀ ਕਿਸਮਤ ਦੇ ਵਿੱਚ ਆਪਣੇ ਆਪ ਬਦਲਾਵ ਆ ਜਾਣਾ ਹੈਗਾ ਆ, ਪਰ ਜੇ ਤੁਸੀਂ ਸਹੀ ਕਰਮ ਨਹੀਂ ਕਰਾਂਗੇ ਤਾਂ ਤੁਹਾਡੀ ਕਿਸਮਤ ਦੇ ਵਿੱਚ ਉਹ ਬਦਲਾਵ ਕਿੱਦਾਂ ਆਊਗਾ? so it's not something that's going to happen automatically। ਤੁਹਾਨੂੰ ਇਹ ਮਿਹਨਤ ਕਰਨੀ ਪਊਗੀ, ਕੋਸ਼ਿਸ਼ ਕਰਨੀ ਪਊਗੀ, ਫਿਰ ਹੀ ਕਿਤੇ ਆ ਕੇ ਕੁਝ ਬਣ ਸਕਦਾ ਹੈ, ਕੁਝ ਹੋ ਸਕਦਾ ਆ। ਪਰ ਇਫ ਯੂ ਡੋਂਟ ਬੋਦਰ, ਇਫ ਯੂ ਡੋਂਟ ਟਰਾਈ, ਫਿਰ ਤੁਹਾਡੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਕਦੇ ਵੀ ਨਹੀਂ ਆ ਸਕਦੀ ਹੈਗੀ ਜਿਹੜੀ ਆਉਣੀ ਚਾਹੀਦੀ ਹੈਗੀ ਆ। ਐਟ ਦੀ ਐਂਡ ਆਫ ਦ ਡੇ ਮੇਰੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਹੈਗੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਕਰਾਂ, ਹੈਲਪ ਕਰਾਂ। ਐਂਡ ਆਈ ਡੂ ਵਾਂਟ ਟੂ ਹੈਲਪ ਯੂ ਐਜ਼ ਵੈਲ, ਬਟ ਆਈ ਕੈਨ ਓਨਲੀ ਹੈਲਪ ਯੂ ਇਫ ਯੂ ਕਮਿਊਨੀਕੇਟ ਵਿਦ ਮੀ। ਜਦ ਤੱਕ ਤੁਸੀਂ ਮੈਨੂੰ ਕਹਿੰਦੇ ਨਹੀਂ ਜਾਂ ਮੈਨੂੰ ਦੱਸਦੇ ਨਹੀਂ ਹੈਗੇ ਕਿ ਆਰਤੀ ਜੀ ਆਹ ਉਲਝਣ ਆ ਜਾਂ ਆਹ ਪ੍ਰੋਬਲਮ ਆ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ। ਇਟਸ ਯੋਰ ਲਾਈਫ, ਯੋਰ ਐਨਰਜੀ ਐਂਡ ਇਟਸ ਅਪ ਟੂ ਯੂ ਟੂ ਮੇਕ ਇਟ ਪੋਜ਼ਿਟਿਵ। ਜੇ ਤੁਸੀਂ ਆਪਣੇ ਵੱਲੋਂ ਬੋਦਰ ਨਹੀਂ ਕਰਾਂਗੇ, ਟਰਾਈ ਨਹੀਂ ਕਰਾਂਗੇ, ਤੁਹਾਡੀ ਲਾਈਫ ਦੇ ਵਿੱਚ ਉਹ ਰਾਈਟ ਐਨਰਜੀ ਕਦੇ ਵੀ ਨਹੀਂ ਆ ਸਕਦੀ ਹੈਗੀ ਜਿਹੜੀ ਆਉਣੀ ਚਾਹੀਦੀ ਹੈਗੀ ਆ। ਐਟ ਦੀ ਐਂਡ ਆਫ ਦ ਡੇ ਆਈ ਕੈਨ ਓਨਲੀ ਹੈਲਪ ਯੂ ਸੋ ਮਚ। ਯਾਦ ਰੱਖਣਾ ਕਿ ਜੇ ਤੁਸੀਂ ਅੱਜ ਦੇ ਲਾਈਵ ਇੰਟਰੈਕਟਿਵ ਸ਼ੋਅ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ, ਦੈਨ ਡੈਫੀਨਿਟਲੀ ਗਿਵ ਮੀ ਅ ਕਾਲ। ਦ 090 ਨੰਬਰ ਐਟ ਦ ਬਾਟਮ ਆਫ ਦ ਸਕਰੀਨ, ਜਿਹੜਾ 090 ਨੰਬਰ ਹੈਗਾ ਹੈ, ਜੇ ਤੁਸੀਂ ਇਸ ਨੰਬਰ ਦੇ ਜ਼ਰੀਏ ਮੈਨੂੰ ਕੰਟੈਕਟ ਕਰਾਂਗੇ, ਤੁਹਾਡੀ ਕੋਲ ਲਾਈਵ ਕੋਲ ਡਾਇਰੈਕਟ ਲਾਈਵ ਸਟੂਡੀਓ ਦੇ ਵਿੱਚ ਆ ਜੂਗੀ ਐਂਡ ਆਈ ਵਿਲ ਬੀ ਏਬਲ ਟੂ ਹੈਲਪ ਯੂ ਸਟ੍ਰੇਟ ਅਵੇ। ਜੇ ਕਿਸੇ ਵੀ ਰੀਜ਼ਨ ਦੇ ਲਈ ਤੁਸੀਂ ਮੇਰੇ ਨਾਲ ਆਫ ਏਅਰ ਗੱਲ ਕਰਨਾ ਚਾਹੁੰਦੇ ਆ ਜਾਂ ਮੈਨੂੰ ਪਰਸਨਲੀ ਆ ਕੇ ਮਿਲਣਾ ਚਾਹੁੰਦੇ ਹੈਗੇ ਆ, ਉਹਦੇ ਲਈ ਆ 0203 ਨੰਬਰ ਹੈਗਾ ਆ। ਇਸ ਨੰਬਰ ਦੇ ਜ਼ਰੀਏ ਮੈਨੂੰ ਕੰਟੈਕਟ ਕਰ ਸਕਦੇ ਹੈਗੇ ਆ ਤੇ ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਜਾਂ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਆਈ ਵਿਲ ਡੂ ਮਾਈ ਐਬਸੋਲੂਟ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਪੋਸੀਬਲ। ਬਾਕੀ ਸਭ ਤੋਂ ਇੰਪੋਰਟੈਂਟ ਚੀਜ਼, ਕਿੰਨੀ ਵਾਰੀ ਮੇਰੇ ਕੋਲ ਇੱਦਾਂ ਦੇ ਕੇਸ ਆਉਂਦੇ ਹੈਗੇ ਕਿ ਜਿੱਥੇ ਬਹੁਤ ਲੋਕ ਮੈਨੂੰ ਕਹਿੰਦੇ ਕਿ ਆਰਤੀ ਜੀ ਅਸੀਂ ਨੈਗੇਟਿਵ ਐਨਰਜੀ ਦਾ ਸ਼ਿਕਾਰ ਬਹੁਤ ਜ਼ਿਆਦਾ ਹੋ ਜਾਂਦੇ ਹੈਗੇ ਆ, ਤੇ ਉਹ ਵੀ ਕੋਈ ਬਹੁਤ ਜ਼ਿਆਦਾ ਸਟਰੋਂਗ ਨੈਗੇਟਿਵ ਐਨਰਜੀ ਨਹੀਂ, ਪਰ ਲਾਈਟ ਨੈਗੇਟਿਵ ਐਨਰਜੀ, ਜਿੱਦਾਂ ਕਿ ਕਈ ਵਾਰੀ ਨਜ਼ਰ ਲੱਗ ਜਾਂਦੀ ਹੈਗੀ ਆ, ਛੋਟੀਆਂ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਉਹਨਾਂ ਦੇ ਕੰਮ ਦੇ ਵਿੱਚ। ਉਹ ਰੀਅਲਾਈਜ਼ ਕਰਦੇ ਹੈਗੇ ਕਿ ਉਹ ਕੋਈ ਕੰਮ ਕਰਨਾ ਚਾਹੁੰਦੇ ਹੈਗੇ ਤਾਂ ਉਹਨਾਂ ਦਾ ਕੰਮ ਉਹ ਸਹੀ ਤਰੀਕੇ ਨਾਲ ਪੂਰਾ ਨਹੀਂ ਹੁੰਦਾ ਹੈਗਾ। ਅਤੇ ਕਈ ਵਾਰੀ ਉਹ ਇਨਸਾਨਾਂ ਨੂੰ ਇਹ ਵੀ ਪਤਾ ਹੁੰਦਾ ਹੈਗਾ ਕਿ ਸਾਡੇ 'ਤੇ ਨਜ਼ਰ ਕੌਣ ਲਗਾਉਂਦਾ ਆ,
ਕਿਹੜੇ ਲੋਕ ਆ who get a bit jealous or a bit envious ਕਿ ਉਹ ਇਹ ਪਰਸਨ ਜੌਬ 'ਤੇ ਕਿਉਂ ਜਾ ਰਿਹਾ ਹੈਗਾ ਆ, ਇਹ ਪਰਸਨ ਸਕਸੈਸਫੁਲ ਕਿਉਂ ਹੋ ਰਿਹਾ ਹੈਗਾ ਆ, ਉਹ ਇਹ ਪਰਸਨ ਇੰਨਾ ਮਿਹਨਤੀ ਕਿਉਂ ਆ, ਇਹਨਾਂ ਉਹਦੇ ਕੋਲ ਇੰਨੀ ਤਾਕਤ ਕਿੱਥੋਂ ਆਉਂਦੀ ਹੈ, ਇੰਨੀ ਹਿੰਮਤ ਕਿੱਥੋਂ ਆਉਂਦੀ ਹੈਗੀ ਆ। so you get a lot of jealous people like that in the world. How do you deal with them? What do you do? ਦੇਖੋ ਸਭ ਤੋਂ ਪਹਿਲੀ ਚੀਜ਼ ਤਾਂ ਇਹ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ if you are a victim of negative energy of that sort, ਕਿ ਜਿਹਨੂੰ ਅਸੀਂ ਕਹਿੰਦੇ ਬਹੁਤ ਲੋ ਕਿਸਮ ਦੀ ਨੈਗੇਟਿਵ ਐਨਰਜੀ ਹੁੰਦੀ ਹੈ, ਬਹੁਤ ਲਾਈਟ ਕਿਸਮ ਦੀ ਨੈਗੇਟਿਵ ਐਨਰਜੀ ਹੁੰਦੀ ਹੈਗੀ ਆ, ਜੇ ਤੁਹਾਡੀ ਸਪਿਰਿਚੁਅਲਿਟੀ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਕਮਜ਼ੋਰ ਪੈ ਜਾਂਦੀ ਹੈਗੀ ਆ, ਫਿਰ ਉਸ ਨੈਗੇਟਿਵ ਐਨਰਜੀ ਦਾ ਤੁਹਾਡੇ ਉੱਤੇ ਅਸਰ ਹੁੰਦਾ ਹੈਗਾ ਆ। ਸੋ ਸੇ ਫੋਰ ਐਗਜ਼ਾਮਪਲ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਦੇ ਹੈਗੇ, ਤੁਸੀਂ ਦੁਨੀਆ ਨੂੰ ਦੱਸਦਾ, ਸਾਰਿਆਂ ਨੂੰ ਕਹਿਤਾ ਕਿ ਉਹ ਮੇਰੇ ਕੋਲ ਨਵੀਂ ਜੋਬ ਹੈਗੀ ਹੈ, ਨਵਾਂ ਕੰਮ ਸ਼ੁਰੂ ਕੀਤਾ, ਉਹ 'ਚ ਕੋਈ ਨਾ ਕੋਈ ਵਿਘਨ ਆ ਜਾਂਦਾ ਆ। ਜੇ ਤੁਸੀਂ ਆਪਣਾ ਬਿਜ਼ਨਸ ਕਰ ਰਹੇ ਹੁੰਦੇ ਆ ਅਤੇ ਦੂਸਰਿਆਂ ਨੂੰ ਇੱਦਾਂ ਲੱਗਦਾ ਆ ਕਿ ਤੁਹਾਡਾ ਕੰਮ ਬਹੁਤ ਵਧੀਆ ਚੱਲ ਰਿਹਾ, ਬਹੁਤ ਅੱਛਾ ਚੱਲ ਰਿਹਾ, ਪਰ ਓਨਲੀ ਯੂ ਨੋ what you're really going through, ਪਰ ਲੋਕਾਂ ਨੂੰ ਤਾਂ ਇਹੀ ਨਜ਼ਰ ਆਉਂਦਾ ਨਾ ਕਿ ਫਲਾਨਾ ਕਿੰਨਾ ਸਕਸੈਸਫੁਲ ਹੋ ਰਿਹਾ ਆ, ਫਿਰ ਤੁਹਾਡੇ ਕੰਮ 'ਚ ਕੋਈ ਰੁਕਾਵਟ ਆ ਜਾਊਗੀ, ਕੋਈ ਵਿਘਨ ਆ ਜਾਊਗਾ। ਜੇ ਕੋਈ ਦੇਖਦਾ ਹੈ ਕਿ ਇਸ ਬੰਦੇ ਦੀ ਹੈਲਥ ਕਿੰਨੀ ਅੱਛੀ ਹੈਗੀ ਆ, ਹੈਲਥ ਦੇ ਉੱਤੇ ਨਜ਼ਰ ਲਗਾ ਸਕਦੇ ਹੈਗੇ ਆ, ਫਿਰ ਇੱਕਦਮ ਤੁਸੀਂ ਢਿੱਲੇ ਪੈ ਜਾਂਗੇ ਆ, ਤੁਹਾਡੀ ਹੈਲਥ ਦੇ ਵਿੱਚ ਕੋਈ ਨਾ ਕੋਈ ਨੈਗੇਟਿਵਿਟੀ ਆ ਜਾਊਗੀ। ਸੋ ਹਾਊ ਡੂ ਯੂ ਡੀਲ ਵਿਦ ਦਿਸ ਨੈਗੇਟਿਵ ਪੀਪਲ? ਤੁਹਾਨੂੰ ਪਤਾ ਹੈ ਦੂਸਰੇ ਤੁਹਾਡੇ ਵੱਲ ਦੇਖ ਕੇ ਕਈ ਵਾਰੀ ਜੈਲਸੀ ਕਰਦੇ ਹੈਗੇ ਆ, ਜਲਦੇ ਆ, ਇਹ ਜੋ ਵੀ ਉਹਨਾਂ ਦੇ ਮਨ ਦੇ ਵਿੱਚ ਕੋਈ ਨੈਗੇਟਿਵਿਟੀ ਆਉਂਦੀ ਹੈ, ਵਟ ਡੂ ਯੂ ਡੂ? ਸਭ ਤੋਂ ਪਹਿਲੀ ਚੀਜ਼ ਇਹਦੇ ਲਾਈਕ ਬੈਸਟ ਮੈਂ ਤੁਹਾਨੂੰ ਕਹਿ ਸਕਦੀ ਹਾਂ ਕਿ ਜਿਹੜੇ ਇਹਦੇ ਉਪਾਅ ਆ, ਬੈਸਟ ਰੈਮੀਡੀਜ਼ ਇਹਦੇ ਇਹੀ ਹੈਗੀ ਆ। ਸਭ ਤੋਂ ਪਹਿਲੀ ਚੀਜ਼ ਇਹੀ ਆ, ਡੋਂਟ ਫੀਲ ਬੈਡ ਅਬਾਊਟ ਇਟ। ਨੈਚੁਰਲੀ ਮਨ ਦੇ ਵਿੱਚ ਥੋੜ੍ਹਾ ਜਿਹਾ ਗੁੱਸਾ ਤਾਂ ਆਊਗਾ, ਜਾਂ ਤੁਹਾਨੂੰ ਅਪਸੈਟ ਫੀਲ ਕਰਾਂਗੇ ਕਿ ਮੇਰੇ ਮਗਰ ਕਿਉਂ ਪਏ ਹੋਏ ਹੈਗੇ ਆ, ਜਾਂ ਮੇਰੇ ਲਈ ਫਲਾਣੇ ਇੱਦਾਂ ਕਿਉਂ ਸੋਚ ਰਹੇ ਹੈਗੇ ਆ। ਪੁੱਟ ਦੈਟ ਥੋਟ ਅਸਾਈਡ। ਮੈਂ ਇੱਕ ਚੀਜ਼ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ, ਜਦੋਂ ਕੋਈ ਹੋਰ ਆਪਣੀ ਐਨਰਜੀ ਤੁਹਾਡੇ ਵੱਲ ਨੂੰ ਭੇਜਦਾ ਹੈਗਾ ਆ, ਇਸ ਅਪ ਟੂ ਯੂ whether or not you accept it or you don't। ਜੇ ਕੋਈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ, ਜੇ ਕੋਈ ਤੁਹਾਡੇ ਲਈ ਕੋਈ ਗਿਫਟ ਲੈ ਕੇ ਆਇਆ ਆ, ਜੇ ਤੁਸੀਂ ਉਸ ਗਿਫਟ ਨੂੰ ਐਕਸੈਪਟ ਨਹੀਂ ਕਰਦੇ, ਫਿਰ ਉਹ ਗਿਫਟ ਕਿਹਦਾ ਹੋਊਗਾ? ਇਫ ਯੂ ਡਿਨਾਈ ਦੈਟ ਗਿਫਟ, ਤੁਸੀਂ ਉਹਨੂੰ ਰਿਜੈਕਟ ਕਰ ਲਓ, ਡਿਨਾਈ ਕਰ ਦਿਓ, ਤੁਸੀਂ ਕਹੋਗੇ ਗਿਫਟ ਮੈਨੂੰ ਨਹੀਂ ਚਾਹੀਦੀ ਹੈਗੀ, ਫਿਰ ਉਹ ਗਿਫਟ ਕਿਹਦੀ ਹੋਊਗੀ? ਉਸ ਟਾਈਮ 'ਤੇ ਉਹ ਗਿਫਟ ਵਾਪਸ ਉਸ ਇਨਸਾਨ ਦੀ ਹੋਊਗੀ ਕਿ ਜਿਹੜਾ ਤੁਹਾਡੇ ਲਈ ਇਹ ਲੈ ਕੇ ਆਇਆ ਆ। The same way with negative energy, ਜੇ ਕੋਈ ਤੁਹਾਡੇ ਕੋਈ ਨੈਗੇਟਿਵ ਐਨਰਜੀ ਲੈ ਕੇ ਆਉਂਦਾ ਹੈ, ਕੁਛ ਨੈਗੇਟਿਵ ਤੁਹਾਡੇ ਲਈ ਸੋਚਦਾ ਹੈਗਾ, you don't want to accept that energy in your life। ਪਹਿਲੀ ਚੀਜ਼ ਤਾਂ ਇਹ, ਡੋਂਟ ਐਕਸੈਪਟ ਇਟ। ਫਿਰ ਕਦੇ ਵੀ ਆਪਣੇ ਮਨ 'ਚ ਬਾਰ-ਬਾਰ ਇਹ ਰੱਟਾ ਨਹੀਂ ਮਾਰੀ ਜਾਣਾ ਹੈਗਾ ਕਿ ਦੂਸਰੇ ਮੇਰਾ ਬੁਰਾ ਸੋਚਦੇ ਆ ਜਾਂ ਦੂਸਰੇ ਮੇਰਾ ਬੁਰਾ ਕਰਦੇ ਹੈਗੇ ਆ, ਕਿਉਂਕਿ ਜੇ ਤੁਸੀਂ ਇੱਦਾਂ ਬਾਰ-ਬਾਰ ਕਹੀ ਜਾਓਗੇ, you're affirming that negativity and you're turning it into reality, you're giving it power। ਉਹਨੂੰ ਹੋਰ ਸ਼ਕਤੀ ਨਾ ਦਿਓ, ਪਹਿਲੀ ਚੀਜ਼ ਇਹ। ਦੂਸਰੀ ਚੀਜ਼ ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ ਚਾਹੂੰਗੀ ਕਿ ਜਦ ਵੀ ਕੋਈ ਵੀ ਤੁਹਾਡੇ ਲਈ ਕੁਛ ਵੀ ਵਿਸ਼ ਕਰਦਾ ਆ, ਅੱਛਾ ਜਾਂ ਬੁਰਾ ਜਾਂ ਕੁਛ ਵੀ ਆ, ਹਮੇਸ਼ਾ ਤੁਸੀਂ ਪਰਮਾਤਮਾ ਦੇ ਅੱਗੇ ਕਿਸੇ ਦਾ ਬੁਰਾ ਨਹੀਂ ਸੋਚਣਾ, ਤੁਸੀਂ ਕਿਸੇ ਲਈ ਬੁਰਾ ਨਹੀਂ ਕਰਨਾ, ਨਾ ਹੀ ਤੁਸੀਂ ਕਿਸੇ ਦਾ ਬੁਰਾ ਸੋਚਣਾ ਕਦੇ ਵੀ ਲਾਈਫ ਦੇ ਵਿੱਚ। ਰਿਮੈਂਬਰ ਦਿਸ ਇਜ਼ ਸੋ ਇੰਪੋਰਟੈਂਟ। ਜੇ ਕੋਈ ਤੁਹਾਡੇ ਸਾਹਮਣੇ ਦੁਸ਼ਮਣੀ ਵੀ ਕਰਨ ਨੂੰ ਆਉਂਦਾ ਹੈਗਾ ਹੈ ਨਾ, ਤੁਸੀਂ ਨਹੀਂ ਉਹਨਾਂ ਨਾਲ ਦੁਸ਼ਮਣੀ ਕਰਨੀ ਹੈਗੀ, ਕਿ ਤੁਸੀਂ ਕਿਸੇ ਦਾ ਬੁਰਾ ਨਹੀਂ ਕਰਨਾ। ਬਸ ਤੁਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰੋ, ਇਹੀ ਦੁਆ ਕਰੋ, ਇਹੀ ਪ੍ਰੇਅਰ ਕਰੋ ਕਿ ਜੋ ਕੋਈ ਮੇਰੇ ਲਈ ਕੁਝ ਚਾਹੁੰਦਾ ਹੈਗਾ ਆ, ਰੱਬ ਉਹਨਾਂ ਨੂੰ ਉਹ ਤੋਂ 10 ਗੁਣਾ ਜ਼ਿਆਦਾ ਦੇਵੇ। ਫਿਰ ਜੇ ਕੋਈ ਤੁਹਾਡੇ ਲਈ ਕੋਈ ਅੱਛਾ ਚਾਹੁੰਦਾ ਹੈਗਾ ਆ, ਉਹਨਾਂ ਨੂੰ ਉਹ ਤੋਂ ਅੱਛਾ 10 ਗੁਣਾ ਜ਼ਿਆਦਾ ਮਿਲੇ। ਜੇ ਕੋਈ ਤੁਹਾਡੇ ਲਈ ਕੁਝ ਬੁਰਾ ਚਾਹੁੰਦਾ ਹੈਗਾ ਆ, ਨੈਚੁਰਲੀ ਉਹਨਾਂ ਨੂੰ 10 ਗੁਣਾ ਜ਼ਿਆਦਾ ਹੀ ਮਿਲਣਾ ਹੈਗਾ ਆ। ਪਰ ਤੁਸੀਂ ਆਪਣੇ ਮਨ ਦੇ ਵਿੱਚ ਇਹ ਨਹੀਂ ਸੋਚਣਾ ਹੈਗਾ ਕਿ ਇਹਨੇ ਮੇਰਾ ਬੁਰਾ ਕੀਤਾ ਕਿ ਇਹਦਾ ਵੀ ਹੋਵੇ। ਨੋ, ਤੁਸੀਂ ਕਿਸੇ ਲਈ ਕੁਝ ਬੁਰਾ ਨਹੀਂ ਚਾਹਣਾ। ਜੋ ਕੁਝ ਕੋਈ ਵੀ ਤੁਹਾਡੇ ਲਈ ਸੋਚਦਾ ਆ, ਕੋਈ ਵੀ ਤੁਹਾਡੇ ਲਈ ਚਾਹੁੰਦਾ ਹੈ, ਐਨੀਬਡੀ ਇਜ਼ ਮੇਕਿੰਗ ਐਨੀ ਵਿਸ਼ ਫॉर ਯੂ, ਜਾਂ ਉਹਨਾਂ ਦੇ ਮਨ 'ਚ ਤੁਹਾਡੇ ਲਈ ਕੋਈ ਗੱਲ ਆ ਰਹੀ ਹੈਗੀ ਆ, ਚਾਹੇ ਕੋਈ ਪੋਜ਼ੀਟਿਵ ਬਲੈਸਿੰਗ ਤੁਹਾਨੂੰ ਕੋਈ ਦੇਣਾ ਚਾਹੁੰਦਾ ਆ, ਜਾਂ ਕੋਈ ਤੁਹਾਨੂੰ ਕੋਈ ਨੈਗੇਟਿਵ ਐਨਰਜੀ ਤੁਹਾਡੇ ਵੱਲ ਭੇਜਣਾ ਚਾਹੁੰਦਾ ਹੈਗਾ ਆ, ਜਿਹੜੀ ਵੀ ਕੋਈ ਐਨਰਜੀ ਤੁਹਾਡੇ ਵੱਲ ਆ ਰਹੀ ਹੈਗੀ ਆ, ਤੁਸੀਂ ਪਰਮਾਤਮਾ ਨੂੰ ਇਹੀ ਕਹਿਣਾ ਕਿ ਹੇ ਪਰਮਾਤਮਾ, ਜਿਹੜੀ ਵੀ ਕੋਈ ਐਨਰਜੀ ਕੋਈ ਮੇਰੇ ਵੱਲ ਭੇਜ ਰਿਹਾ ਹੈਗਾ, ਉਹ 10 ਗੁਣਾ ਜਾ ਕੇ ਉਹਨਾਂ ਨੂੰ ਵਾਪਸ ਵੀ ਲੱਗੇ। ਕਿਉਂਕਿ ਜੇ ਕੋਈ ਤੁਹਾਡਾ ਅੱਛਾ ਵੀ ਕਰ ਰਿਹਾ ਹੈਗਾ, ਉਹਨਾਂ ਦਾ ਵੀ 10 ਗੁਣਾ ਪਰਮਾਤਮਾ ਭਲਾ ਕਰੇ, ਅੱਛਾ ਕਰੇ। ਪਰ ਜੇ ਕੋਈ ਤੁਹਾਡੇ ਲਈ ਨੈਗੇਟਿਵ ਕਰ ਰਿਹਾ ਹੈਗਾ, ਓਬਵੀਅਸਲੀ ਉਹਨਾਂ ਦਾ ਵੀ 10 ਗੁਣਾ ਜ਼ਿਆਦਾ ਨੈਗੇਟਿਵ ਹੋ ਜਾਊਗਾ। ਪਰ ਤੁਸੀਂ ਖੁਦ ਆਪਣੇ ਮੂੰਹੋਂ ਨਹੀਂ ਕੱਢਣਾ ਕਿ ਕਿਸੇ ਦਾ ਬੁਰਾ ਹੋਵੇ ਜਾਂ ਕਿਸੇ ਦੇ ਲਈ ਗਲਤ ਹੋਵੇ, ਕਿਉਂਕਿ ਵੀ ਸ਼ੁਡ ਨੈਵਰ ਵਿਸ਼ ਬੈਡ ਫॉर ਐਨੀਵਨ। ਫਿਰ ਤੁਹਾਡੇ ਵਿੱਚ ਤੇ ਉਹ ਨੈਗੇਟਿਵ ਲੋਕਾਂ ਦੇ ਵਿੱਚ ਫਰਕ ਹੀ ਕੀ ਰਹਿ ਜਾਊਗਾ? ਤੇ ਵੀ ਨੋ ਡਿਫਰੈਂਸ ਵਾਟਸਐਵਰ। ਇਹੀ ਵਿਸ਼ ਕਰੋ ਕਿ ਦੂਸਰਿਆਂ ਦਾ ਵੀ ਭਲਾ ਹੋਵੇ, ਕਿ ਜੋ ਤੁਹਾਡੇ ਲਈ ਵਿਸ਼ ਕਰਦੇ ਆ, ਰੱਬ ਉਹਨਾਂ ਨੂੰ ਵੀ ਉਹੀ ਦੇਵੇ ਤੇ ਜ਼ਿਆਦਾ ਸਟਰੋਂਗ ਉਹਨਾਂ ਨੂੰ ਦੇਵੇ। ਬਿਕੋਜ਼ ਐਟ ਦੀ ਐਂਡ ਆਫ ਦ ਡੇ ਤੁਸੀਂ ਆਪਣੀ ਐਨਰਜੀ ਫੀਲਡ ਪਿਓਰ ਰੱਖਣੀ ਹੈ, ਪੋਜ਼ੀਟਿਵ ਰੱਖਣੀ ਹੈ। ਜੇ ਤੁਸੀਂ ਦੂਸਰਿਆਂ ਦੇ ਲਈ ਬੁਰਾ ਸੋਚਾਂਗੇ ਜਾਂ ਬੈਡ ਵਿਸ਼ ਕਰਾਂਗੇ,
ਇਟਸ ਨੋਟ ਗੁੱਡ, ਯੂ ਰੂਇਨਿੰਗ ਯੂਰ ਓਨ ਐਨਰਜੀ। ਤੁਸੀਂ ਆਪਣੀ ਓਨ ਸਪਿਰਿਚੁਅਲਿਟੀ ਨੂੰ ਤੁਸੀਂ ਕਮਜ਼ੋਰ ਕਰ ਰਹੇ ਆ, ਉਹਨੂੰ ਵੀਕ ਕਰ ਰਹੇ ਆ। ਸੋ ਆਪਣੀ ਓਨ ਸਪਿਰਿਚੁਅਲਿਟੀ ਨੂੰ ਤੁਸੀਂ ਕਮਜ਼ੋਰ ਨਹੀਂ ਹੋਣ ਦੇਣਾ। ਜੇ ਤੁਸੀਂ ਰੀਅਲਾਈਜ਼ ਕਰਦੇ ਹੈਗੇ ਕਿ ਤੁਹਾਡੀ ਸਪਿਰਿਚੁਅਲਿਟੀ ਕਮਜ਼ੋਰ ਹੋ ਰਹੀ ਹੈ, ਵੀਕ ਹੋ ਰਹੀ ਹੈਗੀ ਆ, ਟਰਾਈ ਟੂ ਸਟਰੈਂਥਨ ਯੂਰ ਸਪਿਰਿਚੁਅਲਿਟੀ ਅਪ ਅਗੇਨ। The power of love, the power of good is so strong. ਕੋਈ ਵੀ ਨੈਗੇਟਿਵਿਟੀ ਤੁਹਾਡੇ ਸਾਹਮਣੇ ਟਿਕ ਨਹੀਂ ਸਕੂਗੀ, ਰਹਿ ਨਹੀਂ ਸਕੂਗੀ। Is that strong? ਕਿ ਨਹੀਂ। ਸੋ always try to make sure ਕਿ ਤੁਸੀਂ ਜਦੋਂ ਵੀ ਤੁਸੀਂ ਮੇਕ ਸ਼ੋਰ ਕਰਦੇ ਹੈਗੇ ਆ ਕਿ ਤੁਸੀਂ ਆਪਣੀ ਐਨਰਜੀ ਨੂੰ ਇੰਪਰੂਵ ਕਰਨਾ ਹੈ, ਪੋਜ਼ਿਟਿਵ ਬਣਾਉਣਾ ਹੈਗਾ ਆ, ਹਮੇਸ਼ਾ ਥਿੰਕ ਅਬਾਊਟ ਪਿਓਰ ਐਨਰਜੀ, ਪਿਓਰ ਲਾਈਟ, ਪਿਓਰ ਪੋਜ਼ਿਟਿਵ ਐਨਰਜੀ। ਉਹਦੇ ਨਾਲ ਤੁਹਾਡੀ ਹੈਲਪ ਹੋ ਸਕਦੀ ਹੈ, ਤੁਹਾਡੀ ਮਦਦ ਹੋ ਸਕਦੀ ਹੈਗੀ ਆ। ਜੇ ਤੁਸੀਂ ਖੁਦ ਆਪਣੇ ਵੱਲੋਂ ਮਿਹਨਤ ਨਹੀਂ ਕਰਾਂਗੇ, ਕੋਸ਼ਿਸ਼ ਨਹੀਂ ਕਰਾਂਗੇ, ਰਾਈਟ ਟਾਈਮ ਤੇ ਰਾਈਟ ਸਟੈਪ ਨਹੀਂ ਲਓਗੇ, ਇਟਸ ਨੋਟ ਗੋਇੰਗ ਟੂ ਹੈਲਪ ਯੂ। ਸੋ ਆਪਣੀ ਐਨਰਜੀ ਨੂੰ ਪਿਓਰ ਰੱਖੋ। ਐਨਰਜੀ ਨੂੰ ਪਿਓਰ ਰੱਖਣ ਦੇ ਲਈ ਸਭ ਤੋਂ ਪਹਿਲਾ ਸਟੈਪ ਇਹ ਹੈ ਕਿ ਤੇਰੀ ਸੋਚ ਕਿੱਦਾਂ ਦੀ ਆ। ਵਾਟ ਇਜ਼ ਯੋਰ ਥਿੰਕਿੰਗ ਪੈਟਰਨ, ਵਾਟ ਇਜ਼ ਯੋਰ ਮਾਈਂਡ ਸੈਟ, ਵਾਟ ਇਜ਼ ਯੋਰ ਐਟੀਟਿਊਡ। ਇਹ ਚੀਜ਼ਾਂ ਬਹੁਤ ਇੰਪੋਰਟੈਂਟ ਹੁੰਦੀਆਂ ਨੇ। ਸੋ ਤੁਸੀਂ ਸਭ ਤੋਂ ਪਹਿਲਾਂ ਇਹ ਦੇਖਣਾ ਹੈਗਾ ਹੈ ਕਿ ਮੇਰਾ ਮਾਈਂਡ ਸੈਟ ਕੀ ਆ। ਜੇ ਤੁਸੀਂ ਆਪਣੀ ਐਨਰਜੀ ਨੂੰ ਸਟਰੋਂਗ ਜਾਂ ਪੋਜ਼ਿਟਿਵ ਵੇ ਪਿਓਰ ਰੱਖਣਾ ਚਾਹੁੰਦੇ ਹੈਗੇ ਆ, ਕੀਪ ਅ ਪੋਜ਼ਿਟਿਵ ਮਾਈਂਡ। ਫਿਰ ਕਿਸੇ ਦਾ ਬੁਰਾ ਨਹੀਂ ਸੋਚਣਾ। ਜੇ ਕੋਈ ਤੁਹਾਡਾ ਬੁਰਾ ਸੋਚਦਾ ਹੋਵੇ ਜਾਂ ਕੋਈ ਤੁਹਾਡੇ ਕੁਝ ਨੈਗੇਟਿਵ ਕਹਿੰਦਾ ਹੋਵੇ ਜਾਂ ਸੋਚਦਾ ਹੋਵੇ, ਤੁਸੀਂ ਕਿਸੇ ਦਾ ਬੁਰਾ ਨਹੀਂ ਕਰਨਾ। ਨੈਚੁਰਲੀ ਦੁਨੀਆ ਦੇ ਵਿੱਚ ਅੱਛੇ ਲੋਕ ਵੀ ਨੇ, ਬੁਰੇ ਲੋਕ ਵੀ ਨੇ। ਯੂ ਕਾਂਟ ਕੰਟਰੋਲ ਐਵਰੀਵਨਸ ਫੀਲਿੰਗਸ। ਬਸ ਤੁਸੀਂ ਸਿਰਫ ਪਰਮਾਤਮਾ ਅੱਗੇ ਇਹ ਅਰਦਾਸ ਕਰ ਸਕਦੇ ਹੈਗੇ ਆ ਕਿ ਇਹ ਪਰਮਾਤਮਾ ਜਿਹੜਾ ਵੀ ਕੋਈ ਕੁਝ ਮੇਰੇ ਲਈ ਸੋਚ ਰਿਹਾ ਹੈਗਾ, ਤੂੰ ਉਹਨਾਂ ਦੇ ਨਾਲ ਵੀ 10 ਗੁਣਾ ਜ਼ਿਆਦਾ ਕਰੀ। ਉਹਦੇ ਨਾਲ ਕੀ ਹੋਊਗਾ ਕਿ ਯੂ ਸਪਰੈਡਿੰਗ ਪਿਓਰ ਐਨਰਜੀ, ਪੋਜ਼ਿਟਿਵ ਐਨਰਜੀ। ਐਂਡ ਪੋਜ਼ਿਟਿਵ ਐਨਰਜੀ ਦੇ ਵਿੱਚ ਬਹੁਤ ਪਾਵਰ ਹੁੰਦੀ ਹੈ, ਬਹੁਤ ਸ਼ਕਤੀ ਹੁੰਦੀ ਹੈਗੀ ਆ। ਉਹਦੇ ਰਿਜ਼ਲਟ ਵੀ ਬੜੇ ਸਟਰੋਂਗ ਹੁੰਦੇ ਆ। ਸੋ ਇਟਸ ਬੈਟਰ ਕਿ ਤੁਸੀਂ ਪੋਜ਼ਿਟਿਵ ਐਟੀਟਿਊਡ ਹੀ ਰੱਖਣਾ ਹੈ, ਤੁਸੀਂ ਆਪਣੀ ਸੋਚ ਪੋਜ਼ਿਟਿਵ ਰੱਖਣੀ ਹੈਗੀ ਆ। ਇਹ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈਗਾ ਕਿ ਤੁਸੀਂ ਆਪਣੀ ਐਨਰਜੀ ਨੂੰ ਸਟਰੋਂਗ ਰੱਖੋ, ਫਿਰ ਆਪਣੀ ਸਪਿਰਿਚੁਅਲਿਟੀ ਨੂੰ ਡਿਵੈਲਪ ਕਰੋ। ਇਹ ਨਹੀਂ ਨੈਗੇਟਿਵ ਨਹੀਂ ਮਨ 'ਚ ਸੋਚਣਾ ਹੈਗਾ ਕਿ ਉਹ ਕੋਈ ਹਮੇਸ਼ਾ ਸਾਰੇ ਮੇਰੇ ਤੋਂ ਜੈਲਸੀ ਕਰਦੇ ਆ ਜਾਂ ਸਾਰੇ ਮੇਰਾ ਬੁਰਾ ਚਾਹੁੰਦੇ ਆ ਜਾਂ ਕੋਈ ਨਹੀਂ ਚਾਹੁੰਦਾ ਕਿ ਕੁਝ। ਵਾਈ ਯੂ ਥਿੰਕਿੰਗ ਨੈਗੇਟਿਵ? ਨੈਗੇਟਿਵ ਸੋਚਣ ਦੇ ਨਾਲ ਕਦੇ ਕਿਸੇ ਦਾ ਭਲਾ ਨਹੀਂ ਹੋਇਆ ਹੈਗਾ, ਤੁਹਾਡਾ ਵੀ ਨਹੀਂ ਹੋਣਾ ਹੈਗਾ। ਫੋਕਸ ਔਨ ਦ ਪੋਜ਼ਿਟਿਵ। ਜੇ ਤੁਸੀਂ ਇਹ ਚੀਜ਼ਾਂ 'ਤੇ ਫੋਕਸ ਕਰਾਂਗੇ ਕਿ ਕੌਣ ਤੁਹਾਡੇ ਨਾਲ ਦੁਸ਼ਮਣੀ ਕਰ ਰਿਹਾ ਹੈ ਜਾਂ ਕੌਣ ਚਾਹੁੰਦਾ ਹੈ ਕਿ ਤੁਸੀਂ ਸਕਸੈਸਫੁਲ ਨਾ ਹੋ ਜਾਂ ਕੌਣ ਚਾਹੁੰਦਾ ਹੈ ਕਿ ਤੁਹਾਡਾ ਕੋਈ ਕੰਮ ਨਾ ਬਣੇ, ਫਿਰ ਦੈਨ ਯੂ ਵੇਸਟਿੰਗ ਯੂਰ ਐਨਰਜੀ ਅਵੇ। ਅੱਧਾ ਖੂਨ ਤਾਂ ਤੁਸੀਂ ਉੱਦਾਂ ਹੀ ਸਾਰ ਲੈਣਾ ਆ। ਇਹੀ ਚੀਜ਼ ਸੋਚ ਕੇ ਕਿ ਤੁਹਾਡੇ ਨਾਲ ਬੁਰਾ ਕੌਣ ਸਾਡਾ ਸੋਚ ਰਿਹਾ ਹੈ, ਤੁਹਾਡਾ ਬੁਰਾ ਕੌਣ ਕਰ ਰਿਹਾ ਹੈਗਾ। ਇੰਸਟੈਡ ਆਫ ਫੋਕਸਿੰਗ ਯੂਰ ਐਨਰਜੀ ਔਨ ਦੈਟ, ਤੁਸੀਂ ਆਪਣੀ ਐਨਰਜੀ ਫੋਕਸ ਕਰੋ ਪੋਜ਼ਿਟਿਵ 'ਤੇ ਕਿ ਤੁਸੀਂ ਆਪਣੇ ਆਪ ਨੂੰ ਅੱਗੇ ਵਧਾਉਣ ਦੇ ਲਈ, ਆਪਣੀ ਲਾਈਫ ਨੂੰ ਇੰਪਰੂਵ ਕਰਨ ਦੇ ਲਈ ਐਕਚੁਅਲੀ ਤੁਸੀਂ ਕਰਨਾ ਕੀ ਚਾਹੁੰਦੇ ਹੈਗੇ ਆ। ਤੁਸੀਂ ਕਿਉਂ ਆਪਣੀ ਲਾਈਫ ਨੂੰ ਇੰਪਰੂਵ ਕਰਨਾ ਚਾਹੁੰਦੇ ਆ, ਕਾਹਦੇ ਲਈ? ਵਾਟ ਇਜ਼ ਯੋਰ ਪਰਪਸ ਇਨ ਲਾਈਫ, ਵਾਟ ਇਜ਼ ਇਟ ਦੈਟ ਯੂ ਵਾਂਟ ਟੂ ਅਚੀਵ? Once you know that, then follow that. And if you know it's for the right reasons, then definitely follow it. Then you shouldn't even delay it. But ਤੁਸੀਂ ਆਪਣੀ ਲਾਈਫ ਨੂੰ ਕਿਸ ਤਰ੍ਹਾਂ ਪਿਊਰੀਫਾਈ ਕਰਨਾ, ਕਿੱਦਾਂ ਪੋਜ਼ਿਟਿਵ ਬਣਾਉਣਾ, ਉਹਦੇ ਬਾਰੇ ਸੋਚੋ। ਆਪਣੀ ਲਾਈਫ ਨੂੰ ਕਿੱਦਾਂ ਇੰਪਰੂਵ ਕਰਨਾ, ਉਹਦੇ ਬਾਰੇ ਸੋਚੋ। ਆਪਣੇ ਕੰਮ ਦੇ ਉੱਤੇ ਫੋਕਸ ਕਰੋ, ਆਪਣੀ ਲਾਈਫ ਪਾਥ ਦੇ ਉੱਤੇ ਤੁਸੀਂ ਕੌਨਸਨਟਰੇਟ ਕਰੋ। ਇੱਕ ਵਾਰੀ ਤੁਸੀਂ ਆਪਣਾ ਫੋਕਸ, ਆਪਣੀ ਕੌਨਸਨਟ੍ਰੇਸ਼ਨ ਸਹੀ ਜਗ੍ਹਾ 'ਤੇ ਪਾਈ ਅਤੇ ਸਹੀ ਤਰੀਕੇ ਨਾਲ ਤੁਸੀਂ ਸੋਚਣਾ ਸ਼ੁਰੂ ਕੀਤਾ, ਤੁਹਾਡੀ ਲਾਈਫ ਆਪਣੇ ਆਪ ਹੀ ਸਕਸੈਸਫੁਲ ਹੋ ਜਾਊਗੀ। ਇਟਸ ਨੋਟ ਰੌਕੇਟ ਸਾਇੰਸ। ਮੈਨੂੰ ਪਤਾ ਕਿੰਨੀ ਵਾਰੀ ਬਹੁਤ ਲੋਕ ਮੈਨੂੰ ਪੁੱਛਦੇ ਕਿ ਆਰਤੀ ਜੀ ਇੱਦਾਂ ਕਿੱਦਾਂ ਹੋ ਸਕਦਾ ਕਿ ਦੂਸਰੇ ਤੁਹਾਡੇ ਲਈ ਬੁਰਾ ਸੋਚੀ ਜਾਣ, ਤੁਸੀਂ ਉਹਨਾਂ ਲਈ ਅੱਛਾ ਕਿੱਦਾਂ ਚਾਹ ਸਕਦੇ ਹੈਗੇ ਆ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਉਹਨਾਂ ਦੇ ਲਈ ਦੁਆ ਮੰਗੋ ਜਾਂ ਤੁਸੀਂ ਉਹਨਾਂ ਦੇ ਲਈ ਸਦਕੇ ਕੱਢ ਕੇ ਦਿਓ। ਨੋ, ਆਮ ਨੋਟ ਆਸਕਿੰਗ ਯੂ ਟੂ ਡੂ ਦੈਟ। ਮੈਂ ਇਹੀ ਤੁਹਾਨੂੰ ਕਹਿ ਰਹੀ ਹਾਂ ਕਿ ਕੋਈ ਅੱਛਾ ਕਰੇ ਜਾਂ ਬੁਰਾ ਕਰੇ, ਯੂ ਟਰੀਟ them equally। ਜੇ ਕੋਈ ਤੁਹਾਡੇ ਲਈ ਕੋਈ ਤੁਹਾਡਾ ਭਲਾ ਵੀ ਕਰਦਾ ਹੈਗਾ ਜਾਂ ਬੁਰਾ ਵੀ ਕਰਦਾ ਹੈਗਾ, whatever energy is that they're trying to send your way, ਤੁਸੀਂ ਇਹੀ ਕਹਿਣਾ ਕਿ ਪਰਮਾਤਮਾ ਜਿਹੜਾ ਵੀ ਕੋਈ ਕੁਝ ਮੇਰੇ ਲਈ ਕੁਝ ਵੀ ਸੋਚਦਾ ਹੈਗਾ, ਤੂੰ ਉਹਨਾਂ ਦੇ ਲਈ 10 ਗੁਣਾ ਜ਼ਿਆਦਾ ਕਰਕੇ ਦਿਖਾਈ ਉਹਨਾਂ ਨੂੰ, ਬਿਕੋਜ਼ ਉਹਨਾਂ ਦੀ ਲਾਈਫ ਦੇ ਵਿੱਚ ਵੀ ਉਹੀ ਐਨਰਜੀ ਆਵੇ ਜੋ ਚਾਹੁੰਦੇ ਕਿ ਤੁਹਾਡੀ ਜਾਵੇ। ਸੋ ਜੇ ਕੋਈ ਤੁਹਾਡੇ ਰਸਤੇ ਰੋਕਣ ਦੀ ਕੋਸ਼ਿਸ਼ ਕਰਦਾ ਹੈਗਾ ਆ, very quickly they will realize ਕਿ ਉਹਨਾਂ ਦੇ ਆਪਣੇ ਰਸਤੇ ਰੁਕ ਰਹੇ ਆ। ਜੇ ਕੋਈ ਤੁਹਾਡੇ ਰਸਤੇ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਜਾਂ ਤੁਹਾਡੇ ਲਈ ਕੋਈ ਬਲੈਸਿੰਗ ਭੇਜ ਰਿਹਾ ਜਾਂ ਕੋਈ ਆਸ਼ੀਰਵਾਦ ਭੇਜ ਰਿਹਾ ਹੈਗਾ, ਤੁਸੀਂ ਨੋਟਿਸ ਕਰ ਰਹੇ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਜ਼ਿਆਦਾ ਤਰੱਕੀ ਆਊਗੀ, ਉਹਨਾਂ ਦੇ ਵੀ ਕੰਮ ਬਣਨਗੇ। ਅਤੇ ਜੇ ਕਿਸੇ ਹੋਰ ਦੇ ਕੰਮ ਤੁਹਾਡੇ ਕੰਮ ਨਾਲੋਂ 10 ਗੁਣਾ ਜ਼ਿਆਦਾ ਵੱਧਦੇ ਆ ਜਾਂ ਜ਼ਿਆਦਾ ਗਰੋ ਹੁੰਦੇ ਆ, there's nothing wrong in that. It will make you happy. Because when you grow, you don't want to grow alone, you want to grow together. ਇਹ ਜ਼ਰੂਰੀ ਨਹੀਂ ਹੈਗੀ ਕਿ ਸਕਸੈਸ ਕਿਸੇ ਇੱਕ ਪਰਸਨ ਨੂੰ ਹੀ ਮਿਲੇ, ਸਕਸੈਸ ਸਾਰਿਆਂ ਨੂੰ ਮਿਲ ਸਕਦੀ ਹੈਗੀ ਆ। ਇਮੈਜਿਨ ਕਰੋ ਕੋਈ ਗਾਰਡਨ ਆ, ਗਾਰਡਨ ਦੇ ਵਿੱਚ ਸਿਰਫ ਇੱਕ ਫੁੱਲ ਖਿਲਿਆ ਹੋਇਆ, what a boring garden would that be?
ਇੱਦਾਂ ਜ਼ਿਆਦਾ ਅੱਛਾ ਨਹੀਂ ਲੱਗੂਗਾ ਕਿ ਜਿੱਥੇ ਗਾਰਡਨ ਦੇ ਵਿੱਚ ਸਾਰੇ ਫੁੱਲ ਖਿਲੇ ਹੋਏ ਹੋਣ, ਉਹ ਜ਼ਿਆਦਾ ਅੱਛਾ ਨਹੀਂ ਹੋਊਗਾ? ਆਫ ਕੋਰਸ ਇਟ ਵਿਲ ਬੀ। ਸੋ ਹਮੇਸ਼ਾ ਤੁਸੀਂ ਸਾਰਿਆਂ ਲਈ ਭਲਾ ਚਾਹੋ, ਸਾਰਿਆਂ ਲਈ ਅੱਛਾ ਚਾਹੋ, ਇਹ ਬਹੁਤ ਇੰਪੋਰਟੈਂਟ ਆ। You don't want to be the only sort of successful person in life that you know. ਤੁਹਾਡੇ ਆਸ-ਪਾਸ ਦੂਸਰੇ ਵੀ ਲੋਕ ਸਕਸੈਸਫੁਲ ਹੋਣੇ ਚਾਹੀਦੇ ਹੈਗੇ ਆ, ਉਹਨਾਂ ਦੀ ਵੀ ਲਾਈਫ ਪੋਜ਼ਿਟਿਵ ਹੋਵੇ। ਕੋਈ ਜਿੰਨੀ ਵੀ ਮਿਹਨਤ ਕਰਦਾ ਹੈਗਾ ਉਹਨਾਂ ਨੂੰ ਉੱਦਾਂ ਬਰਕਤ ਆਉਣੀ ਚਾਹੀਦੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਕਿਉਂ ਨਹੀਂ ਆਉਣੀ ਚਾਹੀਦੀ? ਜੇ ਤੁਸੀਂ ਆਪਣੇ ਵੱਲੋਂ ਸਹੀ ਮਿਹਨਤ ਕਰੀ ਜਾਓਗੇ ਤੁਹਾਡੀ ਲਾਈਫ ਆਪਣੇ ਆਪ ਪੋਜ਼ਿਟਿਵ ਹੋਈ ਜਾਊਗੀ, ਪਰ ਜੇ ਤੁਸੀਂ ਆਪਣੇ ਵੱਲੋਂ ਸਹੀ ਮਿਹਨਤ ਨਹੀਂ ਕਰਾਂਗੇ then obviously you'll lag behind। ਪਰ ਜੇ ਤੁਸੀਂ ਚਾਹੁੰਦੇ ਹੈਗੇ ਆ ਕਿ ਬਸ ਹੋਰ ਕੋਈ ਕਮਜ਼ੋਰੀ ਜ਼ਿੰਦਗੀ 'ਚ ਨਾ ਆਵੇ, ਜੇ ਕੋਈ ਹੋਰ ਮੁਸ਼ਕਿਲ ਨਾ ਆਵੇ ਜਾਂ ਹੋਰ ਕੋਈ ਨੈਗੇਟਿਵਿਟੀ ਨਾ ਆਵੇ, ਆਪਣੇ ਵੱਲੋਂ ਸਹੀ ਟਾਈਮ 'ਤੇ ਸਹੀ ਸਟੈਪ ਲਓ, ਆਪਣੀ ਲਾਈਫ ਨੂੰ ਖੁਦ ਪੋਜ਼ਿਟਿਵ ਬਣਾਓ। ਜੇ ਤੁਹਾਨੂੰ ਇੱਦਾਂ ਲੱਗਦਾ ਹੈਗਾ ਕਿ ਤੁਹਾਡੀ ਲਾਈਫ ਦੇ ਵਿੱਚ ਕੋਈ ਜਾਣ ਕੇ ਤੁਹਾਡੇ ਲਈ ਕੋਈ ਨੈਗੇਟਿਵ ਸੋਚ ਰਿਹਾ ਹੈਗਾ ਜਾਂ ਕੋਈ ਜਾਣ ਕੇ ਕੁਝ ਨੈਗੇਟਿਵ ਕਰ ਰਿਹਾ ਹੈਗਾ, ਆਹ ਫਾਰਮੂਲਾ ਅਪਣਾਓ। Try it and tell me what happens in your life. Even tell me within the next 3 days or so. ਕਿਉਂਕਿ ਇਸ ਚੀਜ਼ ਦੇ ਅਸਰ, ਇਹਦੇ ਇਫੈਕਟ ਤੇ almost instant। ਮੈਂ ਲੋਕਾਂ ਦੀ ਲਾਈਫ ਦੇਖੀ ਹੈਗੀ, they kind of turn their lives around instantly। ਫਿਰ ਖੁਦ ਦੇ ਲਈ ਨੈਗੇਟਿਵ ਨਹੀਂ ਸੋਚਣਾ, ਪਰ ਜਦੋਂ ਤੁਸੀਂ ਕਿਸੇ ਦੇ ਲਈ ਕੋਈ ਵੀ ਪ੍ਰੇਅਰ ਕਰਦੇ ਨਾ ਪੂਰੇ ਦਿਲ ਦੇ ਨਾਲ, ਆਪਣੀ ਰੂਹ ਦੇ ਨਾਲ, ਆਪਣੀ ਆਤਮਾ ਦੇ ਨਾਲ, with your whole being, that's when you say the prayer। ਚਾਹੇ ਤੁਸੀਂ ਪ੍ਰੇ ਕਰਦੇ ਆ, ਚਾਹੇ ਤੁਸੀਂ ਦੁਆ ਕਰਦੇ ਆ, ਚਾਹੇ ਤੁਸੀਂ ਅਰਦਾਸ ਕਰਦੇ ਆ, whatever you call it, I say it's my personal conversation with God। ਮੇਰੇ ਲਈ ਤਾਂ ਮੇਰਾ ਪਰਸਨਲ ਟਾਈਮ ਆ, ਮੇਰੀ ਪਰਸਨਲ ਕਮਿਊਨੀਕੇਸ਼ਨ ਆ ਪਰਮਾਤਮਾ ਦੇ ਨਾਲ, ਮੇਰੇ ਰੱਬ ਦੇ ਨਾਲ। ਸੋ ਯੂ ਕੈਨ ਕਾਲ ਇਟ whatever। The main thing is ਕਿ ਜਿਹੜੀ ਐਨਰਜੀ ਉਹਦੇ ਵਿੱਚ ਹੋਣੀ ਚਾਹੀਦੀ ਹੈਗੀ ਹੈ, the energy that you put in, it should be pure positive energy। ਨੈਗੇਟਿਵ ਨਹੀਂ ਹੋਣੀ ਚਾਹੀਦੀ। ਐਦਾਂ ਨਹੀਂ ਸੋਚਣਾ ਕਿ ਇਹਨੇ ਮੇਰੇ ਲਈ ਬੁਰਾ ਸੋਚਿਆ, ਹੁਣ ਇਹ ਤੇ ਹੋਊਗਾ ਤਾਂ ਇਹਨੂੰ ਪਤਾ ਚੱਲੂਗਾ। ਵਾਈ? ਤੁਸੀਂ ਕਿਉਂ ਕਿਸੇ ਦਾ ਬੁਰਾ ਸੋਚਦੇ ਆ? ਉਹਨਾਂ ਦੇ ਕਰਮ ਉਹਨਾਂ ਦੇ ਨਾਲ ਆ। ਤੁਸੀਂ ਸਿਰਫ ਪਰਮਾਤਮਾ ਦੇ ਸਾਹਮਣੇ ਇਹੀ ਅਰਦਾਸ ਕਰਨੀ, ਇਹੀ ਪ੍ਰੇਅਰ ਕਰਨੀ ਹੈਗੀ ਆ ਕਿ ਜਿੱਦਾਂ ਕੋਈ ਮੇਰੇ ਲਈ ਕੁਝ ਵੀ ਸੋਚਦਾ ਹੈਗਾ, ਪਰਮਾਤਮਾ ਤੂੰ ਉਹਨਾਂ ਦਾ 10 ਗੁਣਾ ਜ਼ਿਆਦਾ ਕਰੀ। ਦੱਸ it। ਸੋ ਇਹਦੇ ਨਾਲ ਕੀ ਹੋਊਗਾ ਕਿ ਐਟਲੀਸਟ ਤੁਹਾਡੀ ਐਨਰਜੀ ਤਾਂ ਨਹੀਂ ਨੈਗੇਟਿਵ ਹੋਊਗੀ, ਕਿਉਂਕਿ ਤੁਸੀਂ ਆਪਣੀ ਐਨਰਜੀ ਨੂੰ ਨੈਗੇਟਿਵ ਨਹੀਂ ਕਰਨਾ ਹੈਗਾ। ਤੁਸੀਂ ਕਿਉਂ ਆਪਣਾ ਖੂਨ ਸਾਰੋ? ਵਾਈ ਦੇयर इज नो ਰੀਜ਼ਨ। ਜੇ ਤੁਸੀਂ ਆਪਣੇ ਮਨ ਦੇ ਵਿੱਚ ਕਲਪਾਂਗੇ ਸੋਚ ਕੇ ਕਿ ਫਲਾਨਾ ਮੇਰਾ ਬੁਰਾ ਚਾਹੁੰਦਾ ਆ ਜਾਂ ਫਲਾਨਾ ਮੇਰੇ ਤੋਂ ਜੈਲਸੀ ਕਰਦਾ ਹੈਗਾ ਆ, it's not going to help you grow, it's not going to help you move forward। ਜੇ ਤੁਸੀਂ ਸੋਚਦੇ ਹੈਗੇ ਆ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਸਕਸੈਸਫੁਲ ਹੋਣਾ ਹੈਗਾ ਆ, ਤੁਸੀਂ ਆਪਣੇ ਬਿਜ਼ਨਸ ਦੇ ਵਿੱਚ, ਆਪਣੇ ਕੰਮ ਦੇ ਵਿੱਚ ਤੁਸੀਂ ਕਾਮਯਾਬੀ ਪਾਉਣਾ ਚਾਹੁੰਦੇ ਹੈਗੇ ਆ, ਜੇ ਕਿਸੇ ਹੋਰ ਦੇ ਬੱਚੇ ਜ਼ਿਆਦਾ ਪੜ੍ਹ ਲਿਖ ਗਏ ਤੇ ਤੁਹਾਡੇ ਬੱਚੇ ਥੋੜ੍ਹੇ ਘੱਟ ਪੜ੍ਹੇ ਲਿਖੇ ਆ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹਨਾਂ ਨੂੰ ਫੇਲ ਕਰਾ ਕੇ ਤੁਹਾਡੇ ਬੱਚੇ ਪਾਸ ਹੋਣਗੇ। that's a wrong way of thinking। ਇਹ ਗਲਤ ਸੋਚ ਆ। ਜਾਂ ਜੇ ਤੁਹਾਡਾ ਬਿਜ਼ਨਸ ਚੱਲ ਰਿਹਾ ਹੈਗਾ ਤੇ ਕਿਸੇ ਹੋਰ ਦੇ ਕੋਲ ਵੀ ਸਿਮਿਲਰ ਬਿਜ਼ਨਸ ਆ ਤੇ ਤੁਸੀਂ ਸੋਚੋ ਕਿ ਇਹਦਾ ਬਿਜ਼ਨਸ ਬੰਦ ਹੋ ਜਾਵੇ, ਇਹਦਾ ਠੱਪ ਹੋ ਜਾਵੇ, ਇਹਦਾ ਨਾ ਚੱਲੇ, ਕਿੰਨੀ ਗਲਤ ਆ ਇਹ ਸੋਚ। ਉਹਨਾਂ ਦਾ ਬਿਜ਼ਨਸ ਬੰਦ ਕਰਕੇ ਤੁਹਾਡਾ ਕਿੱਦਾਂ ਬਚ ਜਾਊਗਾ? ਏਦਾਂ ਨਹੀਂ ਹੁੰਦਾ ਹੈਗਾ। ਇਹ ਤੁਸੀਂ ਸੋਚੋ ਕਿ ਤੁਸੀਂ ਆਪਣੇ ਆਪ ਨੂੰ ਕਿੱਦਾਂ ਤੁਸੀਂ ਫੋਕਸ ਕਰੋ ਆਪਣੇ ਆਪ ਤੇ, ਕਿ ਤੁਸੀਂ ਆਪਣੇ ਆਪ ਨੂੰ ਕਿੱਦਾਂ ਤੁਸੀਂ ਇੰਪਰੂਵ ਕਰਨਾ ਆ। ਸੋ ਲੌਂਗ ਐਜ਼ ਯੂ ਕੰਫਰਟੇਬਲ ਐਂਡ ਯੂ ਹੈਪੀ ਇਨ ਡੂਇੰਗ ਵਟ ਯੂ ਡੂਇੰਗ, ਜਦ ਤੱਕ ਤੁਸੀਂ ਸਿਰਫ ਤੇ ਸਿਰਫ ਪਰਮਾਤਮਾ ਦਾ ਨਾਮ ਲੈ ਕੇ ਤੁਸੀਂ ਸਹੀ ਤਰੀਕੇ ਨਾਲ ਆਪਣਾ ਕੰਮ ਅੱਗੇ ਚਲਾਉਂਦੇ ਹੈਗੇ ਆ, ਆਪਣਾ ਕੰਮ ਅੱਗੇ ਲੈ ਕੇ ਜਾਂਦੇ ਹੈਗੇ ਆ, ਯੂ've got nothing to worry about। ਪਰ ਇਹ ਜਿਹੜੀ ਜਦੋਂ ਤੁਸੀਂ ਜੈਲਸੀ ਕਰਦੇ ਆ, ਜਦੋਂ ਤੁਹਾਡੇ ਮਨ ਦੇ ਵਿੱਚ ਕੋਈ ਨੈਗੇਟਿਵ ਸੋਚ ਆਉਂਦੀ ਆ, ਉਹ ਪਾਪ ਆ, ਉਹ ਗਲਤ ਆ। ਸੋ ਉਹ ਨੈਗੇਟਿਵ ਸੋਚ ਨੂੰ ਜਿੱਤਣ ਨਾ ਦਿਓ। as soon as it comes into your mind, just nip it at the bud, get rid of it। ਕਿਉਂਕਿ ਤੁਹਾਡੀ ਲਾਈਫ ਦੇ ਵਿੱਚ ਨੈਗੇਟਿਵ ਐਨਰਜੀ ਦੇ ਲਈ ਇੰਨੀ ਜਗ੍ਹਾ ਨਹੀਂ ਹੋਣੀ ਚਾਹੀਦੀ ਹੈਗੀ, not a speck of a space। ਇਹ ਬਹੁਤ ਇੰਪੋਰਟੈਂਟ ਆ। ਇੱਕ ਵਾਰੀ ਤੁਸੀਂ ਆਪਣੀ ਲਾਈਫ ਨੂੰ ਖੁਦ ਤੁਸੀਂ ਨੈਗੇਟਿਵ ਐਨਰਜੀ ਤੋਂ ਮੁਕਤ ਕਰ ਦਿੰਦੇ ਹੋ, ਤਾਂ ਫਰੀडम ਪਾ ਲੈਂਦੇ ਹੈਗੇ ਆ, you realize that you're growing so fast and so quickly ਕਿ ਤੁਹਾਡੀ ਲਾਈਫ ਆਪਣੇ ਆਪ ਹੀ ਸਕਸੈਸਫੁਲ ਹੋ ਜਾਂਦੀ ਹੈ। every day will bring a new opportunity, every moment will bring a new success। ਤੁਸੀਂ ਆਪਣੀ ਲਾਈਫ ਨੂੰ ਡੈਫੀਨੇਟਲੀ ਪੋਜ਼ਿਟਿਵ ਬਣਾ ਸਕਦੇ ਹੈਗੇ ਆ, ਪਰ ਸਿਰਫ ਆਪਣੀ ਸੋਚ ਬਦਲੋ, ਆਪਣਾ ਐਟੀਟਿਊਡ ਬਦਲੋ। ਸੋ there's two ways of looking at life। ਜਾਂ ਤਾਂ ਤੁਸੀਂ ਪੈਸਿਮਿਸਟਿਕ ਹੋ ਸਕਦੇ ਆ ਜਾਂ ਤੁਸੀਂ ਆਪਟਿਮਿਸਟਿਕ ਹੋ ਸਕਦੇ ਆ। ਜੇ ਤੁਸੀਂ ਪੈਸਿਮਿਸਟਿਕ ਹੋਵੋਗੇ, ਤੁਸੀਂ ਇਹ ਸੋਚਾਂਗੇ ਕਿ ਫਲਾਨਾ ਵੱਧ ਰਿਹਾ, ਉਹ ਅੱਗੇ ਜਾ ਰਿਹਾ, ਉਹਨਾਂ ਦੇ ਕੋਲ ਬਹੁਤ ਸਕਸੈਸਫੁਲ ਹੋ ਰਹੇ ਆ, ਇਹਨਾਂ ਦਾ ਤਾਂ ਸਾਰਾ ਕੰਮ ਬਣ ਰਿਹਾ ਹੈਗਾ ਆ, ਮੇਰਾ ਹੀ ਨਹੀਂ ਕੁਝ ਹੋ ਰਿਹਾ ਹੈਗਾ, ਮੇਰੇ ਨਾਲ ਹੀ ਕੁਝ ਸਹੀ ਨਹੀਂ ਹੋ ਰਿਹਾ। ਜਾਂ ਤਾਂ ਤੁਸੀਂ ਇੱਦਾਂ ਸੋਚ ਸਕਦੇ ਹੈਗੇ ਆ, ਜਾਂ ਫਿਰ ਤੁਸੀਂ ਆਪਟਿਮਿਸਟਿਕ ਹੋ ਸਕਦੇ ਆ
ਕਿ ਪਰਮਾਤਮਾ ਜਿੱਦਾਂ ਤੂੰ ਮੈਨੂੰ ਦਿੱਤਾ ਉੱਦਾਂ ਤੂੰ ਸਭ ਨੂੰ ਦੇ, ਜਿੱਦਾਂ ਤੂੰ ਮੇਰੀ ਮਦਦ ਕਰ ਰਿਹਾ ਉੱਦਾਂ ਤੂੰ ਸਭ ਦੀ ਕਰੀ। ਸਾਰਿਆਂ ਦੀ ਲਾਈਫ ਦੇ ਵਿੱਚ ਸਕਸੈਸ ਆਵੇ, ਸਾਰਿਆਂ ਦੀ ਲਾਈਫ ਪੋਜ਼ਿਟਿਵ ਹੋਵੇ। ਜੇ ਤੂੰ ਕੋਈ ਅੱਛਾ ਕੰਮ ਕਰ ਰਿਹਾ ਜਾਂ ਕਿਸੇ ਦਾ ਕੰਮ ਵੱਧ ਰਿਹਾ ਹੈਗਾ, ਉਹਨਾਂ ਨੂੰ ਦੇਖ ਕੇ ਖੁਸ਼ ਹੋ, ਕਿ ਹਾਂ ਇਹਨਾਂ ਤੋਂ ਇੰਸਪੀਰੇਸ਼ਨ ਲਓ ਕਿ ਰੱਬਾ ਮੈਨੂੰ ਵੀ ਇੱਦਾਂ ਦੀ ਸ਼ਕਤੀ ਦੇ ਕੇ ਮੈਂ ਵੀ ਮਿਹਨਤ ਕਰ ਸਕਾਂ, ਮੈਂ ਵੀ ਆਪਣੇ ਕੰਮ 'ਚ ਅੱਗੇ ਵੱਧ ਸਕਾਂ। ਪਰ ਨੈਗੇਟਿਵ ਨਹੀਂ ਸੋਚਣਾ, ਬਿਕੋਜ਼ ਵੈਨ ਯੂ ਸਟਾਰਟ ਥਿੰਕਿੰਗ ਨੈਗੇਟਿਵ, ਦੈਟਸ ਦ ਫਰਸਟ ਸਟਾਰਟ ਆਫ ਯੂਰ ਡਾਊਨਫਾਲ। ਜਿਹੜੇ ਲੋਕ ਨੈਗੇਟਿਵ ਸੋਚਦੇ ਆ ਉਹ ਜ਼ਿੰਦਗੀ 'ਚ ਕਦੇ ਅੱਗੇ ਨਹੀਂ ਵੱਧ ਸਕਦੇ। ਆਪਣੇ ਆਪ ਨੂੰ ਦੇਖ ਲਓ ਤੁਸੀਂ, ਜੇ ਤੁਸੀਂ ਵੀ ਆਪਣੀ ਲਾਈਫ ਦੇ ਵਿੱਚ ਇਸ ਵੇਲੇ ਨੈਗੇਟਿਵ ਸੋਚ ਰਹੇ ਹੈਗੇ ਆ, ਕਿਸੇ ਦੇ ਖਿਲਾਫ ਕੁਝ ਬੁਰਾ ਸੋਚ ਰਹੇ ਹੈਗੇ ਆ, ਮਨ ਦੇ ਵਿੱਚ ਇਹ ਸੋਚ ਰਹੇ ਹੈਗੇ ਆ ਕਿ ਫਲਾਨਾ ਇੰਨਾ ਸਕਸੈਸਫੁਲ ਕਿਉਂ ਹੋ ਰਿਹਾ, ਜਾਂ ਉਹਨਾਂ ਦੇ ਕੋਲ ਉਹ ਇੰਨੇ ਲੱਕੀ ਕਿੱਦਾਂ ਹੋ ਗਏ ਆ, ਉਹਨਾਂ ਦੇ ਕੋਲ ਉਹਨਾਂ ਦੀ ਲੱਕ ਇੰਨੀ ਸਟਰੋਂਗ ਕਿੱਦਾਂ ਹੋਊਗੀ। ਤੁਸੀਂ ਸੋਚੋ ਕਿ ਤੁਸੀਂ ਆਪਣੀ ਜ਼ਿੰਦਗੀ 'ਚ ਕਦੇ ਅੱਗੇ ਨਹੀਂ ਵਧਾਂਗੇ, ਤੁਸੀਂ ਉੱਥੇ ਹੀ ਸਟਕ ਰਹੋਗੇ। ਬਟ ਇੰਸਟੈਡ ਆਫ ਫੋਕਸਿੰਗ ਔਨ ਵਾਟ ਅਦਰਸ ਆਰ ਡੂਇੰਗ, ਦੂਸਰੀ ਦੀ ਥਾਲੀ ਦੇ ਵਿੱਚ ਦੇਖਣ ਨਾਲੋਂ ਬੈਟਰ ਇਹ ਨਹੀਂ ਰਹੂਗਾ ਤੁਸੀਂ ਆਪਣੀ ਥਾਲੀ 'ਤੇ ਫੋਕਸ ਕਰੋ ਕਿ ਜੇ ਤੁਸੀਂ ਵੀ ਚਾਹੁੰਦੇ ਹੈਗੇ ਆ ਕਿ ਅਸੀਂ ਵੀ ਜਦੋਂ 56 ਭੋਗ ਖਾਣੇ ਆ, ਫਿਰ ਤੁਸੀਂ ਵੀ ਉਹਦੀ ਤਿਆਰੀ ਕਰੋ, ਵਰਕ ਫੋਰ ਇਟ ਐਂਡ ਯੂ ਗੈਟ ਇਟ ਐਜ਼ ਵੈਲ। ਪਰ ਜੇ ਇੱਦਾਂ ਦਾ ਤੁਹਾਡਾ ਐਟੀਟਿਊਡ ਹੈਗਾ ਕਿ ਕੁਝ ਕਰਨਾ ਵੀ ਨਹੀਂ ਤਾਂ ਮਿਲ ਵੀ ਸਾਰਾ ਕੁਝ ਜਾਵੇ, ਉੱਦਾਂ ਨਹੀਂ ਹੁੰਦਾ ਹੈਗਾ, ਬਿਕਾਜ਼ ਦੈਟਸ ਨਾਟ ਦ ਵੇ ਦੈਟ ਲਾਈਫ ਵਰਕਸ। ਤੁਸੀਂ ਕਰਮ ਕਰਾਂਗੇ, ਕਿਸਮਤ ਪੋਜ਼ਿਟਿਵ ਬਣੂਗੀ। ਜੇ ਤੁਸੀਂ ਕਿਸੇ ਹੋਰ ਦੇ ਰਸਤੇ 'ਚ ਕੋਈ ਰੁਕਾਵਟ ਜਾਂ ਨੈਗੇਟਿਵਿਟੀ ਲੈ ਕੇ ਆਓਗੇ, ਉਹਦੇ ਨਾਲ ਤੁਹਾਡੇ ਰਸਤੇ ਖੁੱਲ੍ਹ ਨਹੀਂ ਜਾਣੇ ਹੈਗੇ। ਸੋਚੋ ਇਹਦੇ ਬਾਰੇ 'ਚ ਥੋੜਾ ਜਿਹਾ। I'll see you guys after. Keep in touch with friends and family across Europe with Leica Mobile's new EU Plus bundle for only £35. EU Plus bundle gives you unlimited calls to the UK and Europe, 3 gigabytes of data and unlimited text to the UK. And the best news is your minutes, data and texts are valid when you travel to Leica Mobile countries. To buy this bundle, text 535 to 3535. Order your free SIM at leicamobile.co.uk today. Terms and conditions apply. हेस्टन हाइड वेस्ट लंदन के सबसे शानदार होटल्स में से एक, with 303 air conditioned rooms and suites, one of the largest banquet spaces in London, meeting room for up to 1200 people, conferences, musical function, weddings या कोई भी गैदरिंग। मनपसंद भोजन, शानदार आयोजन और बेहतरीन वेन्यू, 400 गाड़ियों की पार्किंग के साथ। Heston Hyde. For bookings, call 0208 572 1818. Pure Heaven. Non-alcoholic celebration drinks. All the fun without the alcohol. Pure Heaven. Make every moment a sparkling moment. Now available at selected Tesco stores and Amazon. Trevor. Yeah? You're a private landlord, right? And your tenants are in a tough financial situation. They can't pay their rent, which is keeping you up at night. Yeah, but... But you're with Direct Line. They'll repay any unpaid rent until the tenants are out. So relax, Trevor. It's time for me to put you to sleep. Coco? Landlords, Direct Line guarantees to beat the quote and renewal premium of other insurers for the same cover. Hi, this is Saif Ali Khan and you're watching Kismat Karma with Aarti. ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਬ੍ਰੇਕ ਪਸੰਦ ਆਇਆ ਹੋਗਾ। ਤੁਹਾਨੂੰ ਸਾਰਿਆਂ ਨੂੰ ਯਾਦ ਦਿਲਾ ਦਿਓ, ਜੇ ਤੁਸੀਂ ਹਜੇ ਵੀ ਲਾਈਵ ਇੰਟਰੈਕਟਿਵ ਸ਼ੋਅ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ ਤੇ ਜਿਹੜੇ ਨੰਬਰ ਸਕਰੀਨ ਦੇ ਥੱਲੇ ਲਿਖੇ ਆ ਰਹੇ ਨੇ, ਐਸੇ ਨੰਬਰ ਦੇ ਜ਼ਰੀਏ ਮੈਨੂੰ ਕੰਟੈਕਟ ਕਰ ਸਕਦੇ ਆ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਆਮ ਗਲੈਡ ਯੂ ਇੰਜੋਇੰਗ ਦ ਸ਼ੋ, ਆਮ ਗਲੈਡ ਯੂ ਵਾਚਿੰਗ ਦ ਸ਼ੋ। ਬ੍ਰੇਕ ਦੇ ਵਿੱਚ ਕੁਝ ਤੁਹਾਡੇ ਫੇਸਬੁੱਕ ਤੇ ਮੈਸੇजेस ਪੜ ਰਹੀ ਸੀਗੀ, ਸੋ ਥੈਂਕ ਯੂ ਸੋ ਮਚ ਫॉर योर लव, योर ਅਪਰੀਸ਼ੀਏਸ਼ਨ। ਇਟ ਰੀਅਲੀ ਡਜ਼ ਮੀਨ ਅ ਲੋਟ ਟੂ ਮੀ। ਬਾਕੀ ਯਾਦ ਰੱਖਣਾ ਕਿ ਐਸੀ ਸ਼ੋਅ ਨੂੰ ਤੁਸੀਂ ਲਾਈਵ YouTube ਤੇ ਵੀ ਦੇਖ ਸਕਦੇ ਹੈਗੇ ਆ। ਇਫ ਯੂ ਮਿਸ ਦ ਫਰਸਟ
part of the show for any reason whatsoever, catch up with it later. ਤੁਸੀਂ YouTube ਦੇ ਜ਼ਰੀਏ ਤੁਸੀਂ ਦੇਖ ਸਕਦੇ ਹੈਗੇ ਆ, and I've put the link on my Facebook page as well ਤਾਂ ਕਿ ਤੁਸੀਂ ਉਹਨੂੰ ਦੇਖ ਸਕੋ. But the most important thing in life is that ਜੇ ਤੁਹਾਡੀ ਲਾਈਫ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਜਾਂ ਕੋਈ ਉਲਝਣ ਹੈਗੀ ਆ, ਰੱਬ ਨਾ ਕਰੇ ਕਿਸੇ ਕਿਸਮ ਦੀ ਕੋਈ ਨੈਗੇਟਿਵ ਐਨਰਜੀ ਹੈਗੀ ਆ ਜਾਂ ਕੋਈ ਪ੍ਰੋਬਲਮ ਆ, let's try to fix it, let's try to solve it sooner rather than later. ਕਿਉਂਕਿ ਤੁਹਾਡੀ ਜ਼ਿੰਦਗੀ ਆ, ਤੁਹਾਡੇ ਕੋਲ ਪੂਰਾ ਹੱਕ ਹੈਗਾ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਖੁਸ਼ੀ ਬਿਤਾਓ, ਆਪਣੀ ਲਾਈਫ ਦੇ ਵਿੱਚ ਪਿਓਰ ਪੋਜ਼ਿਟਿਵ ਐਨਰਜੀ ਰੱਖੋ, ਉਹੀ ਲੈ ਕੇ ਆਓ. ਪਰ ਜੇ ਕਿਤੇ ਨਾ ਕਿਤੇ ਤੁਹਾਡੀ ਜ਼ਿੰਦਗੀ 'ਚ ਕੋਈ ਤਕਲੀਫ ਆ, ਕੋਈ ਪ੍ਰੋਬਲਮ ਆ ਜਾਂ ਥੋੜ੍ਹੀ ਛੋਟੀ ਮੋਟੀ ਕੋਈ ਉਲਝਣ ਹੈਗੀ ਆ, it shouldn't be there. ਜਲਦੀ ਤੋਂ ਜਲਦੀ ਉਹਨੂੰ ਕਲੀਅਰ ਕਰੋ ਕਿ ਜਿਹਦੇ ਨਾਲ ਤੁਹਾਡੀ ਸਹੀ ਮਦਦ ਜਾਂ ਸਹੀ ਹੈਲਪ ਹੋ ਸਕੇ. ਜੇ ਤੁਹਾਨੂੰ ਇੱਦਾਂ ਲੱਗਦਾ ਹੈਗਾ ਕਿ ਤੁਹਾਡੀ ਜ਼ਿੰਦਗੀ 'ਚ ਜਿਹੜੀ ਉਲਝਣ ਆ ਬਹੁਤ ਵੱਡੀ ਆ ਜਾਂ ਕੋਈ ਨੈਗੇਟਿਵਿਟੀ ਬਹੁਤ ਸਟਰੋਂਗ ਹੈਗੀ ਆ ਅਤੇ ਤੁਸੀਂ ਉਹ ਤੋਂ ਬਚਣਾ ਚਾਹੁੰਦੇ ਹੈਗੇ ਆ, ਪਿੱਛਾ ਛੁਡਾਉਣਾ ਚਾਹੁੰਦੇ ਹੈਗੇ ਆ, ਤਾਂ ਜਲਦੀ ਤੋਂ ਜਲਦੀ ਸਹੀ ਸਟੈਪ ਲਓ ਕਿ ਜਿਹਦੇ ਨਾਲ ਤੁਹਾਡੀ ਸਹੀ ਮਦਦ ਸਹੀ ਹੈਲਪ ਹੋ ਸਕੇ. ਹੁਣ ਪਿਛਲੇ ਸੈਗਮੈਂਟ ਦੇ ਵਿੱਚ ਸਾਨੂੰ ਇਹ ਤਾਂ ਦੱਸਦਾ ਹੈਗਾ ਕਿ ਤੁਸੀਂ ਖੁਦ ਨੈਗੇਟਿਵ ਨਹੀਂ ਸੋਚਣਾ ਹੈਗਾ ਕਿ ਜਿਹਦੇ ਨਾਲ ਤੁਹਾਡਾ ਬੁਰਾ ਨਾ ਹੋਵੇ. ਇਫ ਯੂ ਆਰ ਪ੍ਰਾਈਂਗ ਟੂ ਸਫਰਿੰਗ ਨੈਗੇਟਿਵ ਐਨਰਜੀ ਅਨਫੋਰਚੂਨੇਟਲੀ ਐਂਡ ਤੁਹਾਨੂੰ ਇੱਦਾਂ ਲੱਗਦਾ ਹੈਗਾ ਕਿ ਤੁਹਾਡੇ ਉੱਤੇ ਨਜ਼ਰ ਬਹੁਤ ਜਲਦੀ ਲੱਗਦੀ ਹੈਗੀ ਆ ਜਾਂ ਨੈਗੇਟਿਵ ਐਨਰਜੀ ਦਾ ਤੁਹਾਡੇ ਉੱਤੇ ਬਹੁਤ ਜਲਦੀ ਅਸਰ ਹੁੰਦਾ ਹੈਗਾ, ਤੁਸੀਂ ਉਹਨੂੰ ਉਸ ਤਰ੍ਹਾਂ ਦੀ ਐਨਰਜੀ ਨੂੰ ਅਟਰੈਕਟ ਕਰਨਾ ਬੰਦ ਕਰ ਦਿਓ. ਉਹਦੇ ਲਈ ਤੁਹਾਨੂੰ ਸਭ ਤੋਂ ਸਿੰਪਲ ਮੈਂ ਤੁਹਾਨੂੰ ਉਪਾਅ ਦਿੱਤਾ ਹੈ, ਨੁਸਖਾ ਦਿੱਤਾ ਹੈ ਕਿ ਜਿਹਦੇ ਨਾਲ ਤੁਹਾਡੀ ਹੈਲਪ ਹੋ ਸਕਦੀ ਹੈਗੀ ਆ, ਕਿ ਤੁਸੀਂ ਖੁਦ ਕਿਸੇ ਦਾ ਬੁਰਾ ਸੋਚਣਾ ਬੰਦ ਕਰ ਦਿਓ. ਬਿਕੋਜ਼ ਲਾਈਕ ਅਟਰੈਕਟਸ ਲਾਈਕ, ਰਿਮੈਂਬਰ. ਫਿਰ ਤੁਸੀਂ ਨੈਗੇਟਿਵ ਐਨਰਜੀ ਨੂੰ ਅਟਰੈਕਟ ਹੀ ਨਹੀਂ ਕਰਨਾ ਆਪਣੀ ਲਾਈਫ ਦੇ ਵਿੱਚ. ਜਿੱਥੇ ਤੱਕ ਹੋ ਸਕੇ ਆਪਣੀ ਐਨਰਜੀ ਨੂੰ, ਆਪਣੀ ਲਾਈਫ ਨੂੰ ਤੁਸੀਂ ਪੋਜ਼ਿਟਿਵ ਰੱਖਣਾ ਆ ਕਿ ਜਿਹਦੇ ਨਾਲ ਤੁਹਾਡੀ ਬੈਸਟ ਹੈਲਪ, ਤੁਹਾਡੀ ਬੈਸਟ ਮਦਦ ਹੋ ਸਕੇ. ਰੀਲੀ ਇੰਪੋਰਟੈਂਟ. ਤੁਸੀਂ ਆਪਣੀ ਸੋਚ ਨੂੰ ਪਿਓਰ ਰੱਖੋ, ਆਪਣੀ ਸੋਚ ਨੂੰ ਪੋਜ਼ਿਟਿਵ ਰੱਖੋ. ਕਦੇ ਇਹ ਨਾ ਸੋਚੋ ਕਿ ਕਿਸੇ ਹੋਰ ਨੂੰ ਨੀਚਾ ਗਿਰਾ ਕੇ, ਕਿਸੇ ਹੋਰ ਨੂੰ ਪਿੱਛੇ ਛੱਡ ਕੇ ਕਿ ਤੁਸੀਂ ਅੱਗੇ ਵੱਧ ਸਕਦੇ ਹੈਗੇ ਆ. That's not the way life is. You're on your own life path, your own life journey, and someone else is on theirs. ਫਿਰ ਆਪਣੇ ਆਪ ਨੂੰ ਦੂਸਰਿਆਂ ਦੇ ਨਾਲ ਕੰਪੇਅਰ ਨਾ ਕਰੋ ਕਿ ਮੈਂ ਅੱਛਾ ਹਾਂ ਜਾਂ ਮੈਂ ਬੁਰਾ ਹਾਂ. Don't compare yourself to others. They are on their own life journey. ਮੇਰੇ ਸਾਹਮਣੇ ਵੀ ਇੱਦਾਂ ਦੇ ਕਿੰਨੇ ਕੇਸ ਆਉਂਦੇ ਹੈਗੇ ਆ. A lot of people that are much older than me, they'll try to compare themselves to me. But I'm on my own life journey. They're on their own life journey. So ਜੇ ਕੋਈ ਤੁਸੀਂ ਆਪਣੇ life journey ਤੇ ਜਾ ਰਹੇ ਹੋ, just focus on you. No one else in the whole universe can be you. Only you can be you. ਫਿਰ ਆਪਣੀ own energy ਆਪਣੇ ਆਪ 'ਤੇ ਤੁਸੀਂ concentrate ਕਰੋ, focus ਕਰੋ. ਤੁਹਾਨੂੰ ਪਤਾ ਕਿ ਤੁਹਾਡਾ background ਕੀ ਹੈ, ਤੁਹਾਨੂੰ ਪਤਾ ਕਿ ਤੁਹਾਡੀ start ਕਿੱਥੋਂ ਹੋਈ ਸੀਗੀ, ਤੁਹਾਨੂੰ ਪਤਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਸ stage ਤੱਕ ਪਹੁੰਚਣ ਦੇ ਲਈ ਤੁਸੀਂ ਕਿੰਨੀ ਮਿਹਨਤ ਕੀਤੀ ਆ, ਕਿੰਨੇ ਪਾਪੜ ਬੇਲੇ ਆ. Only you know. Only you know what you've been through. No one else. And you don't need to write a book about it. ਜ਼ਰੂਰੀ ਨਹੀਂ ਕਿ ਤੁਸੀਂ ਦੁਨੀਆ ਨੂੰ ਦੱਸੋ ਕਿ ਮੇਰੇ 'ਤੇ ਆਹ ਦੁੱਖ ਬੀਤਿਆ, ਉਹ ਦੁੱਖ ਬੀਤਿਆ. ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਹਰ ਇੱਕ ਨੈਗੇਟਿਵ ਚੀਜ਼ ਦੇ ਬਾਰੇ 'ਚ ਸੋਚੀ ਜਾਓਗੇ ਜਾਂ ਤੁਸੀਂ ਐਵਰੀ ਮੋਰਨਿੰਗ ਤੁਸੀਂ ਉੱਠ ਕੇ ਹਰ ਇੱਕ ਉਹ ਰੁਕਾਵਟ ਗਿਣਾਂਗੇ ਕਿ ਜੋ ਤੁਹਾਡੇ ਸਾਹਮਣੇ ਆਈ ਸੀਗੀ ਜਾਂ ਜੋ ਤੁਹਾਡੇ 'ਤੇ ਬੀਤੀ ਸੀਗੀ, ਫਿਰ ਤਾਂ ਤੁਸੀਂ ਉੱਥੇ ਹੀ ਤੁਸੀਂ ਸਟਕ ਰਹਿ ਜਾਣਾ ਆ. You won't have the power to get out of bed in the morning. ਜੇ ਤੁਸੀਂ ਬਾਰ-ਬਾਰ ਨੈਗੇਟਿਵ ਸੋਚੀ ਜਾਓਗੇ, ਇੰਸਟੈਡ ਤੁਸੀਂ ਪਰਮਾਤਮਾ ਨੂੰ ਥੈਂਕ ਯੂ ਕਹੋ ਕਿ ਥੈਂਕ ਯੂ ਪਰਮਾਤਮਾ, you gave me another day to live my life, another day to make the most of this opportunity, and another attempt, another go at life. So you give it another go. You use that energy, you use that opportunity and make the most of it. ਪਿੱਛੇ ਨਹੀਂ ਦੇਖਣਾ, ਤੁਸੀਂ ਅੱਗੇ ਦੇਖਣਾ ਆ. ਜੇ ਤੁਸੀਂ ਇਫ ਯੂ ਕਨਸਟੈਂਟਲੀ ਲੁਕਿੰਗ ਓਵਰ ਯੂਰ ਸ਼ੋਲਡਰ, ਤੁਸੀਂ ਪਿੱਛੇ ਮੁੜ ਕੇ ਦੇਖੀ ਜਾਓਗੇ, ਤੁਸੀਂ ਤਾਂ ਡੈਫੀਨੇਟਲੀ ਗਿਰ ਜਾਓਗੇ. ਤੁਸੀਂ ਅੱਗੇ ਕਿੱਦਾਂ ਜਾ ਸਕਦੇ ਆ? ਤੁਸੀਂ ਉਸ ਚੀਜ਼ 'ਤੇ ਫੋਕਸ ਕਰੋ, ਉਸ ਡਾਇਰੈਕਸ਼ਨ 'ਚ ਫੋਕਸ ਕਰੋ ਕਿ ਜਿੱਥੇ ਤੁਸੀਂ ਪਹੁੰਚਣਾ ਚਾਹੁੰਦੇ ਆ, ਜਿੱਥੇ ਤੁਸੀਂ ਜਾਣਾ ਚਾਹੁੰਦੇ ਆ. ਹੁਣ ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਅੱਗੇ ਜਾ ਕੇ ਸਕਸੈਸਫੁਲ ਹੋਣਾ ਚਾਹੁੰਦੇ ਹੈਗੇ ਆ, ਦੈਨ ਫੋਕਸ ਔਨ ਦੈਟ. ਫੋਕਸ ਯੋਰ ਐਨਰਜੀ ਔਨ ਵਾਟ ਯੂ ਵਾਂਟ ਟੂ ਅਚੀਵ. ਸਿੰਪਲ ਐਜ਼. ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਨੈਗੇਟਿਵਿਟੀ ਨਹੀਂ ਲੈ ਕੇ ਆਉਣਾ ਚਾਹੁੰਦੇ ਹੈਗੇ, ਯੂ ਡੋਂਟ ਹੈਵ ਟੂ ਲੈਟ ਦ ਨੈਗੇਟਿਵਿਟੀ ਬੀ ਇਨ ਯੋਰ ਲਾਈਫ. ਜੇ ਤੁਸੀਂ ਆਪਣੀ ਐਨਰਜੀ ਨੂੰ ਪੋਜ਼ਿਟਿਵ ਬਣਾਉਣਾ ਚਾਹੁੰਦੇ ਆ, ਫੋਕਸ ਔਨ ਦ ਪੋਜ਼ਿਟਿਵ ਐਂਡ ਵਾਚ ਦ ਮਿਰੇਕਲਸ ਹੈਪਨ. ਕਿੰਨੀ ਵਾਰੀ ਇੱਦਾਂ ਹੁੰਦਾ ਹੈਗਾ ਕਿ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ ਬਿਕੋਜ਼ ਇਟਸ ਅ ਨਿਊ ਵੇ ਆਫ ਥਿੰਕਿੰਗ. ਸੋ ਉਹ ਪੁਰਾਣੀ ਆਦਤ, ਉਹ ਪੁਰਾਣੀ ਹੈਬਿਟ ਨੂੰ ਚੇਂਜ ਕਰਨਾ ਈਜ਼ੀ ਨਹੀਂ ਹੁੰਦਾ ਹੈਗਾ. ਰੀਸੈਂਟਲੀ ਮੈਂ ਇੱਕ ਲੇਡੀ ਦੀ ਰੀਡਿੰਗ ਕੀਤੀ ਸੀਗੀ, ਸੱਚ ਅ ਲਵਲੀ ਲੇਡੀ, ਬਟ ਸ਼ੀ ਇਜ਼ ਰੀਲੀ ਕਮ ਫਾਰ. ਆਈ ਵਿਲ ਟੈਲ ਯੂ ਦੈਟ ਮਚ. ਜਿਸ ਵੇਲੇ ਉਹ ਮੇਰੇ ਕੋਲ ਆਏ ਸੀਗੇ, ਮੈਨੂੰ ਕਹਿੰਦੇ ਕਿ ਆਰਤੀ ਜੀ ਲਾਈਫ ਦੇ ਵਿੱਚ ਬਹੁਤ ਪ੍ਰੋਬਲਮਾਂ ਚੱਲ ਰਹੀਆਂ, ਬਹੁਤ ਉਲਝਣਾਂ ਚੱਲ ਰਹੀਆਂ ਹੈਗੀਆਂ, ਐਂਡ ਸ਼ੀ ਵਾਂਟਡ ਟੂ ਇੰਪਰੂਵ ਹਰ ਸਪਿਰਿਚੁਅਲਿਟੀ. ਸਾਰੇ ਬੱਚੇ ਵਿਆਹ ਲਏ, ਗ੍ਰੈਂਡ ਚਿਲਡਰਨ ਵੀ ਨਹੀਂ ਬੋਲਦੇ ਹੈਗੇ, ਬੱਚੇ ਵੀ ਨਹੀਂ ਬੋਲਦੇ ਹੈਗੇ. And she's normally just kind of left alone majority of the time, majority of the day.
ਕਦੇ ਕਦੇ ਇਫ ਇਜ਼ ਮਦਰਸ ਡੇ ਇੱਦਾਂ ਕੁਛ ਹੋਵੇ ਕਿ ਕੋਈ ਫੁੱਲ ਭੇਜਦੇ ਕਿਸੇ ਨੇ ਜਾਂ ਕਾਰਡ ਭੇਜਤਾ, ਨਹੀਂ ਤਾਂ ਕੋਈ ਕਮਿਊਨੀਕੇਸ਼ਨ ਕੋਈ ਖਾਸ ਨਹੀਂ ਹੈਗੀ। ਸੋ ਮੈਨੂੰ ਕਹਿੰਦੇ ਕਿ ਆਰਤੀ ਜੀ ਮੈਂ ਆਪਣੀ ਸਪਿਰਿਚੁਅਲਿਟੀ ਨੂੰ ਡਿਵੈਲਪ ਕਰਨਾ ਚਾਹੁੰਦੀ ਹਾਂ। ਸੋ ਕਿ ਫਾਈਨ ਫੇਅਰ ਇਨਫ, ਆਲ ਡੂ ਮਾਈ ਬੈਸਟ ਟੂ ਹੈਲਪ ਯੂ। She recently came to see me for her recent reading now. ਇਹ ਤੋਂ ਪਹਿਲਾਂ ਮੈਨੂੰ 3 ਮਹੀਨੇ ਪਹਿਲਾਂ ਮਿਲਣ ਆਏ ਸੀਗੇ, and at that time she was completely distraught. ਕਹਿੰਦੇ ਕਿ ਮੈਨੂੰ ਸਮਝ ਨਹੀਂ ਆਉਂਦਾ ਮੈਂ ਕਰਾਂ ਕੀ ਕਰਾਂ, ਜਾਵਾਂ ਤੇ ਕਿੱਥੇ ਜਾਵਾਂ। Every morning as soon as she used to get up, she used to think about all the good times that were there and compare them to her life now ਕਿ ਉਹ ਪਹਿਲਾਂ ਸਾਰਾ ਕੁਝ ਕਿੰਨਾ ਅੱਛਾ ਹੁੰਦਾ ਸੀਗਾ, ਕਿੰਨਾ ਸਹੀ ਹੁੰਦਾ ਸੀਗਾ, ਬੱਚੇ ਪੁੱਛਦੇ ਸੀਗੇ, ਸਾਰਿਆਂ ਨੂੰ ਮੇਰੀ ਜ਼ਰੂਰਤ ਸੀਗੀ, ਸਾਰੇ ਮੇਰੇ ਮਗਰ ਨੱਠਦੇ ਸੀਗੇ, ਤੇ ਹੁਣ ਕਿਸੇ ਨੂੰ ਕੋਈ ਪੁੱਛਦਾ ਹੀ ਨਹੀਂ, ਕਿਸੇ ਨੂੰ ਲੋੜ ਨਹੀਂ, ਕੋਈ ਫੋਨ ਵੀ ਨਹੀਂ ਕਰਦਾ, ਗਲਤੀ ਨਾਲ ਵੀ ਨਹੀਂ ਫੋਨ ਕਰਦਾ। ਜੇ ਇਹ ਫੋਨ ਕਰਦੇ ਬੱਚੇ ਨੂੰ ਕਿ ਮੰਮੀ ਤੁਸੀਂ ਸਾਨੂੰ ਡਿਸਟਰਬ ਕਿਉਂ ਕਰਦੇ ਆ। That's what she got to hear। ਫਿਰ ਸੋਚਿਆ ਕਿ ਨਹੀਂ, like this is I don't like my life like this। ਫਿਰ ਬਾਅਦ 'ਚ ਉਹਨਾਂ ਨੇ ਜਿਸ ਵੇਲੇ ਮੇਰੇ ਕੋਲ ਆਉਣਾ ਸ਼ੁਰੂ ਕੀਤਾ, and when she started developing the spirituality, ਹੁਣ ਉਹਨਾਂ ਨੇ realize ਕੀਤਾ ਕਿ there's so much more to life. The part of life she was living was not even the 2%. There was so much of it she was missing out on। ਪਰ ਉਹਨਾਂ ਨੂੰ ਜਦੋਂ ਰਫਲੀ 3 ਮਹੀਨੇ ਲੱਗ ਗਏ ਸਿਰਫ ਆਪਣਾ ਮਾਈਂਡ ਸੈਟ ਚੇਂਜ ਕਰਨ ਨੂੰ। but she has come a long way। ਕਿਉਂਕਿ ਕੁਛ ਲੋਕਾਂ ਨੂੰ ਆਪਣਾ ਮਾਈਂਡ ਸੈਟ ਕਰਨ ਨੂੰ ਕਈ ਵਾਰੀ ਸਾਲਾਂ ਦੇ ਸਾਲ ਲੱਗ ਜਾਂਦੇ ਹੈਗੇ ਆ, and I'm not and that's kind of me being very nice, but sometimes it takes them longer than that। so ਆਪਣਾ ਐਟੀਟਿਊਡ, ਆਪਣਾ ਮਾਈਂਡ ਸੈਟ ਚੇਂਜ ਕਰਨਾ ਬਹੁਤ ਔਖਾ ਹੁੰਦਾ ਹੈਗਾ ਆ, ਪਰ ਦਿਲ ਤੋਂ ਕਿਸੇ ਦੇ ਲਈ ਅੱਛਾ ਸੋਚਣਾ ਉਹ ਵੀ ਬਹੁਤ ਔਖਾ ਹੁੰਦਾ ਹੈਗਾ ਆ। ਸਪੈਸ਼ਲੀ ਜੇ ਤੁਹਾਨੂੰ ਆਦਤ ਪੈ ਜਾਵੇ ਕਿ ਤੁਸੀਂ ਕਿਸੇ ਦੇ ਲਈ ਨੈਗੇਟਿਵ ਹੀ ਸੋਚਣਾ ਆ, ਕਿਸੇ ਲਈ ਬੁਰਾ ਹੀ ਸੋਚਣਾ ਹੈਗਾ ਆ, ਜੇ ਤੁਹਾਡੇ ਮਨ ਦੇ ਵਿੱਚ ਇਹ ਆਦਤ ਹੀ ਪੈ ਜਾਵੇ ਕਿ ਤੁਸੀਂ ਦੂਸਰੇ ਨੂੰ ਦੇਖ ਕੇ ਜੈਲਸ ਹੋਣਾ ਹੈਗਾ ਆ, ਫਿਰ ਤਾਂ ਤੁਸੀਂ ਆਪਣੀ ਜ਼ਿੰਦਗੀ 'ਚ ਕਦੇ ਨਹੀਂ ਅੱਗੇ ਵੱਧ ਸਕਾਂਗੇ। ਸੋ ਐਸ ਲੇਡੀ ਨੇ ਬਹੁਤ ਮਿਹਨਤ ਕੀਤੀ, ਬਹੁਤ ਕੋਸ਼ਿਸ਼ ਕੀਤੀ ਕਿ ਉਹ ਆਪਣਾ ਮਾਈਂਡ ਸੈਟ ਚੇਂਜ ਕਰੇ, and she really focused, really tried। ਉਹਨੇ ਸੋਚਿਆ ਕਿ ਨਹੀਂ ਮੈਂ ਕਿਸੇ ਦਾ ਬੁਰਾ ਨਹੀਂ ਸੋਚਣਾ, ਮੈਂ ਕਿਸੇ ਦਾ ਗਲਤ ਨਹੀਂ ਸੋਚਣਾ, I'm gonna always think good for others। And that's what she started doing। And it takes a bit of time to train your mind, to train your mindset, your attitude, but she rewired her brain and she was able to do this। ਹੁਣ ਉਹਨਾਂ ਦੀ ਪਰਸਨਲ ਲਾਈਫ ਦੇ ਵਿੱਚ ਕੁਝ ਇੱਦਾਂ ਦੀਆਂ ਚੀਜ਼ਾਂ ਸੀਗੀਆਂ ਕਿ ਜਿਹਦੀ ਵਜ੍ਹਾ ਦੇ ਨਾਲ ਉਹਨਾਂ ਦੀ ਹਿਪਨੋਥੈਰੇਪੀ ਕਰਨਾ ਪੋਸੀਬਲ ਨਹੀਂ ਸੀਗਾ, ਬਿਕੋਜ਼ ਦਿਸ ਕੈਨ ਹੈਪਨ ਥਰੂ ਹਿਪਨੋਸਿਸ ਐਜ਼ ਵੈਲ। ਪਰ ਉਹ ਪੋਸੀਬਲ ਨਹੀਂ ਸੀਗਾ ਕਰਨਾ ਕਿਉਂਕਿ ਉਹਨਾਂ ਦੇ ਕੁਛ ਇੱਦਾਂ ਦੀਆਂ ਕੰਡੀਸ਼ਨ ਸੀਗੀਆਂ ਕਿ ਜਿਹਦੇ ਵਜ੍ਹਾ ਦੇ ਨਾਲ ਉਹਨਾਂ ਦੀ ਹਿਪਨੋਥੈਰੇਪੀ ਕਰਨਾ ਪੋਸੀਬਲ ਨਹੀਂ ਸੀਗਾ। ਸੋ ਉਹਨਾਂ ਦੇ ਲਈ ਅਸੀਂ ਡਿਫਰੈਂਟ ਦੂਸਰੀਆਂ ਟੈਕਨੀਕਸ ਯੂਜ਼ ਕੀਤੀਆਂ। ਉਹਨਾਂ ਦੇ ਲਈ ਕੋਈ ਬਹੁਤ ਇੰਟੈਂਸ ਮੈਡੀਟੇਸ਼ਨ ਕਰਨਾ ਵੀ ਪੋਸੀਬਲ ਨਹੀਂ ਸੀਗਾ। ਇਟ ਵਾਜ਼ ਵਾਂਸ ਅਗੇਨ ਬਿਕਾਜ਼ ਆਫ ਸਰਟਨ ਪਰਸਨਲ ਇਸ਼ੂਜ਼ ਦੈਟ ਸ਼ੀ ਹੈਡ, that ਕਿ ਉਹਨਾਂ ਦੇ ਲਈ ਪੋਸੀਬਲ ਨਹੀਂ ਸੀਗਾ। So ਉਹਨਾਂ ਦੇ ਲਈ ਜਿਹੜਾ ਅਸੀਂ the approach that we used was something very tailor-made to her energy field। But this is not the same lady we spoke to 3 months ago। ਆਹੀ ਪਿਛਲੇ 3 ਮਹੀਨਿਆਂ ਦੇ ਵਿੱਚ ਹੀ ਉਹਨਾਂ ਦੀ ਐਨਰਜੀ ਇੰਨੀ ਜ਼ਿਆਦਾ ਇੰਪਰੂਵ ਹੋਈ ਆ, ਇੰਨੀ ਜ਼ਿਆਦਾ ਚੇਂਜ ਹੋਈ ਹੈਗੀ ਆ। ਇਟਸ ਅਮੇਜ਼ਿੰਗ, ਇਟਸ ਐਬਸੋਲਿਊਟਲੀ ਅਮੇਜ਼ਿੰਗ। ਇਹ ਸੇਮ ਪਰਸਨ ਜਿਹੜੀ ਰੋਜ਼ ਸਵੇਰ ਨੂੰ ਉੱਠ ਕੇ ਰੋਂਦੇ ਹੁੰਦੇ ਸੀਗੇ ਕਿ ਮੇਰੇ ਨਾਲ ਇੰਨਾ ਅੱਛਾ ਟਾਈਮ ਹੁੰਦਾ ਸੀਗਾ, ਹੁਣ ਮੈਂ ਕਿੱਥੇ ਬੈਠੀ ਹਾਂ, ਹੁਣ ਮੇਰੇ ਨਾਲ ਇੱਦਾਂ ਕਿਉਂ ਹੋ ਰਿਹਾ ਜਾਂ ਮੇਰੇ 'ਤੇ ਇੱਦਾਂ ਕਿਉਂ ਬੀਤੀ। ਹੁਣ ਉਹ ਇਹ ਨਹੀਂ ਸੋਚਦੇ। ਐਵਰੀ ਮੋਰਨਿੰਗ ਵੈਨ ਸ਼ੀ ਵੇਕਸ ਅਪ ਸ਼ੀ ਫੀਲਸ ਗ੍ਰੇਟਫੁਲ ਟੂ ਗੋਡ। ਸਭ ਤੋਂ ਪਹਿਲਾਂ ਤਾਂ ਮੱਥਾ ਟੇਕ ਕੇ ਪਰਮਾਤਮਾ ਨੂੰ ਕਹਿੰਦੀ ਹੈ, ਥੈਂਕ ਯੂ ਪਰਮਾਤਮਾ ਕਿ ਤੂੰ ਮੈਨੂੰ ਇੱਕ ਹੋਰ ਜ਼ਿੰਦਗੀ ਦਾ ਦਿੱਤਾ, ਇੱਕ ਹੋਰ ਮੈਨੂੰ ਦਿਨ ਇੱਦਾਂ ਦਾ ਦਿੱਤਾ ਕਿ ਜਿਹਦੇ ਵਿੱਚ ਮੈਂ ਆਪਣੀ ਜ਼ਿੰਦਗੀ ਨੂੰ ਜੀ ਸਕਾਂ, ਤੇਰਾ ਨਾਮ ਲੈ ਸਕਾਂ। And then she starts her day. Because when you think about it, it's true. Every day is an opportunity. Make the most of it. ਤੁਸੀਂ ਆਪਣੀ ਲਾਈਫ ਨੂੰ ਨੈਗੇਟਿਵ ਨਹੀਂ ਹੋਣ ਦੇਣਾ। ਆਪਣੀ ਲਾਈਫ ਦੇ ਵਿੱਚ ਡਾਰਕ ਐਨਰਜੀ ਨੂੰ ਜਾਂ ਨੈਗੇਟਿਵ ਐਨਰਜੀ ਨੂੰ ਪਰਮਾਨੈਂਟਲੀ ਨਹੀਂ ਰਹਿਣ ਦੇਣਾ। ਜੇ ਕੋਈ ਪ੍ਰੋਬਲਮ ਹੈਗੀ ਆ, ਲੈਟਸ ਫਾਈਂਡ ਅ ਸੋਲਿਊਸ਼ਨ। ਇਫ ਯੂ ਫੋਕਸ ਔਨ ਦ ਪ੍ਰੋਬਲਮ, all you're going to get is problem। ਪਰ ਜੇ ਤੁਸੀਂ change ਕਰ ਦਿਓ dynamics ਨੂੰ and you focus on the solution, you will find a solution and you get more solutions। ਪਰ ਕੁਛ ਲੋਕ ਇੰਨੇ ਨੈਗੇਟਿਵ ਹੁੰਦੇ ਆ ਆਪਣੀ ਲਾਈਫ ਦੇ ਵਿੱਚ, ਇੰਨੇ ਡਿਫਿਕਲਟ ਹੁੰਦੇ ਹੈਗੇ ਆ that they have a problem for every solution। You give them any solution in the world, they will have a problem for it। I met someone like that this morning। ਇੱਕ ਲੇਡੀ ਦੀ ਮੈਂ ਅੱਜ ਸਵੇਰੇ ਰੀਡਿੰਗ ਕੀਤੀ। ਮੈਂ ਉਹਨਾਂ ਨੂੰ ਕਿਹਾ ਕਿ ਅੱਛਾ ਤੁਹਾਡੇ ਕੋਲ ਆਹ ਇਸ਼ੂ ਹੈ ਕਿ ਆਹ ਪ੍ਰੋਬਲਮ ਹੈਗੀ ਆ, ਫਿਕਰ ਨਾ ਕਰੋ, ਸਿੰਪਲ ਸੋਲਿਊਸ਼ਨ ਤੁਸੀਂ ਘਰ ਬੈਠੇ ਬੈਠੇ ਕਰ ਸਕਦੇ ਹੈਗੇ ਆ। ਉਹ ਆਰਤੀ ਜੀ ਮੈਂ ਨਹੀਂ ਚਾਹੁੰਦੀ ਕਿ ਮੈਂ ਬੱਚਿਆਂ ਦੇ ਸਾਹਮਣੇ ਕੁਝ ਕਰਾਂ, ਆਈ ਡੋਨਟ ਵਾਂਟ them to think that I'm doing anything weird। ਮੈਂ ਕਿਹਾ ਪਾਠ ਕਰਨ ਦੇ ਵਿੱਚ ਕੀ weird ਆ?
ਮੈਂ ਨਹੀਂ, ਉਹ ਕਹਿੰਦੀ ਨਹੀਂ ਮੈਂ ਨਹੀਂ ਸੋਚਦੀ, ਮੈਂ ਨਹੀਂ ਚਾਹੁੰਦੀ ਹੈਗੀ ਕਿ ਮੇਰੇ ਲਈ ਕੁਝ ਗਲਤ ਸੋਚਣ ਜਾਂ ਮੈਨੂੰ ਗਲਤ ਤਰੀਕੇ ਨਾਲ ਉਹ ਲੈਣ। ਬਾਣੀ 'ਚ ਕੀ ਵੇਅਰਡ ਆ ਜਾਂ ਕੀ ਗਲਤ ਆ, ਪਹਿਲਾਂ ਤੁਸੀਂ ਮੈਨੂੰ ਇਹ ਤਾਂ ਐਕਸਪਲੇਨ ਕਰੋ, ਵਾਟਸ ਵੇਅਰਡ ਅਬਾਊਟ ਟੇਕਿੰਗ ਗॉड्स ਨੇਮ, ਆਈ ਡੋਂਟ ਅੰਡਰਸਟੈਂਡ ਤੇ ਫਿਰ it was something really simple that she had to say. It wasn't even ਜਿਹੜਾ ਉਹਨਾਂ ਨੂੰ ਕਿਹਾ ਸੀਗਾ ਕਿ ਜੋ ਉਹਨਾਂ ਨੇ ਸ਼ਬਦ ਕਹਿਣਾ ਸੀਗਾ, it was something so small, like literally 2 sentences. ਮੈਂ ਕਿ ਇਹ 'ਚ ਕੀ weird ਆ, ਮੈਂ ਕਿ ਤੁਸੀਂ ਇਹ ਪਰਮਾਤਮਾ ਦਾ ਨਾਮ ਤੁਸੀਂ ਲੈ ਰਹੇ ਆ, ਸਗੋਂ ਤੇ ਜੇ ਤੁਹਾਡੀ ਫੈਮਿਲੀ ਤੁਹਾਨੂੰ ਕਹਿਣ ਕਿ ਤੁਸੀਂ ਕੀ ਕਰ ਰਹੇ ਆ, you can explain to them, this is what I'm reading, this is what it means. ਅੱਛੀ ਚੀਜ਼ ਆ, ਰੱਬ ਦਾ ਨਾਮ ਘਰ ਦੇ ਵਿੱਚ ਲੈ ਹੋ ਰਿਹਾ ਹੈਗਾ। ਫਿਰ ਉਹਨਾਂ ਨੇ ਹੋਰ ਬਹਾਨਾ ਬਣਾਇਆ ਕਿ ਜੇ ਕੋਈ ਮੇਰੇ ਘਰ ਆ ਜਾਵੇ, ਫਿਰ ਜੇ so many excuses, and that was the sort of person who was perfect. I could see their picture in a book. If I was to write a book on kind of sayings and what this thing means, her picture would be in the dictionary for having a problem for every single solution. ਹਰ ਇੱਕ ਚੀਜ਼ ਦੇ ਲਈ ਬਹਾਨਾ, ਹਰ ਇੱਕ ਚੀਜ਼ ਦੇ ਲਈ ਐਕਸਕਿਊਜ਼। ਪਰ ਜੇ ਮੇਰੇ ਕੋਈ ਘਰ ਆ ਜਾਵੇ, ਜੇ ਮੇਰੇ ਕੋਲ ਸਵੇਰ ਨੂੰ ਨਾ ਘਰ ਹੋਵੇ, ਜੇ ਮੈਂ ਨਹਾ ਨਾ ਸਕਾਂ, ਲਾਈਕ ਬਹਾਨੇ ਨਾ ਬਣਾਓ। ਜੇ ਤਾਂ ਤੁਸੀਂ ਪਾਠ ਕਰਨਾ ਜਾਂ ਕਰ ਲਓ, ਜੇ ਨਹੀਂ, ਐਂਡ ਦੈਨ ਦ ਟਰੂਥ ਕੇਮ ਆਊਟ। ਆਰਤੀ ਜੀ ਇੱਦਾਂ ਨਹੀਂ ਹੋ ਸਕਦਾ ਕਿ ਤੁਸੀਂ ਮੇਰੇ ਨਾਮ ਦਾ ਪਾਠ ਕਰ ਦਿਓ ਜਾਂ ਤੁਸੀਂ ਮੇਰੇ ਲਈ ਕਰ ਦਿਓ। ਕੁਛ ਲੋਕ ਚਾਹੁੰਦੇ ਤਾਂ ਹੈਗੇ ਆ ਕਿ ਉਹਨਾਂ ਦੀ ਜ਼ਿੰਦਗੀ 'ਚ ਕੋਈ ਬਦਲਾਵ ਆਵੇ ਜਾਂ ਕੋਈ ਚੇਂਜ ਆਵੇ, ਪਰ ਉਹ ਇੰਨੇ ਲੇਜ਼ੀ ਹੁੰਦੇ ਆ, so lazy ਕਿ ਉਹ ਐਕਚੁਅਲੀ ਉਹਦੇ ਲਈ ਕੋਈ ਫਿਜ਼ੀਕਲ ਪ੍ਰੈਕਟੀਕਲ ਸਟੈਪ ਲੈਣਾ ਨਹੀਂ ਚਾਹੁੰਦੇ ਹੈਗੇ। ਐਂਡ it shocks me, it amazes me, it makes me feel ਕਿ ਮੈਨੂੰ ਇੱਦਾਂ ਲੱਗਦਾ ਕਿ ਤੁਸੀਂ ਸੱਚੀ ਚਾਹੁੰਦੇ ਤੁਹਾਡੀ ਲਾਈਫ 'ਚ ਚੇਂਜ ਆਵੇ, ਕਿ ਤੁਸੀਂ ਰੀਡਿੰਗ ਕਰਵਾਉਣਾ ਹੈ, is this a joke to you? ਜੇ ਤੁਸੀਂ ਸੱਚੀ ਚਾਹੁੰਦੇ ਕਿ ਤੁਹਾਡੀ ਜ਼ਿੰਦਗੀ 'ਚ ਕੋਈ ਬਦਲਾਵ ਆਵੇ, ਕੋਈ ਚੇਂਜ ਆਵੇ, guys, you need to take the right step। ਇੱਦਾਂ ਨਹੀਂ ਕਿ ਮੈਂ ਤੁਹਾਡੇ ਲਈ ਸਟੈਪ ਲਵਾਂ। ਜੇ ਤੁਸੀਂ ਸੋਚਦੇ ਹੈਗੇ ਆ ਕਿ ਤੁਸੀਂ ਇੱਦਾਂ ਕਹੋ ਕਿ ਆਰਤੀ ਜੀ ਤੁਹਾਨੂੰ ਪੈਸੇ ਦੇ ਦਿੰਦੇ ਆ, ਤੁਸੀਂ ਸਾਡੇ ਪਾਠ ਕਰ ਲਓ, ਤੁਸੀਂ ਉਪਾਅ ਕਰ ਲਓ, ਪਰ ਸਾਡੀ ਕਿਸਮਤ ਸਹੀ ਹੋ ਜਾਵੇ, ਸਾਡੇ ਲਈ ਸਾਰਾ ਕੁਝ ਸਹੀ ਹੋ ਜਾਵੇ। If you just keep throwing money at me, I'm just going to get really rich, ਪਰ ਤੁਹਾਡਾ ਕੁਝ ਚੇਂਜ ਨਹੀਂ ਹੋਣਾ, and I'm not going to lie to you about that. I'm being honest. ਜੇ ਤੁਹਾਨੂੰ ਉਪਾਅ ਦਿੱਤਾ ਗਿਆ, ਉਹ ਉਪਾਅ ਤੁਸੀਂ ਕਰਨਾ ਆ। The only thing I can do for you is a reading. ਮੈਂ ਤੁਹਾਡੀ ਰੀਡਿੰਗ ਕਰ ਸਕਦੀ ਹਾਂ, ਉਪਾਅ ਤੁਹਾਨੂੰ ਕਰਨਾ ਪਊਗਾ। I can't do the remedy for you. ਉਹ ਰੈਮੇਡੀ ਤੁਹਾਨੂੰ ਕਰਨੀ ਪੈਣੀ। ਜੇ ਕੋਈ ਇਹੋ ਜਿਹੀ ਚੀਜ਼ ਹੈਗੀ ਹੈ ਕਿ ਜਿਹਦੇ ਵਿੱਚ ਮੈਂ ਤੁਹਾਡੀ ਹੈਲਪ ਕਰ ਸਕਦੀ ਹਾਂ, ਮੈਂ ਤੁਹਾਨੂੰ ਕਹਿ ਦੂੰਗੀ ਕਿ ਦੇਖੋ ਇਸ ਚੀਜ਼ ਦੇ ਵਿੱਚ ਮੈਂ ਤੁਹਾਡੀ ਹੈਲਪ ਕਰ ਸਕਦੀ ਹਾਂ। ਪਰ ਜੇ ਮੈਨੂੰ ਇੱਦਾਂ ਨਜ਼ਰ ਆਇਆ ਕਿ ਤੁਸੀਂ ਹੀ ਆਪਣੀ ਹੈਲਪ ਕਰਨੀ ਆ, then no one can help you on your behalf. It's really important to understand this. ਜੇ ਤੁਹਾਨੂੰ ਕਿਹਾ ਗਿਆ ਹੈਗਾ ਕਿ ਤੁਸੀਂ ਪਾਠ ਕਰਨਾ ਆ ਜਾਂ ਤੁਸੀਂ ਰੱਬ ਦਾ ਨਾਮ ਲੈਣਾ ਹੈਗਾ, ਫਿਰ ਉਹ ਪਾਠ ਤੁਸੀਂ ਹੀ ਕਰਨਾ ਆ, ਉਹ ਰੱਬ ਦਾ ਨਾਮ ਤੁਸੀਂ ਹੀ ਲੈਣਾ ਆ। ਇੱਦਾਂ ਨਹੀਂ ਕਿ ਤੁਹਾਡੇ ਬਿਹਾਫ ਤੇ ਕੋਈ ਹੋਰ ਲਵੇ। ਤੁਹਾਨੂੰ ਕੀ ਪਤਾ ਕਿ ਜੇ ਕਿਸੇ ਹੋਰ ਨੇ ਲਿੱਤਾ ਵੀ, ਉਹਨਾਂ ਨੇ ਕਿਹੜੀ ਨੀਤ ਦੇ ਨਾਲ ਲੈਣਾ ਆ। And are you really giving someone else permission to change your energy field? We've already spoken about energy manipulation. We've already spoken about this. So I'm not going to repeat that again. ਕਿਉਂਕਿ ਜੇ ਤੁਸੀਂ ਕਿਸੇ ਹੋਰ ਨੂੰ ਉਹ ਪਰਮਿਸ਼ਨ ਦਿੰਦੇ ਆ ਕਿ ਉਹ ਤੁਹਾਡੀ ਐਨਰਜੀ ਫੀਲਡ ਨੂੰ ਮੈਨੀਪੂਲੇਟ ਕਰ ਸਕੇ, ਸੋਚੋ, ਇਟਸ ਆਲਮੋਸਟ ਲਾਈਕ ਓਪਨਿੰਗ ਅਪ all the jewels, ਤੁਸੀਂ ਜਦੋਂ ਆਪਣੀ ਤਿਜੋਰੀ ਖੋਲ ਰਹੇ ਹੈਗੇ ਆ ਤੇ ਕਿਸੇ ਹੋਰ ਨੂੰ ਕਹਿ ਰਹੇ ਹੈਗੇ ਆ ਕਿ ਤੁਸੀਂ ਟਰਸਟ ਕਰ ਰਹੇ ਆ ਕਿ ਉਹ ਤੁਹਾਡੇ ਕੋਲ ਕੁਝ ਲਓਗੇ ਨਹੀਂ, ਤੁਹਾਨੂੰ ਸਿਰਫ ਉਹ 'ਚ ਹੋਰ ਗਹਿਣੇ ਜਾਂ ਹੋਰ ਪੈਸੇ ਰੱਖ ਕੇ, ਹੋਰ ਹੀਰੇ ਰੱਖ ਕੇ ਉਹ ਚਲੇ ਜਾਓਗੇ। ਓਬਵੀਅਸਲੀ ਨੋ। ਜਿਹੜੀ ਤੁਹਾਡੀ ਗੁੱਡ ਲੱਕ ਹੈਗੀ ਆ, ਤੁਹਾਡੀ ਗੁੱਡ ਐਨਰਜੀ ਹੈਗੀ ਆ, it's not going to remain there. What makes you think so? It's Kali Yuga. People are not that honest in this world. So be very careful with the steps that you take. ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਓ, ਨੈਗੇਟਿਵ ਨਹੀਂ ਆਪਾਂ ਨੇ ਬਣਾਉਣਾ ਹੈਗਾ। ਜੇ ਤੁਹਾਡੀ ਜ਼ਿੰਦਗੀ 'ਚ ਕਿਸੇ ਵੀ ਕਿਸਮ ਦੀ ਕੋਈ ਉਲਝਣ ਹੈਗੀ ਆ, ਕੋਈ ਪ੍ਰੋਬਲਮ ਹੈਗੀ ਆ ਜਾਂ ਕੋਈ ਨੈਗੇਟਿਵਿਟੀ ਹੈਗੀ ਆ, get rid of it. ਜੇ ਨਹੀਂ ਪਤਾ ਲੱਗਦਾ ਕਿ ਅਸੀਂ ਇਹਨੂੰ ਕਿੱਦਾਂ ਅਸੀਂ ਤੋਂ ਪਿੱਛਾ ਛੁਡਾਈਏ, ਕਿੱਦਾਂ ਅਸੀਂ ਛੁਟਕਾਰਾ ਪਾਈਏ, ਕਿੱਦਾਂ ਅਸੀਂ ਆਪਣੀ ਐਨਰਜੀ ਨੂੰ ਹੋਰ ਸਟਰੋਂਗ ਜਾਂ ਹੋਰ ਪਾਵਰਫੁਲ ਜਾਂ ਹੋਰ ਪੋਜ਼ਿਟਿਵ ਬਣਾਉਣਾ ਹੈਗਾ ਆ, then get in touch with me and I'll do my best to help you. ਜੇ ਤੁਹਾਨੂੰ ਇੱਦਾਂ ਲੱਗਦਾ ਹੈਗਾ ਕਿ ਡਾਕਟਰ ਆਰਤੀ ਮੇਰੀ ਮਦਦ ਕਰ ਸਕਦੀ ਹੈ, ਹੈਲਪ ਕਰ ਸਕਦੀ ਹੈਗੀ ਆ, give me a call on the pre-booking line. ਮੇਰੀ ਟੀਮ ਨਾਲ ਗੱਲ ਕਰ ਲਓ।
ਉਹ ਤੁਹਾਡੇ ਲਈ ਡੇਟ ਟਾਈਮ ਵਗੈਰਾ ਅਰੇਂਜ ਕਰ ਦੇਣਗੇ। ਫਿਰ ਉਸ ਦਿਨ ਉਸ ਡੇਟ ਉਸ ਟਾਈਮ 'ਤੇ ਜਾਂ ਤਾਂ ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੈਗੇ ਆ ਜਾਂ ਫਿਰ ਤੁਸੀਂ ਮੇਰੇ ਨਾਲ ਫੋਨ 'ਤੇ ਗੱਲ ਕਰ ਸਕਦੇ ਹੈਗੇ ਆ। ਆਈਦਰ ਵੇ ਆਈ'll do my best to help you। ਜਿੰਨੀ ਵੀ ਮੇਰੇ ਕੋਲ ਹੋ ਸਕੇ ਮੈਂ ਤੁਹਾਡੀ ਮਦਦ ਜਾਂ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਪਰ ਰਿਮੈਂਬਰ ਵਨ ਥਿੰਗ, I can only help you if you communicate with me। ਜਦ ਤੱਕ ਤੁਸੀਂ ਮੈਨੂੰ ਕਹਿੰਦੇ ਨਹੀਂ ਜਾਂ ਮੈਨੂੰ ਦੱਸਦੇ ਨਹੀਂ ਹੈਗੇ ਕਿ ਆਰਤੀ ਜੀ ਆਹ ਉਲਝਣ ਆ ਜਾਂ ਆਹ ਪ੍ਰੋਬਲਮ ਆ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ। ਇਟਸ ਯੋਰ ਲਾਈਫ, ਯੋਰ ਐਨਰਜੀ ਐਂਡ ਇਟਸ ਅਪ ਟੂ ਯੂ ਟੂ ਮੇਕ ਇਟ ਸਟਰੋਂਗ। ਮੈਂ ਤੁਹਾਡੀ ਮਦਦ ਕਰ ਸਕਦੀ ਹਾਂ ਪਰ ਆਈ ਕੈਨ ਓਨਲੀ ਸ਼ੋ ਯੂ ਦ ਵੇ। ਉਸ ਰਸਤੇ 'ਤੇ ਚੱਲਣਾ ਨਾ ਚੱਲਣਾ ਤੁਹਾਡੀ ਮਰਜ਼ੀ ਆ। ਆਈ ਕਾਂਟ ਵਾਕ ਔਨ ਦੈਟ ਪਾਥ ਫੋਰ ਯੂ। ਇਟਸ ਸੋ ਇੰਪੋਰਟੈਂਟ ਟੂ ਅੰਡਰਸਟੈਂਡ ਦਿਸ। ਹੁਣ ਇਹ ਤੋਂ ਬੇਸਿਕ ਹੈ, ਇਹ ਤੋਂ ਸਿੰਪਲ ਨਹੀਂ ਮੈਂ ਤੁਹਾਨੂੰ ਕਹਿ ਸਕਦੀ ਹੈਗੀ। ਇਟਸ ਅਪ ਟੂ ਯੂ ਟੂ ਵਾਕ ਔਨ ਦੈਟ ਪਾਥ। ਜੇ ਤੁਸੀਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਉਣਾ ਚਾਹੁੰਦੇ ਆ, ਸਟਰੋਂਗ ਬਣਾਉਣਾ ਚਾਹੁੰਦੇ ਆ, ਥੋੜ੍ਹੀ ਜਿਹੀ ਮਿਹਨਤ ਕਰ ਲਓ, ਥੋੜ੍ਹੀ ਜਿਹੀ ਕੋਸ਼ਿਸ਼ ਕਰ ਲਓ, ਫਿਰ ਦੇਖੋਗੇ ਕਿ ਕੁਛ ਨਹੀਂ ਹੋ ਸਕਦਾ ਹੈਗਾ। ਐਟ ਦੀ ਐਂਡ ਆਫ ਦ ਡੇ ਮੇਰੀ ਹਮੇਸ਼ਾ ਹੀ ਇਹੀ ਕੋਸ਼ਿਸ਼ ਰਹਿੰਦੀ ਹੈਗੀ ਆ ਕਿ ਤੁਹਾਡੀ ਜ਼ਿੰਦਗੀ 'ਚ ਇੰਪਰੂਵਮੈਂਟ ਆਵੇ ਜਾਂ ਤੁਹਾਡੀ ਜ਼ਿੰਦਗੀ 'ਚ ਸਹੀ ਪੋਜ਼ਿਟਿਵ ਐਨਰਜੀ ਆਵੇ। ਪਰ ਜਦ ਤੱਕ ਤੁਸੀਂ ਆਪਣੇ ਵੱਲੋਂ ਸਹੀ ਮਿਹਨਤ ਨਹੀਂ ਕਰਦੇ, ਸਹੀ ਕੋਸ਼ਿਸ਼ ਨਹੀਂ ਕਰਦੇ ਹੈਗੇ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ। ਜੇ ਤੁਹਾਨੂੰ ਲੱਗਦਾ ਹੈ ਕਿ ਸ਼ਾਇਦ ਡਾਕਟਰ ਆਰਤੀ ਮਦਦ ਕਰ ਸਕਦੀ ਹੈ, ਹੈਲਪ ਕਰ ਸਕਦੀ ਹੈ, ਗੈਟ ਇਨ ਟੱਚ ਵਿਦ ਮੀ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ। whether you want to remove some negative energy from your life ਜਾਂ ਤੁਸੀਂ ਆਪਣੀ ਸਪਿਰਿਚੁਅਲਿਟੀ ਨੂੰ ਡਿਵੈਲਪ ਕਰਨਾ ਚਾਹੁੰਦੇ ਹੈਗੇ ਆ, ਆਪਣੇ ਮਾਈਂਡਸੈਟ ਨੂੰ, ਥੋਟ ਪੈਟਰਨ ਨੂੰ ਚੇਂਜ ਕਰਨਾ ਚਾਹੁੰਦੇ ਹੈਗੇ ਆ, whatever it is that you want to do, ਤੇ ਤੁਹਾਨੂੰ ਲੱਗਦਾ ਆ ਕਿ ਕਿਤੇ ਨਾ ਕਿਤੇ ਡਾਕਟਰ ਆਰਤੀ ਸਾਡੀ ਹੈਲਪ ਕਰ ਸਕਦੀ ਆ, ਮਦਦ ਕਰ ਸਕਦੀ ਆ, then definitely get in touch with me। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਬਾਕੀ ਮੈਨੂੰ ਪਤਾ ਕਿਉਂਕਿ ਇਹ ਲਾਈਵ ਇੰਟਰੈਕਟਿਵ ਸ਼ੋਅ ਹੁੰਦਾ ਹੈਗਾ ਆ, ਕੁਛ ਲੋਕਾਂ ਦੇ ਮਨ ਦੇ ਵਿੱਚ ਇਹ ਝਿਜਕ ਹੁੰਦੀ ਹੈਗੀ ਹੈ ਕਿ ਲਾਈਵ ਸ਼ੋਅ ਆ, ਕਿਤੇ ਕੋਈ ਸਾਡੀ ਆਵਾਜ਼ ਨਾ ਪਛਾਣ ਲਵੇ, ਕਿਤੇ ਕਿਸੇ ਨੂੰ ਪਤਾ ਨਾ ਲੱਗ ਜਾਵੇ ਕਿ ਅਸੀਂ ਆਰਤੀ ਨੂੰ ਫੋਨ ਕੀਤਾ ਹੈਗਾ ਆ। ਸੋ ਜੇ ਕੋਈ ਇਹੋ ਜਿਹੀ ਗੱਲ ਹੈਗੀ ਆ, ਡੋਂਟ ਵਰੀ, ਤੁਸੀਂ ਮੇਰੇ ਨਾਲ ਆਫਰ ਵੀ ਗੱਲ ਕਰ ਸਕਦੇ ਹੈਗੇ ਆ। ਪਰ ਵੈਸੇ ਵੀ ਜੇ ਤੁਸੀਂ ਮੈਨੂੰ ਲਾਈਵ ਟੀਵੀ 'ਤੇ ਫੋਨ ਕਰੋ, ਮੈਂ ਤੁਹਾਡੇ ਕੋਲੋਂ ਤੁਹਾਡੀ ਪਰਸਨਲ ਇਨਫੋਰਮੇਸ਼ਨ ਜਾਂ ਪਰਸਨਲ ਡਿਟੇਲਸ ਨਹੀਂ ਮੰਗੂੰਗੀ। ਆਮ ਨੋਟ ਗੋਇੰਗ ਟੂ ਆਸਕ ਯੂ ਕਿ ਤੁਹਾਡਾ ਨਾਮ ਕੀ ਆ, ਤੁਸੀਂ ਕਿੱਥੋਂ ਫੋਨ ਕੀਤਾ। ਨੋ, ਇਟਸ ਅਪ ਟੂ ਯੂ ਟੂ ਇਫ ਯੂ ਵਾਂਟ ਟੂ ਰਿਵੀਲ ਇਟ ਔਰ ਨੋ, ਇਟਸ ਅਪ ਟੂ ਯੂ। ਮੈਂ ਨਹੀਂ ਤੁਹਾਡੇ ਕੋਲੋਂ ਪੁੱਛੂੰਗੀ ਬਿਕਾਜ਼ ਆਈ ਡੋਂਟ ਨੀਡ ਦਾ ਇਨਫੋਰਮੇਸ਼ਨ। ਕਿਉਂਕਿ ਜਿਹੜੀ ਮੈਂ ਤੁਹਾਡੇ ਰੀਡਿੰਗ ਕਰਦੀ ਹੈਗੀ ਆ, ਇਟਸ ਅ ਸਪਿਰਿਚੁਅਲ ਰੀਡਿੰਗ। ਇਹ 'ਚ ਅਸੀਂ ਸਿਰਫ ਪਰਮਾਤਮਾ ਦੀ ਸ਼ਕਤੀ ਨੂੰ ਯੂਜ਼ ਕਰਦੇ ਹਾਂ, ਪਿਓਰ ਪੋਜ਼ਿਟਿਵ ਐਨਰਜੀ ਯੂਜ਼ ਕਰਦੇ ਹਾਂ। ਫਿਰ ਤਾਂ ਹੀ ਤੁਸੀਂ ਨੋਟਿਸ ਕਰਦੇ ਹੋਗੇ ਕਿ ਜਦੋਂ ਵੀ ਮੈਂ ਤੁਹਾਡੀ ਸਪਿਰਿਚੁਅਲ ਰੀਡਿੰਗ ਕਰਦੀ ਹਾਂ, ਉਹਦੇ ਵਿੱਚ ਕਿਸੇ ਵੀ ਕਿਸਮ ਦੀ ਨੈਗੇਟਿਵ ਐਨਰਜੀ ਜਾਂ ਡਾਰਕ ਐਨਰਜੀ ਨੂੰ ਨਹੀਂ ਯੂਜ਼ ਕੀਤਾ ਜਾਂਦਾ ਹੈਗਾ। ਸੋ ਮੈਂ ਕਦੇ ਵੀ ਤੁਹਾਡੇ ਕੋਲੋਂ ਇਹ ਨਹੀਂ ਪੁੱਛਦੀ ਹੈਗੀ ਕਿ ਤੁਹਾਡਾ ਨਾਮ ਕੀ ਆ ਜਾਂ ਤੁਹਾਡੇ ਬਰਥ ਡਿਟੇਲਸ ਕੀ ਆ ਜਾਂ ਤੁਸੀਂ ਕਦ ਜੰਮੇ ਸੀਗੇ ਜਾਂ ਕਿੱਥੇ ਜੰਮੇ ਸੀਗੇ। ਆਈ ਡੋਂਟ ਨੀਡ that information ਕਿਉਂਕਿ ਦੈਟਸ ਯੋਰ ਪਰਸਨਲ ਐਨਰਜੀ ਬਲੂਪ੍ਰਿੰਟ। ਆਪਣਾ ਪਰਸਨਲ ਐਨਰਜੀ ਬਲੂਪ੍ਰਿੰਟ ਤੁਸੀਂ ਕਦੇ ਵੀ ਕਿਸੇ ਨੂੰ ਨਾ ਦਿਓ, ਕਿਸੇ ਨਾਲ ਵੀ ਨਹੀਂ ਸ਼ੇਅਰ ਕਰਨਾ ਹੈਗਾ। really important। ਜੇ ਤੁਸੀਂ ਆਪਣਾ ਪਰਸਨਲ ਐਨਰਜੀ ਬਲੂਪ੍ਰਿੰਟ ਦੂਸਰਿਆਂ ਨੂੰ ਦੇਤਾ, ਯੂ ਬੇਸਿਕਲੀ ਗਿਵਿੰਗ them permission to enter your energy field। ਤੇ ਹੁਣ ਤੁਹਾਨੂੰ ਨਹੀਂ ਪਤਾ ਕਿ ਉਹ ਪਰਸਨ ਨੇ ਤੁਹਾਡੇ ਐਨਰਜੀ ਫੀਲਡ ਦੇ ਵਿੱਚ ਆ ਕੇ ਕੁਝ ਪੋਜ਼ਿਟਿਵ ਚੇਂਜ ਲੈ ਕੇ ਆਉਣਾ ਜਾਂ ਕੋਈ ਨੈਗੇਟਿਵ ਚੇਂਜ ਲੈ ਕੇ ਆਉਣਾ। ਡੋਂਟ ਗਿਵ ਐਨੀਬੋਡੀ ਦ ਚਾਂਸ ਟੂ ਮੈਨੀਪੂਲੇਟ ਯੂਰ ਪਰਸਨਲ ਐਨਰਜੀ ਫੀਲਡ। ਬਹੁਤ ਜ਼ਰੂਰੀ ਆ। ਦੂਸਰੀਆਂ ਚੀਜ਼ਾਂ ਕਿ ਜਿਹੜੀ ਤੁਹਾਡੀ ਪਰਸਨਲ ਐਨਰਜੀ ਬਲੂਪ੍ਰਿੰਟ ਦੇ ਨਾਲ ਕਨੈਕਟਡ ਆ, ਉਹ ਇੱਦਾਂ ਦੀਆਂ ਚੀਜ਼ਾਂ ਕਿ ਫੋਰ ਐਗਜ਼ਾਮਪਲ ਤੁਹਾਡੇ ਬਾਲ, ਜੇ ਤੁਸੀਂ ਆਪਣੇ ਬਾਲ ਕੱਟੇ ਆ ਜਾਂ ਕਟਵਾਏ ਹੈਗੇ ਆ, ਖਾਸ ਕਰਕੇ ਇਫ ਯੂ ਗੋਇੰ ਟੂ ਅ ਬਾਰਬਰ ਸ਼ਾਪ ਔਰ ਐਨੀਥਿੰਗ ਲਾਈਕ ਦੈਟ, ਇਟਸ ਐਬਸੋਲੂਟਲੀ ਫਾਈਨ। ਪਰ ਜੇ ਤੁਸੀਂ ਕਿਸੇ ਦੇ ਘਰ ਗਏ ਹੈਗੇ ਆ ਐਂਡ ਦੇ ਵਾਂਟ ਟੂ ਕੀਪ ਅ ਲੌਕ ਆਫ ਯੋਰ ਹੇਅਰ, I find that very questionable ਕਿ ਇਹਨਾਂ ਨੇ ਬਾਲ ਤੁਹਾਡੇ ਰੱਖ ਕੇ ਕੀ ਕਰਨੇ ਹੈਗੇ ਆ। ਜਾਂ ਜੇ ਕੋਈ ਤੁਹਾਨੂੰ ਕਹੇ ਕਿ ਤੁਹਾਡੇ ਬੱਚਿਆਂ ਦੇ ਬਾਲ ਸਾਨੂੰ ਭੇਜ ਦਿਓ ਕੱਟੇ ਹੋਏ, ਜਾਂ ਉਹਨਾਂ ਦੇ ਦੰਦ ਨਿਕਲੇ ਹੋਏ ਆ ਉਹ ਤੁਸੀਂ ਭੇਜ ਦਿਓ, why would somebody want that? ਜਿਹਨੇ ਬਹੁਤ ਜ਼ਿਆਦਾ ਕੇਅਰਫੁਲ ਰਹਿਣਾ ਹੈਗਾ ਆ ਕਿ ਆਪਣੀ ਪਰਸਨਲ ਐਨਰਜੀ ਦੇ ਨਾਲ ਲਿੰਕਡ ਕੋਈ ਚੀਜ਼ ਤੁਸੀਂ ਦੂਸਰਿਆਂ ਨੂੰ ਨਹੀਂ ਦੇਣੀ ਹੈਗੀ। ਬਾਕੀ ਲਾਏ ਹੋਏ ਕੱਪੜੇ, ਬਹੁਤ ਵਾਰੀ ਮੈਨੂੰ ਲੋਕ ਪੁੱਛਦੇ ਹੈਗੇ ਕਿ ਆਰਤੀ ਜੀ ਅਸੀਂ ਆਪਣੇ ਬੱਚਿਆਂ ਦੇ ਲਾਏ ਹੋਏ ਕੱਪੜੇ ਅਸੀਂ ਕਿਸੇ ਹੋਰ ਨੂੰ ਦੇ ਸਕਦੇ ਹੈਗੇ ਹਾਂ ਜਾਂ ਅਸੀਂ ਡੋਨੇਸ਼ਨ ਲਈ ਦੇ ਸਕਦੇ ਹੈਗੇ ਹਾਂ। ਦ ਆਨਸਰ ਇਜ਼ ਯੈਸ ਐਂਡ ਨੋ। ਓਕੇ, ਐਂਡ ਆਲ ਟੈਲ ਯੂ ਵਾਈ। ਜੇ ਤੁਹਾਡੇ ਉੱਤੇ ਆਲਰੇਡੀ ਨੈਗੇਟਿਵ ਐਨਰਜੀ ਹੈਗੀ ਆ ਜਾਂ ਤੁਹਾਡੇ ਘਰ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਨੈਗੇਟਿਵ ਐਨਰਜੀ ਦਾ ਸ਼ਿਕਾਰ ਰਿਹਾ ਜਾਂ ਹੈਗਾ ਆ, ਫਿਰ ਤੁਸੀਂ ਲਾਏ ਹੋਏ ਕੱਪੜੇ ਨਹੀਂ ਦੇਣੇ। ਕਿਉਂਕਿ ਜਿਨ੍ਹਾਂ ਨੂੰ ਤੁਸੀਂ ਦੇ ਰਹੇ ਆ, ਇਫ ਯੂ ਕੈਨ ਟਰਸਟ them with your life, ਜਿਨ੍ਹਾਂ ਨੂੰ ਤੁਸੀਂ ਆਪਣੇ ਲਾਏ ਹੋਏ ਕੱਪੜੇ ਜਾਂ ਗਹਿਣੇ ਦੇ ਰਹੇ ਆ, ਜੇ ਤਾਂ ਤੁਸੀਂ ਉਸ ਪਰਸਨ ਨੂੰ ਆਪਣੀ ਐਨਰਜੀ ਨਾਲ, ਆਪਣੀ ਜ਼ਿੰਦਗੀ ਦੇ ਨਾਲ ਟਰਸਟ ਕਰਦੇ ਆ, ਤਾਂ ਹੀ ਉਹਨਾਂ ਨੂੰ ਦਿਓ। ਜੇ ਤੁਹਾਨੂੰ ਪਤਾ ਹੈ ਕਿ ਇਹਨਾਂ ਨੂੰ ਗਲਤ ਤਰੀਕੇ ਨਾਲ ਨਹੀਂ ਯੂਜ਼ ਕਰਨਾ ਹੈਗਾ, ਤਾਂ ਤੁਸੀਂ ਦਿਓ। ਪਰ ਜੇ ਤੁਸੀਂ ਇਸ ਚੀਜ਼ ਦੀ 100% ਗਾਰੰਟੀ ਨਹੀਂ ਲੈ ਸਕਦੇ ਹੈਗੇ ਕਿ ਫਲਾਣੇ ਨੇ ਇਸ ਚੀਜ਼ ਨੂੰ ਸਹੀ ਤਰੀਕੇ ਲਈ ਯੂਜ਼ ਕਰਨਾ ਹੈਗਾ ਆ, ਫਿਰ ਬੈਟਰ ਇਹੀ ਰਹੂਗਾ ਕਿ ਤੁਸੀਂ ਉਹਨਾਂ ਨੂੰ ਨਾ ਦਿਓ। You know, so that's why the answer is yes and no. Specifically ਤੁਹਾਡੇ ਲਈ ਸਹੀ ਹੈਗਾ ਜਾਂ ਕਿ ਨਹੀਂ, ਉਹਦੇ ਲਈ ਮੈਨੂੰ ਤੁਹਾਡੀ ਰੀਡਿੰਗ ਕਰਨੀ ਪਊਗੀ। I need to check your energy for you, then I can let you know.
ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਤੇਰੇ ਮਨ ਦੇ ਵਿੱਚ ਉਦਾਂ ਹੀ ਵਹਿਮ ਆਇਆ ਰਹੇ ਕਿ ਆ ਪਤਾ ਨਹੀਂ ਇਹ ਸਹੀ ਆ ਜਾਂ ਗਲਤ ਆ, ਅਸੀਂ ਕੀ ਕੀਤਾ, ਰਾਈਟ ਆ ਕਿ ਰੋਂਗ ਆ। ਵਹਿਮ ਅੱਛੀ ਚੀਜ਼ ਨਹੀਂ ਹੈਗੀ। ਸੋ ਆਈ ਵਾਂਟ ਟੂ ਬੀ ਐਬਸੋਲੂਟਲੀ ਸ਼ੋਰ ਮਾਈਸੈਲਫ। ਉਹਦੇ ਲਈ ਪਹਿਲਾਂ ਮੈਨੂੰ ਤੁਹਾਡੀ ਰੀਡਿੰਗ ਕਰਨੀ ਪਊਗੀ, ਤੁਹਾਡੀ ਐਨਰਜੀ ਚੈੱਕ ਕਰਨੀ ਪਊਗੀ। ਲੈਟ ਮੀ ਚੈੱਕ ਯੂਰ ਐਨਰਜੀ ਫॉर ਯੂ। ਫਿਰ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਉਹ ਚੀਜ਼ ਤੁਹਾਡੇ ਲਈ ਸਪੈਸੀਫਿਕਲੀ ਸਹੀ ਹੈਗੀ ਆ ਕਿ ਨਹੀਂ। ਫਿਰ ਉਸ ਹਿਸਾਬ ਦੇ ਨਾਲ ਤੁਸੀਂ ਆਪਣੀ ਲਾਈਫ 'ਤੇ ਓਬਵੀਅਸਲੀ ਜਿਹੜੇ ਵੀ ਡਿਸੀਜਨ ਬਣਾਉਣੇ ਆ ਤੁਸੀਂ ਬਣਾ ਸਕਦੇ ਆ। ਆਪਣੇ ਕੋਈ ਲਾਏ ਹੋਏ ਕੱਪੜੇ ਕਿਸੇ ਨੂੰ ਦੇਣੇ ਆ ਦੇ ਸਕਦੇ ਆ, ਜੇ ਨਹੀਂ ਦੇਣੇ ਨਹੀਂ ਨਾ ਦਿਓ। ਬਾਲਾਂ ਦਾ ਮੈਂ ਤੁਹਾਨੂੰ ਆਲਰੇਡੀ ਕਹਿ ਚੁੱਕੀ ਹੈਗੀ ਆ। also be very very careful with your shoes, anything that you wear basically। ਜੇ ਤੁਸੀਂ ਕੋਈ ਕੱਪੜੇ ਪਾਏ ਹੋਏ ਹੈਗੇ ਆ, ਕੋਈ ਟੋਪੀ ਆ ਤੁਹਾਡੇ ਕੋਲ, anything that you use, even your umbrella, ਇਹਦਾ ਵੀ ਤੁਸੀਂ ਮੇਕ ਸ਼ੋਰ ਕਰਨਾ ਹੈਗਾ ਆ। ਜਸਟ ਡੋਨਟ ਲੀਵ ਥਿੰਗਸ ਆਰ ਦੈਟ ਲਾਈਂਗ ਅਰਾਊਂਡ। ਥੀਸ ਥਿੰਗਸ ਡੂ ਹੋਲਡ ਯੂਰ ਐਨਰਜੀ ਬਲੂਪ੍ਰਿੰਟ। ਫਿਰ ਆਪਣੀ ਐਨਰਜੀ ਤੁਸੀਂ ਕਿਸੇ ਹੋਰ ਨੂੰ ਨਹੀਂ ਦੇਣੀ ਹੈਗੀ। ਇਫ ਯੂ ਗੋ ਟੂ ਅ ਰੀਲੀ ਗੁੱਡ ਸਾਈਕਿਕ ਔਰ ਰੀਲੀ ਗੁੱਡ ਮੀਡੀਅਮ, ਨੋਰਮਲੀ ਅਸੀਂ ਕੀ ਕਰ ਸਕਦੇ ਹੈਗੇ ਆ ਕਿ ਜੇ ਤੁਸੀਂ ਕੋਈ ਜਿੱਦਾਂ ਕੋਈ ਆਬਜੈਕਟ ਲੈ ਕੇ ਆਓ, ਜਿੱਦਾਂ ਕੋਈ ਰਿੰਗ ਹੋਵੇ ਜਾਂ ਕੋਈ ਕੱਪੜਾ ਹੋਵੇ ਜਾਂ ਕੋਈ ਚੀਜ਼ ਹੋਵੇ, ਉਸ ਆਬਜੈਕਟ ਨੂੰ ਫੜ ਕੇ ਯੂ ਕੈਨ ਪਿਕ ਅਪ ਅ ਲੋਟ ਅਬਾਊਟ ਦੈਟ ਪਰਸਨਸ ਐਨਰਜੀ ਬਲੂਪ੍ਰਿੰਟ। ਯੂ ਕੈਨ ਪਿਕ ਅਪ ਅ ਲੋਟ ਅਬਾਊਟ ਦੈਟ ਪਰਸਨਸ ਐਨਰਜੀ ਕਿ ਉਹਨਾਂ ਦੀ ਐਨਰਜੀ ਕਿਸ ਤਰ੍ਹਾਂ ਦੀ ਹੈਗੀ ਆ। ਸੋ ਜੇ ਉਹਦੇ ਨਾਲ ਤੁਸੀਂ ਇਹ ਪਤਾ ਕਰ ਸਕਦੇ ਕਿ ਉਹਨਾਂ ਦੀ ਐਨਰਜੀ ਕਿੱਦਾਂ ਆਉਂਦੀ ਆ, ਸ਼ਾਇਦ ਤੁਸੀਂ ਉਹਨਾਂ ਦੀ ਐਨਰਜੀ ਨੂੰ ਮੈਨੀਪੂਲੇਟ ਵੀ ਕਰ ਸਕਦੇ ਆ। ਜਿਹੜੇ ਲੋਕ ਸਪਿਰਿਚੁਅਲਿਟੀ ਨਹੀਂ ਯੂਜ਼ ਕਰਦੇ ਪਰ ਨੈਗੇਟਿਵ ਐਨਰਜੀ ਯੂਜ਼ ਕਰਦੇ ਹੈਗੇ ਆ ਪਤਾ ਲਗਾਉਣ ਦੇ ਲਈ, ਟੂ ਪੀਕ ਇਨਟੂ ਪੀਪਲਸ ਲਾਈਵਸ, ਮੇ ਬੀ ਉਹ ਨੈਗੇਟਿਵ ਐਨਰਜੀ ਦੇ ਨਾਲ ਕੁਝ ਹੋਰ ਚੀਜ਼ਾਂ ਵੀ ਕਰ ਸਕਦੇ ਹੈਗੇ ਆ। ਸੋ ਇਸ ਚੀਜ਼ ਤੋਂ ਬਚੋ। ਨੈਗੇਟਿਵ ਐਨਰਜੀ ਪ੍ਰੈਕਟੀਸ਼ਨਰਸ ਤੋਂ ਦੂਰ ਰਹੋ। ਜੇ ਤੁਹਾਨੂੰ ਤੁਸੀਂ 100% ਸ਼ੋਰ ਨਹੀਂ ਹੈਗੇ, ਤੁਹਾਨੂੰ ਪੱਕਾ ਪਤਾ ਨਹੀਂ ਹੈਗਾ ਕਿ ਫਲਾਨਾ ਪੋਜ਼ਿਟਿਵ ਐਨਰਜੀ ਦਾ ਹੈਲਪ ਲੈ ਰਿਹਾ ਜਾਂ ਨੈਗੇਟਿਵ ਐਨਰਜੀ ਦੀ ਹੈਲਪ ਲੈ ਰਿਹਾ, ਐਂਡ ਇਫ ਯੂ ਫੀਲ ਕਿ ਉਹ ਨੈਗੇਟਿਵ ਐਨਰਜੀ ਦੀ ਮਦਦ ਲੈ ਰਹੇ ਆ ਜਾਂ ਨੈਗੇਟਿਵ ਐਨਰਜੀ ਤੋਂ ਹੈਲਪ ਲੈ ਰਹੇ ਹੈਗੇ ਆ, ਉੱਦਾਂ ਦੇ ਲੋਕਾਂ ਤੋਂ ਤਾਂ ਦੂਰ ਹੀ ਰਹੋ। ਤੇ ਹੀ ਤਾਂ ਹੀ ਤੁਹਾਡਾ ਭਲਾ ਹੋ ਸਕਦਾ ਹੈਗਾ ਆ, ਨਹੀਂ ਤਾਂ ਨਹੀਂ। ਰੀਸੈਂਟਲੀ ਮੈਂ ਇੱਕ ਲੇਡੀ ਦੇ ਘਰ ਗਈ ਸੀਗੀ ਫॉर ਪੈਰਾਨੋਰਮਲ ਇਨਵੈਸਟੀਗੇਸ਼ਨ। ਜਿਸ ਵੇਲੇ ਮੈਂ ਉਹਨਾਂ ਦੇ ਘਰ ਦੇ ਵਿੱਚ ਗਈ, she had so many negative items in her small little home. It was incredible, all full of all these negative items. It's like she had been collecting them for a very long time. ਜਿਸ ਵੇਲੇ ਮੈਂ ਉਹਨਾਂ ਦੇ ਘਰ ਦੀਆਂ ਚੀਜ਼ਾਂ ਚੈੱਕ ਕੀਤੀ, ਮੈਂ ਦੇਖਿਆ, ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਸਮਾਨ ਇੱਥੇ ਕਿਉਂ ਰੱਖਿਆ। ਮੈਂ ਤੁਹਾਨੂੰ ਕਿਹਾ ਸੀਗਾ ਕਿ asked you to get rid of so many things, but they were just kind of stuck, they were still lying there. ਮੈਨੂੰ ਕਹਿੰਦੇ ਕਿ ਆਰਤੀ ਜੀ ਮੈਂ ਇਹਨਾਂ 'ਤੇ ਬਹੁਤ ਪੈਸੇ ਖਰਚੇ, ਤਰ੍ਹਾਂ ਦੇ ਡਿਫਰੈਂਟ ਤਰ੍ਹਾਂ ਦੇ ਕ੍ਰਿਸਟਲਸ ਵਗੈਰਾ ਰੱਖੇ ਹੋਏ ਘਰ ਦੇ ਵਿੱਚ ਸਜਾ ਕੇ। ਐਂਡ ਆਈ ਵਾਸ ਲਾਈਕ ਵਾਈ ਵੁੱਡ ਯੂ ਡੂ ਦੈਟ ਟੂ ਯੋਰਸੈਲਫ। ਜੇ ਤੁਹਾਡੇ ਉੱਤੇ ਆਲਰੇਡੀ ਨੈਗੇਟਿਵ ਐਨਰਜੀ ਦਾ ਅਸਰ ਹੈਗਾ ਆ ਜਾਂ ਕੋਈ ਡਾਰਕ ਐਨਰਜੀ ਦਾ ਕੋਈ ਸਾਇਆ ਹੈਗਾ ਆ, ਤੁਸੀਂ ਉਹਨੂੰ ਹੋਰ ਸ਼ਕਤੀ ਕਿਉਂ ਦਿੰਦੇ ਆ। ਇਟਸ ਲਾਈਕ ਹੈਵਿੰਗ ਅ ਕਨਸਟੈਂਟ ਬੈਟਰੀ ਰੀਚਾਰਜਰ ਦੇਅਰ ਫॉर ਨੈਗੇਟਿਵ ਐਨਰਜੀ। ਯੂ ਡੋਂਟ ਵਾਂਟ ਦੈਟ। ਜੇ ਤਾਂ ਤੁਹਾਡੇ ਘਰ ਦੀ ਐਨਰਜੀ ਪਿਓਰ ਆ, ਪੋਜ਼ਿਟਿਵ ਆ, ਕਲੀਅਰ ਆ, ਫਿਰ ਵੀ ਗੱਲ ਤੁਸੀਂ ਕਰੋ। ਪਰ ਜੇ ਨੈਗੇਟਿਵ ਐਨਰਜੀ ਹੈਗੀ, ਤੁਸੀਂ ਉਹਦੇ ਵਿੱਚ ਹੋਰ ਇੱਦਾਂ ਦੀਆਂ ਚੀਜ਼ਾਂ ਪਾਉਂਦੇ ਹੈਗੇ ਆ, chaos, absolute chaos। ਉਹਦੇ ਨਾਲ ਜ਼ਿੰਦਗੀ ਇੱਕਦਮ ਅਪਸਾਈਡ ਡਾਊਨ ਹੋ ਸਕਦੀ ਹੈਗੀ ਆ। ਸੋ ਆਪਣੀ ਲਾਈਫ ਨੂੰ ਇੰਨਾ ਨੈਗੇਟਿਵ ਨਾ ਬਣਾਓ। ਜੇ ਤੁਸੀਂ ਕਿਸੇ ਚੀਜ਼ ਦੇ ਬਾਰੇ 'ਚ ਸ਼ੋਰ ਨਹੀਂ ਹੈਗੇ, ਮੈਂ ਤੁਹਾਨੂੰ ਇਹ ਕਹੂੰਗੀ ਕਿਸੇ ਐਕਸਪਰਟ ਤੋਂ ਪੁੱਛੋ। ਡੋਂਟ ਮੇਕ ਗੂਗਲ ਯੋਰ ਗੁਰੂ। ਇਟਸ ਰੀਅਲੀ ਇੰਪੋਰਟੈਂਟ। ਗੂਗਲ ਨੂੰ ਆਪਣਾ ਗੁਰੂ ਨਾ ਬਣਾਓ, ਉਹਨੂੰ ਆਪਣਾ ਟੀਚਰ ਨਾ ਬਣਾਓ। ਇੰਟਰਨੈਟ ਤੋਂ ਅਸੀਂ ਸਾਰਾ ਕੁਝ ਨਹੀਂ ਪਤਾ ਕਰ ਸਕਦੇ ਹੈਗੇ ਉੱਥੇ ਸਾਨੂੰ ਸਾਰੀ ਸਹੀ ਇਨਫੋਰਮੇਸ਼ਨ ਨਹੀਂ ਮਿਲਦੀ ਹੈਗੀ। ਈਵਨ ਯੂ ਕੁਡ ਓਪਨ ਅ ਵੈਬਸਾਈਟ ਟੁਮਾਰੋ। ਕੱਲ੍ਹ ਤੁਸੀਂ ਵੈਬਸਾਈਟ ਖੋਲੋ ਤੇ ਕੁਝ ਵੀ ਲਿਖ ਦਿਓ, ਉਹ ਸੱਚ ਬਣ ਜਾਊਗਾ, ਉਹ ਸੱਚ ਹੋ ਜਾਊਗਾ? ਕਦੇ ਵੀ ਨਹੀਂ। ਹਮੇਸ਼ਾ ਤੁਸੀਂ ਇਸ ਚੀਜ਼ ਨੂੰ ਦੇਖੋ ਕਿ ਜਦ ਵੀ ਤੁਸੀਂ ਕੋਈ ਇਨਫੋਰਮੇਸ਼ਨ ਲੈਂਦੇ ਆ, is it authentic, is it from a genuine source? ਇਸ ਚੀਜ਼ ਨੂੰ ਅੰਡਰਸਟੈਂਡ ਕਰਨਾ ਬਹੁਤ ਜ਼ਰੂਰੀ ਆ। ਜੇ ਤੁਸੀਂ ਆਨਲਾਈਨ ਜਾਓਗੇ ਜਾਂ ਇੰਟਰਨੈਟ ਤੇ ਜਾਓਗੇ, ਤੁਹਾਨੂੰ ਲੱਗਦਾ ਕਿ ਤੁਹਾਨੂੰ ਇੱਥੋਂ ਹਰ ਇੱਕ ਚੀਜ਼ ਦਾ ਉਪਾਅ ਮਿਲ ਜਾਊਗਾ, ਭੁੱਲ ਜਾਓ ਤੁਸੀਂ। I've seen people ruin their lives. I've seen people make a mess of things. Majority of these emergency paranormal investigations ਇਹੀ ਹੁੰਦੇ ਆ ਕਿ people are messing around with their own energies. ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਨਾਲ ਸਾਡੀ ਹੈਲਪ ਹੋ ਜਾਊਗੀ। ਤੁਸੀਂ ਕਿਸੇ ਸ਼ਕਤੀ ਦਾ ਆਵਾਹਨ ਕਰਦੇ ਹੈਗੇ ਆ, ਕਿਸੇ ਸ਼ਕਤੀ ਨੂੰ ਬੁਲਾਉਂਦੇ ਆ। ਹੁਣ ਤੁਹਾਨੂੰ ਕੀ ਪਤਾ ਕਿ ਉਹ ਦੁਸ਼ਟ ਆਤਮਾ ਆ ਕਿ ਸ਼ੁੱਧ ਆਤਮਾ ਆ, ਕੀ ਚੀਜ਼ ਆ। ਇਫ ਯੂ ਡੋਂਟ ਨੋ ਵਾਟ ਯੂ ਮੈਸਿੰਗ ਵਿਦ, ਡੂ ਨੋਟ ਮੈਸ ਵਿਦ ਇਟ। ਸਿੰਪਲ ਐਜ਼। ਇਹ ਚੀਜ਼ਾਂ ਦੇ ਨਾਲ, ਇਹ ਸ਼ਕਤੀਆਂ ਦੇ ਨਾਲ ਤੁਹਾਨੂੰ ਖਿਲਵਾੜ ਨਹੀਂ ਕਰਨਾ ਚਾਹੀਦਾ ਹੈਗਾ। ਸਟੇ ਅਵੇ ਫਰਮ ਦੈਮ। ਜਿਹੜੀ ਕੋਈ ਨੈਗੇਟਿਵ ਐਨਰਜੀ ਦੇ ਨਾਲ ਕੋਈ ਰਿਲੇਟਡ ਚੀਜ਼ ਆ, ਉਹ ਤੋਂ ਦੂਰ ਰਹੋ, ਉਹ ਤੋਂ ਪਿੱਛੇ ਰਹੋ। ਜੇ ਤੁਸੀਂ ਨੈਗੇਟਿਵ ਐਨਰਜੀ ਦੇ ਨਾਲ ਤੁਸੀਂ ਖੇਲਾਂਗੇ, ਯੂ ਵਿਲ ਗੈਟ ਹਰਟ। ਡੋਂਟ ਪਲੇ ਵਿਦ ਫਾਇਰ। ਮੈਂ ਤੁਹਾਨੂੰ ਕਦੇ ਵੀ ਨਹੀਂ ਰეკਮੈਂਡ ਕਰੂੰਗੀ। ਤੇ ਇੱਦਾਂ ਦੀ ਕਿਹੜੀ ਚੀਜ਼ ਹੈਗੀ ਆ ਕਿ ਜਿਹੜੀ ਤੁਸੀਂ ਮਿਹਨਤ ਕਰੋ ਤੁਹਾਨੂੰ ਨਾ ਮਿਲੇ? ਕੁਛ ਵੀ ਨਹੀਂ ਆ।
ਤੁਸੀਂ ਮਿਹਨਤ ਕਰੋ, ਰੱਬ ਦਾ ਨਾਮ ਲਓ, ਤੁਸੀਂ ਪਰਮਾਤਮਾ ਦੀ ਸ਼ਕਤੀ ਦਾ ਸਹਾਰਾ ਲਓ। ਯੂ ਕੈਨ ਅਚੀਵ ਐਨੀਥਿੰਗ ਯੂ ਵਾਂਟ ਇਨ ਲਾਈਫ, ਯੂ ਕੈਨ ਡੂ ਐਨੀਥਿੰਗ ਯੂ ਵਾਂਟ ਟੂ ਇਨ ਲਾਈਫ। ਫਿਰ ਤੁਸੀਂ ਇਹ ਸ਼ੈਤਾਨੀ ਸ਼ਕਤੀਆਂ ਦੇ ਪਿੱਛੇ ਕਿਉਂ ਨੱਠਦੇ ਆ? ਤੁਹਾਨੂੰ ਕੀ ਲੱਗਦਾ ਕਿ ਇਹਦੇ ਨਾਲ ਤੁਹਾਡਾ ਕੀ ਭਲਾ ਹੋ ਜਾਊਗਾ? ਕੁਝ ਭਲਾ ਨਹੀਂ ਹੁੰਦਾ ਹੈਗਾ। ਜੇ ਤੁਹਾਡੇ ਮਨ ਦੇ ਵਿੱਚ ਕਿਸੇ ਦੇ ਖਿਲਾਫ ਨਫ਼ਰਤ ਆ ਜਾਂ ਕਿਸੇ ਦੇ ਖਿਲਾਫ ਨੈਗੇਟਿਵਿਟੀ ਹੈਗੀ ਆ, ਤੁਹਾਡੇ ਮਨ ਦੇ ਵਿੱਚ, ਦਿਲ ਦੇ ਵਿੱਚ ਕਿਸੇ ਦੇ ਖਿਲਾਫ ਕੋਈ ਬੁਰੀ ਸੋਚ ਹੈਗੀ ਆ, ਉਹਨੂੰ ਕੱਢ ਦਿਓ ਬਾਹਰ। ਉਹਦਾ ਕੋਈ ਫਾਇਦਾ ਨਹੀਂ ਹੈਗਾ। ਯੂ ਨੋ ਇਟਸ ਲਾਈਕ ਹੋਲਡਿੰਗ ਕੋਲ। ਤੁਸੀਂ ਖੁਦ ਹੀ ਜਲਾਂਗੇ, ਉਹਦੇ ਨਾਲ ਕਿਸੇ ਹੋਰ ਦੇ ਉੱਤੇ ਕੋਈ ਅਸਰ ਨਹੀਂ ਪਊਗਾ। That person will probably be living their life happily, not even realizing or knowing what you're trying to do to them. ਕਿਸੇ ਦਾ ਬੁਰਾ ਨਾ ਸੋਚੋ, ਕਿਸੇ ਦਾ ਬੁਰਾ ਨਾ ਕਰੋ। It's not good. ਤੇ ਨੈਗੇਟਿਵ ਐਨਰਜੀ ਨੂੰ ਤਾਂ ਹਰ ਕਿਸੇ ਨਾਲ ਯੂਜ਼ ਕਰੋ ਨਾ ਆਪਣੀ ਜ਼ਿੰਦਗੀ ਦੇ ਵਿੱਚ। Why are you using dark energies? ਤੁਹਾਨੂੰ ਉਹਦੇ ਨਾਲ ਤੁਹਾਡਾ ਕੀ ਭਲਾ ਹੋ ਜਾਊਗਾ? ਕੁਛ ਵੀ ਨਹੀਂ ਬਣਨਾ, ਕੁਛ ਵੀ ਨਹੀਂ ਹੋਣਾ। ਸ਼ੈਤਾਨੀ ਸ਼ਕਤੀਆਂ ਦਾ ਸਹਾਰਾ ਲਓਗੇ, ਇਹਨਾਂ ਦਾ ਸਾਥ ਲਓਗੇ, they'll consume you, they'll take over. ਕਿਉਂਕਿ ਮੈਂ ਇੱਦਾਂ ਦੇ ਲੋਕਾਂ ਨੂੰ ਮਿਲ ਚੁੱਕੀ ਹੈਗੀ ਕਿ ਜਿਹੜੇ ਇੰਨੇ ਜ਼ਿਆਦਾ ਹੈ, ਉਹਨਾਂ ਨੂੰ ਹੈਬਿਟ ਹੋ ਗਈ ਹੈ ਨੈਗੇਟਿਵ ਐਨਰਜੀ ਦਾ ਸਹਾਰਾ ਲੈਂਦੀ, ਤੇ ਦੇ ਬਿਕਮ ਐਡਿਕਟਸ, ਦੇ ਕੈਨਟ ਹੈਲਪ ਦੈਮਸੈਲਫ। ਕਿਤੇ ਵੀ ਕੋਈ ਐਡਵਰਟ ਦੇਖਦੇ ਆ, ਕਿਸੇ ਮੈਗਜ਼ੀਨ 'ਚ ਕੁਝ ਪੜ੍ਹਦੇ ਆ, ਕਿਤੇ ਕੁਝ ਸੁਣਦੇ ਆ, ਨੱਠੇ ਉੱਧਰ ਜਾਂਦੇ ਆ। They have a whole kind of list of people that they know that they can go to, all these negative energy practitioners. ਇੱਦਾਂ ਦੇ ਪੁੱਠੇ ਕੰਮ ਕਰਨੇ ਬੰਦ ਕਰ ਦਿਓ। ਜੇ ਧਾਗੇ ਤਾਵੀਜ਼ ਦੇ ਨਾਲ ਕੁਝ ਬਣ ਸਕਦਾ ਜਾਂ ਕੁਝ ਇੰਨਾ ਅੱਛਾ, ਇੰਨਾ ਵਧੀਆ ਹੋ ਸਕਦਾ, these people wouldn't be sitting in the little tents. Instead, they'll be billionaires, they'll be in their mansions. So ਤੁਸੀਂ ਇਹ ਸੋਚੋ, ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਓ, ਉਹਦੇ ਲਈ ਪ੍ਰੈਕਟੀਕਲ ਬਣੋ। ਪਰ ਜਿਹੜਾ ਦੁਨੀਆ ਦੀ ਹਕੀਕਤ ਆ, ਜਾਂ ਜਿਹੜਾ ਰੀਅਲ ਸੱਚ ਹੈਗਾ ਆ, ਉਹ ਇਹੀ ਆ। ਦ ਐਕਚੁਅਲ ਟਰੂਥ, ਦ ਅਲਟੀਮੇਟ ਟਰੂਥ ਇਜ਼ ਦਿਸ, ਕਿ ਜੇ ਤੁਸੀਂ ਆਪਣੀ ਕਿਸਮਤ ਚਮਕਾਉਣੀ ਆ, ਉਹਦੇ ਲਈ ਸਹੀ ਕਰਮ ਕਰੋ। ਜੇ ਤੁਸੀਂ ਆਪਣੀ ਕਿਸਮਤ ਪੋਜ਼ਿਟਿਵ ਬਣਾਉਣੀ ਆ, ਸਹੀ ਕਰਮ ਕਰੋ। ਉਹਦੇ ਨਾਲ ਹੀ ਤੁਹਾਡੀ ਲਾਈਫ ਦੇ ਵਿੱਚ ਕੋਈ ਸਕਸੈਸ ਆ ਸਕਦੀ ਹੈ, ਜਾਂ ਤੁਸੀਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾ ਸਕਦੇ ਹੈਗੇ ਆ। There's no other way about it. There's no shortcuts. ਸ਼ੋਰਟਕਟ ਲੈਣ ਦੇ ਨਾਲ ਹੈਲਪ ਨਹੀਂ ਹੋਣੀ ਹੈਗੀ। ਸੋਚੋ ਇਹਦੇ ਬਾਰੇ ਥੋੜਾ ਜਿਹਾ, ਆਲਸੀ ਕਰ। Are you living in the UK? Are you tired of paying a fortune for your phone contracts? Leica Mobile's contract-free UK Plan Ultra comes with unlimited national calls and texts, plus 12 gigabytes of 4G data, all for just £25. If you're a new customer, order your SIM online with our UK Plan Ultra and get it for just £12. Terms and conditions apply. For more information, visit leicamobile.co.uk. Make a change today. Choose freedom. Choose Leica Mobile. हेस्टन हाइड वेस्ट लंदन के सबसे शानदार होटल्स में से एक, with 303 air conditioned rooms and suites, one of the largest banquet spaces in London, meeting room for up to 1200 people, conferences, musical function, weddings या कोई भी गैदरिंग। मनपसंद भोजन, शानदार आयोजन और बेहतरीन वेन्यू, 400 गाड़ियों की पार्किंग के साथ। Heston Hyde. For bookings, call 0208 572 1818. दोस्तों सत श्री अकाल, तुसी देख रहे हो किस्मत कर्मा आरती के साथ। ਉਮੀਦ ਕਰਦੀ ਤੁਹਾਨੂੰ ਸਾਰਿਆਂ ਨੂੰ ਬ੍ਰੇਕ ਪਸੰਦ ਆਇਆ ਹੋਗਾ। ਤੁਹਾਨੂੰ ਸਾਰਿਆਂ ਨੂੰ ਯਾਦ ਲਾ ਦਓ, ਜੇ ਤੁਸੀਂ ਅਜੇ ਵੀ ਲਾਈਵ ਇੰਟਰੈਕਟਿਵ ਸ਼ੋਅ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ, ਦੈਨ ਡੈਫੀਨਿਟਲੀ ਗਿਵ ਮੀ ਅ ਕਾਲ। ਜਿੰਨੀ ਵੀ ਮੇਰੇ ਕੋਲ ਹੋ ਸਕੇ ਕਾਰਡਸ ਦੇ ਹਿਸਾਬ ਦੇ ਨਾਲ, ਪੱਤਨ ਦੇ ਹਿਸਾਬ ਦੇ ਨਾਲ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਪਰ ਰਿਮੈਂਬਰ ਵਨ ਥਿੰਗ, ਆਈ ਕੈਨ ਓਨਲੀ ਹੈਲਪ ਯੂ ਇਫ ਯੂ ਕਮਿਊਨੀਕੇਟ ਵਿਦ ਮੀ। ਫਿਰ ਜਦ ਤੱਕ ਤੁਸੀਂ ਮੈਨੂੰ ਦੱਸਦੇ ਨਹੀਂ ਹੈ, ਮੈਨੂੰ ਕਹਿੰਦੇ ਨਹੀਂ ਹੈਗੇ ਕਿ ਆਰਤੀ ਜੀ ਆਹ ਉਲਝਣ ਆ ਜਾਂ ਆਹ ਪ੍ਰੋਬਲਮ ਆ,
ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ। ਇਟਸ ਯੋਰ ਲਾਈਫ, ਯੋਰ ਐਨਰਜੀ ਐਂਡ ਇਟਸ ਅਪ ਟੂ ਯੂ ਟੂ ਮੇਕ ਇਟ ਸਟਰੋਂਗ। ਜੇ ਤੁਹਾਨੂੰ ਇੱਦਾਂ ਲੱਗਦਾ ਹੈਗਾ ਕਿ ਡਾਕਟਰ ਆਰਤੀ ਮੇਰੀ ਮਦਦ ਕਰ ਸਕਦੀ ਹੈ, ਹੈਲਪ ਕਰ ਸਕਦੀ ਹੈਗੀ ਹੈ, ਦੈਨ ਡੋਂਟ ਡਿਲੇ, ਡੈਫੀਨੇਟਲੀ ਗਿਵ ਮੀ ਅ ਕਾਲ। ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਲਾਈਵ ਇੰਟਰੈਕਟਿਵ ਸ਼ੋਅ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੈਗੇ ਆ ਦੈਨ ਇਟਸ 090 ਨੰਬਰ ਐਟ ਦ ਬਾਟਮ ਆਫ ਦ ਸਕਰੀਨ। ਜੇ ਕਿਸੇ ਵੀ ਰੀਜ਼ਨ ਦੇ ਲਈ ਮੈਂ ਨਾ ਆਫ ਏਅਰ ਗੱਲ ਕਰਨਾ ਚਾਹੁੰਦੇ ਹੈਗੇ, ਮੈਨੂੰ ਪਰਸਨਲੀ ਆ ਕੇ ਮਿਲਣਾ ਚਾਹੁੰਦੇ ਹੈਗੇ ਆ, ਫਿਰ ਹੁਣੀ ਫੋਨ ਕਰ ਲਓ, ਚਾਹੇ ਮੇਰੀ ਟੀਮ ਦੇ ਨਾਲ ਗੱਲ ਕਰ ਲਓ ਔਨ ਦ 0203 ਨੰਬਰ। ਜੇ ਤੁਸੀਂ ਚਾਹੁੰਦੇ ਕਿ ਕੋਈ ਤੁਹਾਡੇ ਨਾਲ ਹਿੰਦੀ, ਪੰਜਾਬੀ ਜਾਂ ਉਰਦੂ ਦੇ ਵਿੱਚ ਗੱਲ ਕਰੇ ਤੇ ਤੁਸੀਂ ਤਾਂ ਵੀ ਫੋਨ ਕਰ ਸਕਦੇ ਹੋ। ਉਹਨਾਂ ਨੂੰ ਕਹਿ ਦਿਓ ਬਸ ਅਸੀਂ ਕਿਸੇ ਨਾਲ ਇਸ ਲੈਂਗੁਏਜ ਵਿੱਚ ਗੱਲ ਕਰਨੀ ਆ ਤੇ ਉਹ ਤੁਹਾਡੀ ਗੱਲ ਕਰਵਾ ਦੇਣਗੇ। ਵਨਸ ਯੂ ਸਪੀਕ ਟੂ ਮਾਈ ਟੀਮ, ਉਹ ਤੁਹਾਡੇ ਲਈ ਡੇਟ, ਟਾਈਮ ਵਗੈਰਾ ਅਰੇਂਜ ਕਰ ਦੇਣਗੇ। ਫਿਰ ਉਸ ਦਿਨ, ਉਸ ਡੇਟ, ਉਸ ਟਾਈਮ ਤੇ ਜਾਂ ਤਾਂ ਤੁਸੀਂ ਮੈਨੂੰ ਆ ਕੇ ਮਿਲ ਸਕਦੇ ਆ ਜਾਂ ਫਿਰ ਤੁਸੀਂ ਮੇਰੇ ਨਾਲ ਆਫ ਏਅਰ ਫੋਨ ਤੇ ਗੱਲ ਕਰ ਸਕਦੇ ਆ। ਜਿਹੜਾ ਵੀ ਨੰਬਰ ਤੁਸੀਂ ਦਓਗੇ ਉਸ ਨੰਬਰ ਤੇ ਮੈਂ ਤੁਹਾਨੂੰ ਕਾਲ ਕਰੂੰਗੀ। ਫਿਰ ਚਾਹੇ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਕਿਉਂ ਨਾ ਬੈਠੇ ਹੋ, whether you're in Canada or America or Zimbabwe, anywhere in the world, it doesn't matter, ਤੁਸੀਂ ਦੁਨੀਆ ਦੇ ਵਿੱਚ ਕਿਤੇ ਵੀ ਹੈਗੇ ਆ, ਜੇ ਤੁਹਾਡੇ ਕੋਲ ਫੋਨ ਨੰਬਰ ਹੈਗਾ ਆ ਐਂਡ ਇਟਸ ਅ ਵੈਲਿਡ ਫੋਨ ਨੰਬਰ, ਵਰਕਿੰਗ ਨੰਬਰ, ਆਈ ਵਿਲ ਕਾਲ ਯੂ ਔਨ ਦੈਟ ਨੰਬਰ ਮਾਈਸੈਲਫ। ਸੋ ਜਦੋਂ ਤੁਹਾਡੀ ਰੀਡਿੰਗ ਦਾ ਟਾਈਮ ਹੋਊਗਾ ਉਸ ਦਿਨ, ਉਸ ਡੇਟ, ਉਸ ਟਾਈਮ ਤੇ ਮੈਂ ਤੁਹਾਨੂੰ ਖੁਦ ਫੋਨ ਕਰੂੰਗੀ ਐਂਡ ਦੈਨ ਆਈ ਬੀ ਏਬਲ ਟੂ ਡੂ ਯੋਰ ਰੀਡਿੰਗ ਫॉर ਯੂ। ਬਸ ਮੇਰੀ ਇਹੀ ਰਿਕੁਐਸਟ ਹੈਗੀ ਹੈ ਤੁਹਾਡੇ ਨਾਲ ਕਿ ਜਿਸ ਵੇਲੇ ਮੈਂ ਤੁਹਾਨੂੰ ਫੋਨ ਕਰਾਂ ਪਲੀਜ਼ ਮੇਕ ਸ਼ੋਰ ਕਰਨਾ ਹੈਗਾ ਆ ਕਿ ਤੁਹਾਡੇ ਆਸ-ਪਾਸ ਕੋਈ ਬਹੁਤ ਜ਼ਿਆਦਾ ਆਵਾਜ਼ ਨਾ ਆਉਂਦੀ ਹੋਵੇ, ਕਿ ਤਾਂ ਕਿ ਸਾਡੀ ਕਮਿਊਨੀਕੇਸ਼ਨ ਕਲੀਅਰ ਹੋਵੇ। ਸੋ ਨਾਟ ਟੂ ਮਚ ਡਿਸਟਰਬੈਂਸ ਅਰਾਊਂਡ ਯੂ। ਤੁਹਾਡਾ ਪੂਰਾ ਧਿਆਨ, ਪੂਰੀ ਕੌਨਸਨਟ੍ਰੇਸ਼ਨ ਰੀਡਿੰਗ ਵਾਲੀ ਹੋਣੀ ਚਾਹੀਦੀ ਆ, ਤਾਂ ਕਿ ਮੈਂ ਤੁਹਾਡੀ ਸਹੀ ਹੈਲਪ ਕਰ ਸਕਾਂ, ਮਦਦ ਕਰ ਸਕਾਂ ਐਂਡ ਆਈ'll ਡੂ ਮਾਈ ਬੈਸਟ ਟੂ ਹੈਲਪ ਯੂ ਇਨ ਦੈਟ ਵੇ। ਫਿਰ ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਜ਼ਰੂਰ ਕਰੂੰਗੀ। ਜੇ ਤਾਂ ਤੁਸੀਂ ਮੈਨੂੰ ਆ ਕੇ ਮਿਲਦੇ ਹੈਗੇ ਆ ਦੈਨ ਯੂ ਆਰ ਮੋਸਟ ਵੈਲਕਮ ਫॉर ਅ ਮਚ ਮੋਰ ਸਟਰੋਂਗਰ ਰੀਡਿੰਗ। ਪਰ ਯਾਦ ਰੱਖਣਾ ਕਿ ਜਿਸ ਫਿਰ ਤੁਸੀਂ ਆਉਂਦੇ ਵੀ ਹੈਗੇ ਆ ਮਿਲਣ, ਜਾਂ ਜੇ ਤੁਸੀਂ ਫੋਨ ਤੇ ਵੀ ਗੱਲ ਕਰਦੇ ਆ, ਆਇਦਰ ਵੇ ਤੁਸੀਂ ਆਪਣੇ ਸਵਾਲ, ਆਪਣੇ ਕੁਐਸਚਨ ਰੈਡੀ ਰੱਖਣੇ ਨੇ। ਜਦੋਂ ਲਾਈਵ ਸ਼ੋਅ ਦੇ ਵਿੱਚ ਮੇਰਾ ਇਹ ਰਿਕੁਐਸਟ ਰਹਿੰਦੀ ਹੈ ਤੁਹਾਡੇ ਨਾਲ ਕਿ ਤੁਸੀਂ ਆਪਣਾ ਕੋਈ ਇੱਕੋ ਹੀ ਸਵਾਲ, ਇੱਕ ਕੁਐਸਚਨ ਰੈਡੀ ਰੱਖਣਾ ਹੈਗਾ ਆ। ਪਰ ਜਦ ਅਸੀਂ ਆਫ ਏਅਰ ਗੱਲ ਕਰਦੇ ਆ, ਯੂ ਕੈਨ ਆਸਕ ਐਸ ਮੈਨੀ ਕੁਐਸਚਨਸ ਐਸ ਯੂ ਵਾਂਟ ਅਬਾਊਟ ਦ ਵਨ ਪਰਸਨ। ਸੋ ਉਸ ਇੱਕ ਇਨਸਾਨ ਦੇ ਬਾਰੇ 'ਚ ਤੁਸੀਂ ਜਿੰਨੇ ਵੀ ਸਵਾਲ ਪੁੱਛਣੇ ਹੈਗੇ ਆ ਤੁਸੀਂ ਪੁੱਛ ਸਕਦੇ ਹੈਗੇ ਆ। ਪਰ ਜੇ ਤੁਸੀਂ ਮੈਨੂੰ ਕਹੋ ਕਿ ਆਰਤੀ ਜੀ ਆਪਾਂ ਨੇ ਫੈਮਿਲੀ ਰੀਡਿੰਗ ਕਰਵਾਉਣੀ ਹੈਗੀ ਆ, ਇਹ ਚੀਜ਼ ਪੋਸੀਬਲ ਨਹੀਂ ਹੈਗੀ ਕਿ ਅਸੀਂ ਪੂਰੀ ਫੈਮਿਲੀ ਦੀ ਰੀਡਿੰਗ ਇੱਕ ਰੀਡਿੰਗ 'ਚ ਕਰ ਸਕੀਏ। ਹਰ ਇੱਕ ਇੰਡੀਵਿਜੂਅਲ ਦੀ, ਹਰ ਇੱਕ ਇਨਸਾਨ ਦੀ ਆਪਣੀ ਕਿਸਮਤ ਹੁੰਦੀ ਆ। ਫਿਰ ਉਹਨਾਂ ਨੂੰ ਆਪਣੇ ਕਰਮ ਕਰਨੇ ਪਊਗੇ ਆਪਣੀ ਕਿਸਮਤ ਨੂੰ ਬਦਲਣ ਦੇ ਲਈ। ਓਬਵੀਅਸਲੀ ਫਿਰ ਉਹਨਾਂ ਦੀ ਰੀਡਿੰਗ ਵੀ ਮੈਨੂੰ ਵੱਖਰੀ ਵੱਖਰੀ ਅਲੱਗ-ਅਲੱਗ ਕਰਨੀ ਪਊਗੀ। ਸੋ ਫੋਰ ਐਗਜ਼ਾਮਪਲ ਇਫ ਯੂ ਆਰ ਅ ਫੈਮਿਲੀ ਆਫ 4 ਮਮ, ਡੈਡ ਐਂਡ 2 ਚਿਲਡਰਨ, ਫਿਰ ਤੁਹਾਡੇ ਸਾਰਿਆਂ ਦੀ ਅਲੱਗ-ਅਲੱਗ ਰੀਡਿੰਗ ਹੋਊਗੀ। ਜੇ ਤੁਸੀਂ ਚਾਹੁੰਦੇ ਹੈਗੇ ਕਿ ਤੁਹਾਡੀ ਰੀਡਿੰਗ ਸਾਰਿਆਂ ਦੀ ਇਕੱਠਿਆਂ ਦੀ ਹੋਵੇ, ਤੁਸੀਂ ਯੂ ਕੈਨ ਆਸਕ ਫॉर them to be arranged back to back ताकि I can do your readings back to back. Either way, I'll do my best to help you in every way I can. ਪਰ ਯਾਦ ਰੱਖਣਾ ਮੈਂ ਤੁਹਾਡੀ ਮਦਦ ਤਾਂ ਹੀ ਕਰ ਸਕਦੀ ਹਾਂ ਇਫ ਯੂ ਕਮਿਊਨੀਕੇਟ ਵਿਦ ਮੀ। ਜਦ ਤੱਕ ਤੁਸੀਂ ਮੈਨੂੰ ਦੱਸਦੇ ਨਹੀਂ ਆ, ਮੈਨੂੰ ਕਹਿੰਦੇ ਨਹੀਂ ਹੈਗੇ ਕਿ ਆਰਤੀ ਜੀ ਆਹ ਉਲਝਣ ਆ ਜਾਂ ਆਹ ਪ੍ਰੋਬਲਮ ਹੈਗੀ ਆ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੈਗਾ। ਇਟਸ ਯੋਰ ਲਾਈਫ, ਯੋਰ ਐਨਰਜੀ ਐਂਡ ਇਟਸ ਅਪ ਟੂ ਯੂ ਟੂ ਮੇਕ ਇਟ ਪੋਜ਼ਿਟਿਵ। ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਸਟਰੋਂਗ ਚੇਂਜ ਜਾਂ ਕੋਈ ਪੋਜ਼ਿਟਿਵ ਚੇਂਜ ਲੈ ਕੇ ਆਉਣਾ ਚਾਹੁੰਦੇ ਹੈਗੇ ਆ, ਆਪਣੇ ਵੱਲੋਂ ਖੁਦ ਮਿਹਨਤ ਕਰੋ, ਖੁਦ ਕੋਸ਼ਿਸ਼ ਕਰੋ, ਫਿਰ ਦੇਖੋ ਕਿ ਕੀ ਕੁਛ ਨਹੀਂ ਹੋ ਸਕਦਾ ਹੈਗਾ। ਹੁਣ ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ, ਵੈਨ ਯੂ ਕਮ ਟੂ ਮੀ ਫॉर ਅ ਰੀਡਿੰਗ, ਕਮ ਵਿਦ ਅ ਓਪਨ ਮਾਈਂਡ, ਨੋਟ ਵਿਦ ਅ ਕਲੋਜ਼ਡ ਮਾਈਂਡ। ਐਨ ਓਪਨ ਮਾਈਂਡ ਐਂਡ ਓਪਨ ਵਿਜ਼ਨ। ਕਿਉਂਕਿ ਕਈ ਵਾਰੀ ਕੀ ਹੁੰਦਾ ਹੈਗਾ ਕਿ ਕੁਝ ਰੀਡਿੰਗਸ ਦੇ ਵਿੱਚ ਕੋਈ ਇੱਦਾਂ ਦੀ ਸਿਚੁਏਸ਼ਨ ਜਾਂ ਕੋਈ ਇੱਦਾਂ ਦੀ ਇਨਫੋਰਮੇਸ਼ਨ ਸਾਹਮਣੇ ਆਉਂਦੀ ਹੈਗੀ ਆ which might be something completely new to you. Now I'm used to these things, ਮੈਂ ਤਾਂ used to ਇਹ ਗੱਲਾਂ ਨੂੰ, ਫਿਰ ਮੈਨੂੰ ਤਾਂ ਕੋਈ ਸਰਪ੍ਰਾਈਜ਼ ਐਲੀਮੈਂਟ ਮੇਰੇ ਕੋਲ ਨਹੀਂ ਹੁੰਦਾ ਹੈਗਾ ਤੇ ਇਟ ਨਥਿੰਗ ਸਰਪ੍ਰਾਈਜ਼ਸ ਮੀ ਐਨੀਮੋਰ। ਪਰ ਹੋ ਸਕਦਾ ਕਿ ਤੁਹਾਡੀ ਰੀਡਿੰਗ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਜ਼ਰ ਆਵੇ ਕਿ ਜੋ ਸ਼ਾਇਦ ਤੁਹਾਡੇ ਲਈ ਸਰਪ੍ਰਾਈਜ਼ਿੰਗ ਹੋਵੇ, ਬਿਕੋਜ਼ ਨੋ ਐਵਰੀਵਨ ਅੰਡਰਸਟੈਂਡਸ ਨੈਗੇਟਿਵ ਐਨਰਜੀ, ਨੋ ਐਵਰੀਵਨ ਅੰਡਰਸਟੈਂਡਸ ਪੈਰਾਨੋਰਮਲ ਐਨਰਜੀ। ਕਾਫੀ ਲੋਕਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੁੰਦਾ ਹੈਗਾ ਕਿ ਫੋਰ ਐਗਜ਼ਾਮਪਲ ਜੇ ਉਹਨਾਂ ਨੂੰ ਇੱਦਾਂ ਲੱਗਦਾ ਹੈ ਕਿ ਜਿੱਦਾਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੂੰ ਕੋਈ ਆਵਾਜ਼ ਆਉਂਦੀ ਹੈਗੀ ਆ, ਜਾਂ ਉਹਨਾਂ ਨੂੰ ਇੱਦਾਂ ਲੱਗਦਾ ਕਿ ਘਰ 'ਚ ਕੋਈ ਸ਼ੈਡੋ ਨਜ਼ਰ ਆਈ ਹੈ ਜਾਂ ਕੋਈ ਚੀਜ਼ ਆ ਘਰ ਦੇ ਵਿੱਚ। ਹੁਣ ਉਹ ਕਿਹੜੀ ਸ਼ੈਡੋ ਆ, ਕਿਹੜੀ ਚੀਜ਼ ਆ, ਕਾਹਦੀ ਆਵਾਜ਼ ਆਈ ਆ, ਇਟ ਕੁਡ ਬੀ ਐਨੀਥਿੰਗ। ਜਾਂ ਤਾਂ ਉਹ ਤੁਹਾਡੇ ਨਜ਼ਰਾਂ ਦਾ ਭੁਲੇਖਾ ਹੋ ਸਕਦਾ ਹੈ, ਨਜ਼ਰਾਂ ਦਾ ਧੋਖਾ ਹੋ ਸਕਦਾ ਹੈਗਾ। ਤੁਹਾਨੂੰ ਭੁਲੇਖਾ ਲੱਗ ਸਕਦਾ ਕਿ ਸ਼ਾਇਦ ਕੋਈ ਚੀਜ਼ ਨੰਗੀ ਹੋਵੇ, ਤੁਹਾਨੂੰ ਤਾਂ ਲੱਗਿਆ ਕਿ ਜਦੋਂ ਕੋਈ ਸ਼ੈਡੋ ਆ ਜਾਂ ਕੁਛ ਵੀ ਆ। ਜਾਂ ਤਾਂ ਇੱਦਾਂ ਹੋ ਸਕਦਾ ਕਿ ਐਕਚੁਅਲੀ ਉੱਥੇ ਕੋਈ ਚੀਜ਼ ਹੋਵੇ। ਹੁਣ ਉਹ ਕਿਹੜੀ ਚੀਜ਼ ਆ ਉਹ ਪਤਾ ਕਰਨਾ ਜ਼ਰੂਰੀ ਆ। ਜੇ ਤੁਸੀਂ ਮੈਨੂੰ ਕਹੋ ਕਿ ਆਰਤੀ ਸਾਨੂੰ ਲੱਗਦਾ ਕਿ ਸਾਡੇ ਘਰ 'ਚ ਕੋਈ ਰੂਹ ਆ, ਫੋਰ ਐਗਜ਼ਾਮਪਲ, ਰੂਹ ਉਹਨੂੰ ਅਸੀਂ ਇੰਗਲਿਸ਼ ਕਹੂੰਗੇ ਕੋਈ ਸਪਿਰਿਟ ਆ। ਸੋ ਵੀ ਨੀਡ ਟੂ ਸੀ ਵਾਟ ਸਪਿਰਿਟ ਇਟ ਇਜ਼। ਜਾਂ ਉਹ ਜੇ ਕੋਈ ਹੋਰ ਐਨਰਜੀ ਆ ਜਾਂ ਐਂਟਿਟੀ ਆ, ਉਹ ਕਿਹੜੀ ਐਂਟਿਟੀ ਆ ਜਾਂ ਕਿਹੜੀ ਐਨਰਜੀ ਆ, ਹੈ ਨਾ, ਉਹ ਕਿਸ ਤਰ੍ਹਾਂ ਦੀ ਐਨਰਜੀ ਆ, ਇਹ ਦੇਖਣਾ, ਇਹ ਚੈੱਕ ਕਰਨਾ ਜ਼ਰੂਰੀ ਆ।
these are very important things. Now there are so many different types. If I go through them, I could write a book. पर ਇਹ चेक करना कि वो किस तरह की एनर्जी हैगी है, किस तरह की एंटिटी हैगी है, देखना ज़रूरी है. If it's a spirit, if it's a ghost, if it's an entity, if it's an energy, कोई यक्षा की है, I don't know. I need to check. मैं check करूँगी ताही मैं थानू दसूँगी. And then I'll be able to guide you and help you better. पर सब तो better best चीज़ यही रहूगी कि जे तुसी चाहते हैं कि मैं थोड़ी मदद करा, be as open and as honest with me before I come to your home. Like say for example तुसी चाहते हैं कि मैं थोड़े लिए आके paranormal investigation करा, ये तो पहला कि मैं थोड़े घर दे विच पैर भी रखा, पहला तो be very open and very honest with me. Because the more information I have to detect who it is, the more prepared I can be from my side. So as चीज़ तुसी ज़रूर ख्याल रखना है गया. सोचो इधर बात थोड़ा जैसे सीधा चलते हैं अपने अगले कॉलर दे कॉल. Hello जी. Hi Arti, how are you? I'm good, thank you. How can I help you? Yeah, I'm just ringing you out of desperation, basically. I'd like a reading done about my relationship. It's got quite bad recently. I think it was heading that way anyway, but there seems to be I don't know what the problem is. I think there's no communication there. There's now lack of trust from my side, and did have quite a rocky weekend gone. So I just want to know where I stand with regards to the relationship, because I can't seem to say anything right. I have spoken to you about this before, so you probably know who this is anyway. But I've tried so much to do whatever I can to help the relationship, but it's got to the point now where I don't really care, and I just want to know what to do. If you can see anything, I don't know. Sure. Partner's actually got back to work as well, but I'm always seeing that turn a negative into a positive, and it's basically doing it's having an impact on me as well, and it's getting me down as well. Okay, let me have a look. Let's find out what's going on, and hopefully we'll take it forward from there. Keep focusing on this for me now. Just remember to stop on the first card, and we'll take it forward from there. Thank you. Thank you. Stop. That's perfect. That's your first card. And once again, please. Stop. Perfect. That's your second card. And once again, please. Stop. Acha, that's great. These are your three cards. I'm just going to take a few extra cards out for you as well. Let's see. Because I've told him a number of times he's got free will. If he doesn't want to be here, don't be here. If you do, then make a go of it, basically. Yeah. Was that over the weekend or from before as well? I would say from before as well, but it just escalated this weekend. It hasn't been well for a number of years, and it just comes down to the same thing, like, oh, well, I've had this or I've got this, and it's like, well, who hasn't, basically? Okay. You know, one thing that's coming up quite strongly in the cards is that there definitely does seem to be certain things that have happened that has caused a slight change in the dynamics of the way that things normally work, or the way that things normally are. Now, this change could be the change that's maybe happened within his work situation. Okay. So there has been a slight change in the dynamics as well. Now, one thing that I am picking up also is that there seems to be some blockage that is there. Is sometimes what happens when we spoke off air, if you remember, we spoke about this as well. Sometimes when we let negative people into our lives, or into our homes or into our lives, then they kind of, I wouldn't say, it's not they leave their negativity there, but they do leave some sort of a frustration there, and then that kind of stays with you. It's almost like a bad smell. It kind of lingers on. Okay. So that's one thing that I'm picking up quite strongly in your cards today, unfortunately, is that there seems to be that block that is still there, and it's not moving. It's not. It's almost like it's not being let go of. Now, one thing that I am picking up is that this situation is not permanent. It can change. The way that it needs to change, or the way that it can change, is up to
the both of you, to be honest, because one thing that I'm picking up is that I don't feel as if from the reading that things are so bad, so negative that both of you can't make a go of it or can't make things work. But I strongly recommend for both of you, if you can, go to a BACP website. It's BACP. So if you go online, go to a BACP website. And over there, you'll be able to find a list of all accredited counsellors. Now, BACP is a body that accredits counsellors. So these are qualified counsellors. See if you can find somebody who does family counselling or couples counselling near your area, near you. And I would definitely, suggest, as per the cards, that maybe that's a route that both of you should take, because both of you have given everything to this relationship. So it'll be a shame to waste it, or a shame to put it to waste. And for both of you to kind of think that it's okay to maybe sometimes say some hurtful words, or sometimes say things which are a bit uncomfortable, is okay. It's not. Oh, I know that, but it's just out of anger or out of frustration, and then it just builds up, and then you just let off steam, basically. Yeah. And you shouldn't do that, I know that. Yeah, but for that, you need to know the underlying issues for that. I mean, knowing something is great, because that means you're over the first hurdle, which is denial. Then that means knowing something, you're accepting it, and you're taking responsibility that this is what I'm doing, this is why I'm doing it. The thing now, what you need to unlock is, why are you, if you're taking a step or he's taking a step, why are we taking this step again and again? Why is it repetitive? So that's something that needs to be that needs to be looked into. And sometimes we can try to understand someone else's feelings or their problem or their emotions. Like, we can try to understand what they're going through, but because they're the ones who are going through it, we can't fully understand. Because different, like say for example, if you're on different medication, it has different effects on people. So we can't be the judge of how much or how less something's affecting someone, or if they're saying we're trying, or we are trying our best, or we are trying a little bit. We can't be the judge of that, if they are trying their best or if they are trying a little bit, because we're not the qualified doctors in that field, or even the people who have made the medicine. Even they can't kind of completely judge what percentage that other person is trying or not trying, because they've been told to take X, Y, Z, and they're just following orders. So sometimes I feel that sometimes it's a bit unfair, because it's one of the worst things that can happen to a person when they feel like they are giving it their all, and everyone else around them thinks that maybe they're not trying hard enough. So it can be very hurtful, but I feel that it's unfair on to be honest, like the way the cards have come out, it seems like it's really unfair on both of you. Because the communication is breaking down, the trust is breaking down, and that's vital for a relationship, for any relationship to survive. That's absolutely vital, and it would be hurtful to see both of you kind of, God forbid, but it would be hurtful to see both of you break up or tear apart, because I know I've done so many thousands of readings for so many people, but this is actually making me upset, because I've met both of you, and I know how right you are for each other. And honestly, I can count on one hand the amount of couples I've known that are so right for each other, and it hurts me to do this reading, to know that there's so much going on. But I would strongly recommend, if you can, definitely try to find a family counsellor, couples counsellor as soon as. It would really, really be helpful. Secondly, what I would say to you is that as soon as you get an opportunity, definitely try to see me at least once off air. And I'll do my best to help you. I'll do a detailed reading, see if there's any underlying issues or anything else that I can help with. I'll definitely do my best, but I'll definitely pray for you as well. That God helps you both be strong together. But the thing is, it doesn't matter what I feel or what I think or what the world thinks. You put everything else aside. The most important thing is what you think and what you feel, and what he thinks and what he feels. Because if something's making you both happy, then you go forward with it. If something's making you unhappy, then that's wrong as well.
you know. So that is something that I would say to you, that hopefully once you meet a good counselor, a qualified counselor, then that person can help you the right way. Before even kind of having a full-on session with a counselor, you can speak to them beforehand and see whether or not, or you know, kind of look at their website and see whether or not that is the sort of person that you want to communicate with, that you both are comfortable with, and then go ahead. And only when both of you are comfortable, then I would say to you, yeah, go for that, because it's important to kind of, from both of your sides, to give it a go. Okay. Can I just, thank you, Arti. Can I just ask, you mentioned about the blockage. Is there anything we can do for that then? For that, that's the reason why I've said that whenever you get an opportunity, definitely speak to me off air. Because if there's anything that can be done for on a spiritual plane, then whatever steps we need to take, we'll make sure that those steps are taken, because no one else's kind of negative fumes should come into your life. Okay. You know, and we shouldn't let that linger on for so long. You know, so that is something that's really, really important. But sometimes some people's their own kind of negative energy field, their own vibe is so strong, so powerful, that we can't help but keep thinking about them. And even when we're thinking about the other person, we're drawing their energy into our field. Now, whether their energy is positive or negative depends on the person. So say, for example, you're thinking about a person who's suffering with a lot of negativity and who's very negative themselves, then you're drawing their negative energy into your field. But if you're thinking about, say, a religious person or a holy person or a saint or a good person, then you draw pure vibes or positive vibrations or good energy into your field. So it really depends on which sort of energy you want to draw upon. So even your thoughts, your mindset, all of these things have a big impact on our home, our environment, and our personal energy as well. But what I'll do is I'll definitely pray for you. Hopefully I'll speak to you off here really soon. But please be strong and make sure, just drop me a quick email even after you've said that, Arti, we've made an appointment with a counsellor on so and so date, because it's really, really important that you both do get the right help. All right. Brilliant. God bless you. Okay, Thank you so right, much. Thanks. Hi to Bye. everybody. ਥੈਂਕ ਯੂ ਬਾਏ। ਤੇ ਰੱਬ ਨਾ ਕਰੇ ਕਿ ਕਦੇ ਵੀ ਕਿਸੇ ਦੀ ਵੀ ਲਾਈਫ ਵਿੱਚ ਕੋਈ ਇੱਦਾਂ ਦੀ ਸਿਚੁਏਸ਼ਨ ਆਵੇ, ਕੋਈ ਇੱਦਾਂ ਦੀ ਨੈਗੇਟਿਵ ਐਨਰਜੀ ਆਵੇ। ਗॉड ਇਜ਼ ਮੇਡ ਮੀ ਰੀਲੀ ਅਪਸੈਟ, ਬਿਕਾਜ਼ ਯੂ ਨੋ ਜਦੋਂ ਕਈ ਵਾਰੀ ਤੁਸੀਂ ਲੋਕ ਕਿਸੇ ਦੀ ਵੀ ਰੀਡਿੰਗ ਕਰਦੇ ਹੈਗੇ ਆ ਨਾ, it often happens, it's like first time when I meet someone, they walk into my office ਇੱਦਾਂ ਆਉਣਗੇ ਕਿ ਜਿੱਦਾਂ ਕੋਈ ਕਲਾਇੰਟ ਆਇਆ ਆ, but just as they're sitting there, they turn into someone very, very close to you. It's only because of the energy work that I do. You get so closely connected. You know, as field ਵਿੱਚ ਜਦੋਂ ਮੈਂ ਕੰਮ ਕਰਦੀ ਹਾਂ, ਇਹਦੇ ਥਰੂ ਮੇਰੇ ਕੋਲ ਇੰਨੇ ਜ਼ਿਆਦਾ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਹੈਗੀ, ਇੰਨੇ ਮੇਰੇ ਨਵੇਂ ਰਿਸ਼ਤੇ ਬਣੇ ਹੈਗੇ ਆ। It's incredible. You know, ਮੈਨੂੰ ਪਤਾ ਹੈ ਕਿੰਨੇ ਲੋਕ ਆਪਣੀ ਟੀਵੀ ਨੂੰ ਦੇਖਦੇ ਹੈਗੇ ਆ ਤੇ ਟੀਵੀ ਨੂੰ ਹੀ ਆਸ਼ੀਰਵਾਦ ਦਿੰਦੇ ਆ ਕਿ you know, ਬੱਚਾ ਸਮਝ ਕੇ, ਭੈਣ ਸਮਝ ਕੇ, ਧੀ ਸਮਝ ਕੇ, you know, and it means a lot. You know, recently ਇੱਕ gentleman ਦੀ reading ਕਰ ਰਹੀ ਸੀਗੀ, he goes to me, Arti, you're the best sister I've ever had, and you know, I was so overwhelmed with the love. ਪਰ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਇਹ ਰਿਸ਼ਤੇ ਪਰਮਾਤਮਾ ਬਣਾਉਂਦਾ ਆ, ਇਹ ਅਸੀਂ ਨਹੀਂ ਬਣਾਉਂਦੇ ਹੈਗੇ। So that connection is unique. That connection is something जो परमात्मा दा बनाया होया हैगा, and we can't kind of all of a sudden kind of tear that apart or rip that apart. We can't do that. But जो परमात्मा ने साडा एक कनेक्शन बनाया है, मैं कहूँगी परमात्मा बनाए रखे, इस एनर्जी नू इदां ही स्ट्रोंग रखे ताकि मैं तुहानू अपना समझ के थोड़ी हेल्प कर सका, अपना समझ के थोड़ी मदद कर सका। क्योंकि जे मैं अपने मन दे विच यही सोचा ना कि ओह ये तो फलाना तो मेरा क्लाइंट आ या ये तो मेरे क्लाइंट आ, then I'm not going to have that same energy. जे मैं तुहानू अपना समझ के काम करूँगी, I know I'm going to try my absolute best ताकि थोड़ी पूरी मदद हो सके ते थोड़ी सही मदद हो सके। Because I don't want you to be hurt. मैं नहीं चाहती कि थोड़ी लाइफ कोई नेगेटिविटी आवे या थोड़ी जिंदगी कोई तकलीफ आवे या कोई दुख आवे, थोड़ा जिहा भी कुछ भी थानू कितों भी कोई प्रॉब्लम ना आवे। You know, I don't want you to have any problems whatsoever. जे कोई तकलीफ हैगी या कोई प्रॉब्लम हैगी या, from my side, what can I do? The best that I can do is I can show you the way. That's the best that I can do. फिर मेरे हाथ बनने होए आ। You know, that's my limitation कि मैं ਤੁਹਾਨੂੰ सिर्फ रस्ता दिखा सकती हैगी आ, पर उस रस्ते ते मैं ਤੁਹਾਡੇ ਲਈ ਚੱਲ ਨਹੀਂ ਸਕਦੀ हैगी। It's important to understand this. ਜੇ ਤੁਸੀਂ ਸੋਚੋ ਕਿ ਡਾਕਟਰ ਆਰਤੀ ਸਾਡੇ ਲਈ ਇਸ ਰਸਤੇ ਤੇ ਚੱਲਣਗੇ ਜਾਂ ਇਹਨਾਂ ਨੇ ਸਾਰਾ ਕੁਝ ਆਪਣੇ ਆਪ ਹੀ ਸਹੀ ਕਰ ਦੇਣਾ ਹੈਗਾ ਆ,
I can't, no matter how much I want to in my heart, I can't take those steps for you because it's your life. You need to change it. You need to take control of your own life. ਜੇ ਤੁਸੀਂ ਕਹੋ ਕਿ ਆਰਤੀ ਜੀ ਨੇ ਸਾਰਾ ਕੁਝ ਕਰ ਦੇਣਾ ਹੈਗਾ, how can I? You know, ਤੁਸੀਂ ਆਪਣੀ ਲਾਈਫ ਨੂੰ ਖੁਦ ਬਦਲੋ, ਖੁਦ ਚੇਂਜ ਕਰੋ। ਮੈਂ ਤੁਹਾਨੂੰ ਰਸਤਾ ਦਿਖਾ ਸਕਦੀ ਹੈਗੀ ਹਾਂ, I can show you the path, I can, you know, the way। ਜੇ ਤੁਹਾਨੂੰ ਕੋਈ ਟੂਲਸ ਚਾਹੀਦੇ ਆ ਰਸਤੇ ਦੇ ਵਿੱਚ, I can help you with that as well। ਪਰ ਉਸ ਰਸਤੇ ਤੇ ਜਾਣਾ ਨਾ ਜਾਣਾ ਤੁਹਾਡੀ ਮਰਜ਼ੀ ਆ। It's up to you to walk on that path and it's up to you to make it positive। ਪਰ ਜੇ ਤੁਸੀਂ ਆਪਣੇ ਵੱਲੋਂ ਸਹੀ ਮਿਹਨਤ ਨਹੀਂ ਕਰਦੇ, ਸਹੀ ਕੋਸ਼ਿਸ਼ ਨਹੀਂ ਕਰਦੇ, ਫਿਰ ਕੁਝ ਵੀ ਨਹੀਂ ਹੋ ਸਕਦਾ ਹੈਗਾ। At the end of the day, it's your life, your energy, and it's up to you to make it strong। ਜੇ ਤੁਸੀਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾਉਣਾ ਚਾਹੁੰਦੇ ਆ, ਸਟਰੋਂਗ ਬਣਾਉਣਾ ਚਾਹੁੰਦੇ ਹੈਗੇ ਆ, ਖੁਦ ਮਿਹਨਤ ਕਰੋ। You know, I can kind of give you the glue ਕਿ ਆਹ glue ਆ, ਇਹਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਫਿਕਸ ਕਰ ਲਓ, but it's up to you to use that glue and it's up to you to do something about it। ਜਦ ਤੱਕ ਤੁਸੀਂ ਖੁਦ ਕੁਝ ਨਹੀਂ ਕਰਦੇ ਹੈਗੇ, ਉਦੋਂ ਤੱਕ ਕੁਝ ਨਹੀਂ ਹੋਣਾ ਹੈਗਾ। You know, and ਤਾਂ ਹੀ ਪਰਮਾਤਮਾ ਨੇ ਤੁਹਾਨੂੰ ਆਪਣੀ ਖੁਦ ਦੀ ਫ੍ਰੀ ਵਿਲ ਦਿੱਤੀ ਆ। You can use your free will ਕਿ ਜਿਹਦੇ ਨਾਲ ਤੁਸੀਂ ਆਪਣੀ ਕਿਸਮਤ, ਆਪਣੀ ਤਕਦੀਰ ਤੁਸੀਂ ਖੁਦ ਬਦਲ ਸਕਦੇ ਹੈਗੇ ਆ। You know, use this energy in the right way। ਹੁਣ ਕਾਫੀ ਜ਼ਿਆਦਾ ਲੋਕਾਂ ਦਾ ਇਹ ਮੰਨਣਾ ਹੈਗਾ ਆ ਕਿ ਸਾਡੇ ਮੋਢਿਆਂ ਦੇ ਉੱਤੇ ਇੱਕ ਸਾਈਡ ਤੇ ਸ਼ੈਤਾਨ ਬੈਠਿਆ ਹੁੰਦਾ ਆ ਤੇ ਇੱਕ ਸਾਈਡ ਤੇ ਫਰਿਸ਼ਤਾ ਬੈਠਿਆ ਹੁੰਦਾ ਆ। Some people think these are fairy tales। ਕਈ ਲੋਕਾਂ ਦਾ ਮੰਨਣਾ ਕਿ ਇਹ ਸੱਚ ਆ, ਇਹ ਹਕੀਕਤ ਆ। ਤਾਂ ਹੀ ਸਾਡੇ ਮਨ ਦੇ ਵਿੱਚ ਕਈ ਵਾਰੀ ਇਹ ਗੱਲ, ਜਦੋਂ ਕੋਈ ਬੁਰੀ ਗੱਲ ਆਊਗੀ ਤੇ ਕੋਈ ਅੱਛੀ ਗੱਲ ਵੀ ਆਊਗੀ। ਹੁਣ ਮੈਨੂੰ ਨਹੀਂ ਪਤਾ ਕਿ ਤੁਹਾਡੀ ਕੀ ਮਾਨਤਾ ਆ, ਕੀ ਨਹੀਂ। ਇਹਨੇ ਪਰ ਮੈਂ ਇੰਨੀ ਚੀਜ਼ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ, ਫਰਿਸ਼ਤੇ ਦੀ ਜਿਹੜੀ ਸ਼ਕਤੀ ਆ, ਉਹ ਐਨਰਜੀ ਆ, ਉਹ ਵੀ ਸਾਡੇ ਦਿਲ ਦੇ ਅੰਦਰ ਆ। ਜਿਹੜੀ ਸ਼ੈਤਾਨੀ ਸ਼ਕਤੀ ਆ, ਨੈਗੇਟਿਵ ਐਨਰਜੀ ਆ, ਉਹ ਵੀ ਸਾਡੇ ਅੰਦਰ ਆ। ਹੁਣ ਇਹੀ ਇਨਸਾਨ ਆ, ਵਿਦ ਦ ਸੇਮ ਹਿਊਮਨ ਬੀਇੰਗਸ। ਕਈ ਇਨਸਾਨਾਂ ਦੇ ਵਿੱਚ ਇੰਨੀ ਜ਼ਿਆਦਾ ਹੈਵਾਨੀਅਤ ਹੁੰਦੀ ਆ, ਇੰਨੀ ਜ਼ਿਆਦਾ ਨੈਗੇਟਿਵਿਟੀ ਹੁੰਦੀ ਹੈਗੀ ਆ, ਉਹਨਾਂ ਤੋਂ ਡਰ ਲੱਗਦਾ ਆ। but they're in human form, but they're monsters। for example, Stalin, Hitler, ਇੱਦਾਂ ਦੇ ਕਿੰਨੇ ਨੈਗੇਟਿਵ ਲੋਕ ਆ ਕਿ ਦੁਨੀਆ ਦੇ ਵਿੱਚ, ਕਿ ਜਿਨ੍ਹਾਂ ਦਾ ਨਾਮ ਲੈਣ ਤੋਂ ਵੀ ਜਿੱਦਾਂ ਲੱਗਦਾ ਕਿ ਜ਼ੁਬਾਨ ਗੰਦੀ ਹੋ ਜਾਣੀ ਹੈਗੀ ਆ, ਹੈ ਨਾ, ਕਿ ਇਹਨਾਂ ਦੇ ਨਾਮ ਵੀ ਨਹੀਂ ਲੈਣੇ ਚਾਹੀਦੇ। ਐਂਡ ਦੈਨ ਔਨ ਦ ਸੇਮ ਹੈਂਡ ਦੁਨੀਆ ਦੇ ਵਿੱਚ ਇੰਨੇ ਅੱਛੇ ਇਨਸਾਨ ਆ ਜਿਨ੍ਹਾਂ ਦਾ ਰੂਪ ਇਨਸਾਨ ਦਾ ਆ, ਜੇ ਉਹਨਾਂ ਨੇ ਇਨਸਾਨ ਦਾ ਜਨਮ ਲਿੱਤਾ, ਪਰ ਉਹਨਾਂ ਨੇ ਕੰਮ ਇੱਦਾਂ ਦੇ ਕੀਤੇ ਕਿ ਜਿੱਦਾਂ ਫਰਿਸ਼ਤਿਆਂ ਦੇ ਹੁੰਦੇ ਆ। ਸੋ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ ਕਿ ਤੁਸੀਂ ਆਪਣੇ ਅੰਦਰ ਕਿਸ ਸ਼ਕਤੀ ਨੂੰ, ਕਿਸ ਐਨਰਜੀ ਨੂੰ ਹਾਵੀ ਹੋਣ ਦਿੰਦੇ ਆ। ਵਿਚ ਐਨਰਜੀ ਆਰ ਯੂ ਨਰਚਰਿੰਗ ਫਰੋਮ ਵਿਦਿਨ, ਇਹ ਤੁਹਾਡੇ ਤੇ ਡਿਪੈਂਡ ਹੋਣਾ ਆ। ਜੇ ਤੁਸੀਂ ਆਪਣੀ ਐਨਰਜੀ ਨੂੰ, ਆਪਣੀ ਲਾਈਫ ਨੂੰ ਤੁਸੀਂ ਪੋਜ਼ਿਟਿਵ ਬਣਾਉਣਾ ਚਾਹੁੰਦੇ ਹੈਗੇ ਆ, ਤੇ ਨਰਚਰ ਦ ਪੋਜ਼ਿਟਿਵ। ਪਰ ਜੇ ਤੁਸੀਂ ਉਸ ਨੈਗੇਟਿਵ ਐਨਰਜੀ ਨੂੰ ਨਰਚਰ ਕਰਦੇ ਹੈਗੇ ਆ, ਜਾਂ ਉਸ ਸ਼ੈਤਾਨੀ ਸ਼ਕਤੀ ਨੂੰ ਤੁਸੀਂ ਜ਼ਿਆਦਾ ਪਾਵਰ ਦਿੰਦੇ ਆ, ਤੁਸੀਂ ਉਹਨੂੰ ਜ਼ਿਆਦਾ ਬੜਾਵਾ ਦਿੰਦੇ ਹੈਗੇ ਆ, ਫਿਰ then that negative energy is going to win। ਤੁਸੀਂ ਨੈਗੇਟਿਵ ਐਨਰਜੀ ਨੂੰ ਨਾ ਜਿੱਤਣ ਦਿਓ। ਜੇ ਤੁਸੀਂ ਨੈਗੇਟਿਵ ਐਨਰਜੀ ਨੂੰ ਜਿੱਤਣ ਦਓਗੇ, ਉਸ ਚੀਜ਼ ਨੇ ਜ਼ਿਆਦਾ ਸਟਰੋਂਗ ਹੋ ਜਾਣਾ ਹੈਗਾ ਆ। ਤਾਂ ਹੀ ਦੁਨੀਆ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਹੁੰਦੇ ਆ। ਕੁਛ ਲੋਕਾਂ ਦੀ ਸੋਚ ਬਹੁਤ ਪੋਜ਼ਿਟਿਵ ਹੁੰਦੀ ਆ, ਕੁਛ ਲੋਕਾਂ ਦੀ ਨੈਗੇਟਿਵ ਹੁੰਦੀ ਆ। ਕੁਛ ਲੋਕ ਸਟਰਗਲ ਕਰਦੇ ਰਹਿੰਦੇ ਆ ਬਿਟਵੀਨ ਪੋਜ਼ਿਟਿਵ ਐਂਡ ਨੈਗੇਟਿਵ ਥੋਟਸ। ਪਰ ਮੈਂ ਇੰਨੀ ਚੀਜ਼ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ, ਤਾਂ ਟਰਾਈ ਟੂ ਮੇਕ ਸ਼ੋਰ ਕਿ ਤੁਸੀਂ ਆਪਣੀ ਐਨਰਜੀ ਨੂੰ ਸਹੀ ਤਰੀਕੇ ਨਾਲ ਫੋਕਸ ਕਰੋ। ਰੀਲੀ ਇੰਪੋਰਟੈਂਟ। ਜਦੋਂ ਵੀ ਅਸੀਂ ਆਪਣੀ ਲਾਈਫ ਦੇ ਵਿੱਚ ਅਸੀਂ ਕਿਤੇ ਵੀ ਸਟਕ ਫੀਲ ਕਰਦੇ ਹੈਗੇ ਆ, ਜਾਂ ਸਾਨੂੰ ਇੱਦਾਂ ਲੱਗਦਾ ਹੈਗਾ ਕਿ ਕੁਝ ਸਹੀ ਨਹੀਂ ਹੈਗਾ, rather than looking without, seek within। look at yourself, look within, seek within, you'll find all the answers। you unlock the answers to every question there is in the universe just by looking within, by seeking within। all the answers are there। ਪਰ ਅਸੀਂ ਬਾਹਰ ਲੱਭਦੇ ਫਿਰਦੇ ਕਿ ਕੋਈ ਹੋਰ ਸਾਨੂੰ ਜਵਾਬ ਦੇਵੇ ਜਾਂ ਕੋਈ ਹੋਰ ਸਾਨੂੰ ਦੱਸੇ। I can help you with this, but you will be the one who finds the answers because you need to look within yourself। ਆਪਣੇ ਆਪ ਨੂੰ ਤੁਸੀਂ ਖੋਜੋ, ਆਪਣੇ ਆਪ ਤੁਸੀਂ ਲੱਭੋ ਕਿ ਇਸ ਸਵਾਲ ਦਾ ਜਵਾਬ ਕੀ ਆ। Why is this happening? What is it happening for? Sometimes we need somebody else ਕਿ ਸਾਨੂੰ ਥੋੜ੍ਹੀ ਜਿਹੀ ਸਪੋਰਟ ਕਰ ਦੇਵੇ, ਥੋੜ੍ਹੀ ਜਿਹੀ ਸਾਡੀ ਮਦਦ ਕਰ ਦੇਵੇ, just to push us a little bit forward so things make sense। ਪਰ ਜੇ ਅਸੀਂ ਆਪਣੇ ਵੱਲੋਂ ਅਸੀਂ ਖੁਦ ਸਹੀ ਸਟੈਪ ਨਹੀਂ ਲੈ ਸਕਦੇ ਹੈਗੇ, ਜਾਂ ਸਹੀ ਕੋਸ਼ਿਸ਼ ਨਹੀਂ ਕਰ ਸਕਦੇ, then we just stuck।
ਪਰ ਜੇ ਅਸੀਂ ਆਪਣੀ ਮਿਹਨਤ ਅਸੀਂ ਆਪਣੇ ਵੱਲੋਂ ਅਸੀਂ ਮਿਹਨਤ ਖੁਦ ਕਰਾਂਗੇ, ਆਪਣੇ ਵੱਲੋਂ ਸਹੀ ਕੋਸ਼ਿਸ਼ ਖੁਦ ਕਰਾਂਗੇ, we'll see the results. And sometimes it's a very difficult journey to kind of look for the answers within. ਕਈ ਵਾਰੀ ਬਹੁਤ ਮੁਸ਼ਕਿਲ ਹੁੰਦਾ ਹੈਗਾ because you have to face your demons. And it's very hard, it's very challenging, ਪਰ ਤੁਹਾਨੂੰ give up ਨਹੀਂ ਕਰਨਾ ਚਾਹੀਦਾ. And I certainly won't recommend ਕਿ ਤੁਸੀਂ ਇਕੱਲੇ ਇਸ ਜਰਨੀ ਤੇ ਖੁਦ ਟਰਾਈ ਕਰੋ ਕਿ ਅਸੀਂ ਖੁਦ ਆਪਣੀ ਸਪਿਰਿਚੁਅਲਿਟੀ ਨੂੰ ਕਿੱਦਾਂ ਅਸੀਂ ਅੱਗੇ ਵਧਾਉਣਾ, ਕਿੱਦਾਂ ਇਵੋਲਵ ਹੋਣਾ ਹੈਗਾ ਆ. Don't kind of experiment with yourself. ਜੇ ਤੁਸੀਂ ਕਿਸੇ ਵੀ ਤਰੀਕੇ ਨਾਲ ਆਪਣੀ ਲਾਈਫ ਨੂੰ ਇਨਹਾਂਸ ਕਰਨਾ ਚਾਹੁੰਦੇ ਆ, ਪੋਜ਼ਿਟਿਵ ਕਰਨਾ ਚਾਹੁੰਦੇ ਆ, always seek the help of a correct professional. ਜੇ ਕੋਈ ਸਹੀ ਪ੍ਰੋਫੈਸ਼ਨਲ ਹੋਊਗਾ, ਕੋਈ ਕੁਆਲੀਫਾਈਡ ਪਰਸਨ ਹੋਊਗਾ, ਉਹ ਤੁਹਾਡੀ ਸਹੀ ਮਦਦ ਜਾਂ ਸਹੀ ਹੈਲਪ ਕਰ ਸਕਦਾ ਹੈਗਾ ਆ. ਜੇ ਤੁਹਾਨੂੰ ਇੱਦਾਂ ਲੱਗਦਾ ਹੈਗਾ ਕਿ ਡਾਕਟਰ ਆਰਤੀ ਸਾਡੀ ਮਦਦ ਕਰ ਸਕਦੀ ਹੈ, ਹੈਲਪ ਕਰ ਸਕਦੀ ਆ, ਅਤੇ ਤੁਸੀਂ ਮੇਰੇ ਕੋਲੋਂ ਕੋਈ ਵੀ ਮਦਦ ਜਾਂ ਹੈਲਪ ਲੈਣਾ ਚਾਹੁੰਦੇ ਆ, ਅਤੇ ਡੈਫੀਨੇਟਲੀ ਤੁਸੀਂ ਵੀ ਮੇਰੇ ਕੋਲੋਂ ਹੈਲਪ ਲੈ ਸਕਦੇ ਹੈਗੇ ਆ. ਜਿਹੜਾ ਨੰਬਰ ਸਕਰੀਨ ਦੇ ਥੱਲੇ ਲਿਖਿਆ ਆ ਰਿਹਾ ਹੈਗਾ, 0203 ਨੰਬਰ, ਇਸ ਨੰਬਰ ਦੇ ਉੱਤੇ ਤੁਸੀਂ ਫੋਨ ਕਰ ਲਓ, ਮੇਰੀ ਟੀਮ ਦੇ ਨਾਲ ਗੱਲ ਕਰ ਲਓ. ਮੇਰੀ ਟੀਮ ਤੁਹਾਡੇ ਲਈ ਡੇਟ ਟਾਈਮ ਵਗੈਰਾ ਅਰੇਂਜ ਕਰ ਦੇਣਗੇ. ਫਿਰ ਉਸ ਦਿਨ, ਉਸ ਡੇਟ, ਉਸ ਟਾਈਮ 'ਤੇ ਜਾਂ ਤਾਂ ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੈਗੇ ਆ, ਜਾਂ ਫਿਰ ਤੁਸੀਂ ਜਿਹੜਾ ਨੰਬਰ ਮੇਰੀ ਟੀਮ ਦੇ ਨਾਲ ਛੱਡਾਂਗੇ, ਉਸ ਨੰਬਰ 'ਤੇ ਮੈਂ ਤੁਹਾਨੂੰ ਫੋਨ ਕਰੂੰਗੀ ਅਤੇ ਮੈਂ ਤੁਹਾਡੇ ਨਾਲ ਗੱਲ ਕਰੂੰਗੀ, ਤੁਹਾਡੀ ਰੀਡਿੰਗ ਤੁਹਾਡੇ ਲਈ ਕਰ ਦੂੰਗੀ. ਆਈ ਡੂ ਮਾਈ ਬੈਸਟ ਟੂ ਹੈਲਪ ਯੂ ਇਨ ਐਵਰੀ ਵੇ ਪੋਸੀਬਲ. ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਹੈ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਕਿਸੇ ਵੀ ਕਿਸਮ ਦੀ ਨੈਗੇਟਿਵ ਨੂੰ ਹਾਵੀ ਨਹੀਂ ਹੋਣ ਦੇਣਾ ਹੈਗਾ. ਜੇ ਕੋਈ ਇਹੋ ਜਿਹੀ ਕੋਈ ਉਲਝਣ ਆਉਂਦੀ ਹੈ ਜਾਂ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕਿਸੇ ਵੀ ਕਿਸਮ ਦੀ ਕੋਈ ਤਕਲੀਫ ਹੈਗੀ ਆ ਲਾਈਫ ਦੇ ਵਿੱਚ, ਉਸ ਤਕਲੀਫ ਨੂੰ ਇੰਨਾ ਪਾਵਰਫੁਲ, ਇੰਨਾ ਸਟਰੋਂਗ ਨਾ ਹੋਣ ਦਿਓ. Don't give it so much emphasis. ਤੁਸੀਂ ਉਸ ਮੁਸੀਬਤ ਤੋਂ ਪਿੱਛਾ ਛੁਡਾ ਸਕਦੇ ਹੈਗੇ ਆ, ਤੁਸੀਂ ਆਪਣੀ ਲਾਈਫ ਨੂੰ ਪੋਜ਼ਿਟਿਵ ਬਣਾ ਸਕਦੇ ਹੈਗੇ ਆ. ਜੇ ਤੁਹਾਨੂੰ ਇੱਦਾਂ ਲੱਗਦਾ ਹੈਗਾ ਕਿ ਸ਼ਾਇਦ ਡਾਕਟਰ ਆਰਤੀ ਸਾਡੀ ਹੈਲਪ ਕਰ ਸਕਦੀ ਆ, ਗੈਟ ਇਨ ਟੱਚ ਵਿਦ ਮੀ ਐਂਡ ਆਈ'll do my best to help you. ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ ਜ਼ਰੂਰ ਕਰੂੰਗੀ. ਜੇ ਤੁਸੀਂ ਕਿਸੇ ਵੀ ਚੀਜ਼ ਦੇ ਬਾਰੇ 'ਚ ਅਨਸ਼ੋਰ ਆ, ਜਾਂ ਇਸ ਸ਼ੋਅ ਦੇ ਵਿੱਚ ਮੈਂ ਤੁਹਾਡੇ ਨਾਲ ਕੋਈ ਵੀ ਗੱਲ ਕੀਤੀ ਹੈਗੀ ਆ ਅਤੇ ਤੁਸੀਂ ਉਹਨੂੰ ਥੋੜ੍ਹਾ ਜਿਹਾ ਡਿਸਕਸ ਕਰਨਾ ਚਾਹੁੰਦੇ ਆ ਜਾਂ ਉਹਦੇ ਬਾਰੇ ਥੋੜ੍ਹਾ ਜਿਹਾ ਹੋਰ ਡੀਟੇਲ ਦੇ ਵਿੱਚ ਜਾਣਨਾ ਚਾਹੁੰਦੇ ਆ, ਡਰੋਪ ਮੀ ਐਨ ਈਮੇਲ. ਜਿਹੜਾ ਸਕਰੀਨ ਦੇ ਥੱਲੇ ਜਿਹੜਾ ਪ੍ਰੀ ਬੁਕਿੰਗ ਦਾ ਨੰਬਰ ਲਿਖਿਆ ਹੈਗਾ, ਇਸ ਨੰਬਰ 'ਤੇ ਫੋਨ ਕਰ ਲਓ, ਮੇਰੀ ਟੀਮ ਦੇ ਨਾਲ ਗੱਲ ਕਰ ਲਓ, ਉਹ ਤੁਹਾਨੂੰ ਈਮੇਲ ਐਡਰੈਸ ਦੇ ਦੇਣਗੇ. ਜਾਂ ਫਿਰ ਮੇਰਾ ਨਾਮ ਜਾਂ ਸ਼ੋਅ ਦਾ ਨਾਮ ਤੁਸੀਂ ਲੱਭੋ, ਦੁਨੀਆ ਮਿਲ ਜਾਂਦੀ ਹੈ ਲੱਭਣ ਦੇ ਨਾਲ. ਸਾਡੇ ਨਾਮ ਵੀ ਤੁਸੀਂ ਲੱਭਾਂਗੇ, ਤੁਹਾਨੂੰ ਸਾਰੀ ਇਨਫੋਰਮੇਸ਼ਨ ਸਾਹਮਣੇ ਆਈ ਜਾਣੀ ਹੈਗੀ ਆ. ਬਾਕੀ ਤੁਸੀਂ ਯਾਦ ਰੱਖਣਾ ਕਿ ਫੇਸਬੁੱਕ 'ਤੇ ਰਾਹੀਂ ਵੀ ਤੁਸੀਂ ਜੁੜ ਸਕਦੇ ਹੈਗੇ ਆ. ਫੇਸਬੁੱਕ, Twitter, Instagram, everywhere. It's all over social media at the moment. But yeah, definitely get in touch with us. ਜਿੰਨੀ ਵੀ ਮੇਰੇ ਕੋਲ ਹੋ ਸਕੇ ਤੁਹਾਡੀ ਮਦਦ, ਤੁਹਾਡੀ ਹੈਲਪ ਜ਼ਰੂਰ ਕਰੂੰਗੀ. ਤੁਹਾਡੇ ਵਿੱਚੋਂ ਜਿਹੜੇ people that have already subscribed to the newsletters, ਤੁਹਾਨੂੰ newsletter ਸਾਡੇ ਮਿਲਦੇ ਰਹਿੰਦੇ ਹੋਣੇ ਆ. ਜਿਹੜਾ newsletter ਆਇਆ ਹੈਗਾ ਆ, ਖਾਸ ਕਰਕੇ ਅਕਸ਼ੇ ਤ੍ਰਿਤੀਆ ਦੇ ਉੱਤੇ, ਉਹ ਜਿਹੜੀ ਇਨਫੋਰਮੇਸ਼ਨ ਹੈਗੀ ਆ, ਮੈਂ ਇੰਨੀ ਚੀਜ਼ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ, there's only limited spaces. ਉਹਦੇ ਲਈ ਜੇ ਤੁਸੀਂ ਹੋਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੈਗੇ, get in touch with me sooner rather than later. ਉਸ ਚੀਜ਼ ਦੇ ਵਿੱਚ ਜ਼ਿਆਦਾ ਡਿਲੇ ਨਾ ਤੁਸੀਂ ਕਰਿਓ. ਚਲੋ ਅੱਜ ਦੇ ਲਈ ਮੇਰੇ ਕੋਲ ਇੰਨਾ ਹੀ ਟਾਈਮ ਸੀਗਾ, ਜਿਹਨਾਂ ਦੀ ਕੋਲਸ ਨਹੀਂ ਲੈ ਸਕੀ, ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ. I'll see you guys tomorrow at the same